ਕਰਾਂਗਾ ਕਿ ਇਹਨਾਂ ਨੂੰ ਚਾਈਨਾ ਡੋਰ ਨਾ ਵਰਤਣ ਦਿਓ, ਵੱਧ ਤੋਂ ਵੱਧ ਆਮ ਡੋਰ ਵਰਤਣ। ਚਲੋ ਮਹਿੰਗੀ ਜ਼ਰੂਰ ਮਿਲਦੀ ਆ, ਪਰ ਇਹ ਹੈ ਕਿ ਕਿਸੇ ਦੀ ਜਾਨ ਨੂੰ ਖਤਰਾ ਨਹੀਂ ਹੁੰਦਾ। ਇਹ ਵੀ ਚਾਈਨਾ ਡੋਰ ਵੇਚਦੇ ਆ, ਸਾਰੇ ਫੜ ਕੇ ਬੰਦ ਕਰ ਦੇਣੇ ਚਾਹੀਦੇ ਇੱਕ ਵਾਰੀ, ਅਤੇ ਜਿਹੜਾ ਉੱਤੇ ਛੱਤ 'ਤੇ ਵੀ ਢੋਂਦਾ ਵਾ ਉਹਨੂੰ ਫੜ ਕੇ ਅੰਦਰ ਕਰ ਦਿਓ, ਆਪੇ ਹੀ ਸਭ ਕੁਝ ਖਤਮ ਹੋ ਜਾਣਾ, ਫਿਰ ਇਹ ਇਸੇ ਡੋਰ ਵੱਲ ਹੋ ਜਾਣਗੇ। ਲੋਕ ਪਤੰਗ ਕੋਈ ਕੋਈ ਬਣਾਉਂਦਾ, ਸਾਰੇ ਸ਼ਹਿਰ 'ਚ ਨਹੀਂ ਬਣਾਉਂਦੇ, ਰੈਡੀਮੇਡ ਤੀਲਾ ਵਰਤਦੇ ਆ, ਅਸੀਂ ਵਾਂਸ ਦਾ ਤੀਲਾ ਹੀ ਯੂਜ਼ ਕਰਦੇ ਹਾਂ। ਵਾਂਸ ਲਿਆ ਕੇ ਪ੍ਰੋਪਰ ਉਹਦੀ ਕਟਾਈ ਵੀ ਹੁੰਦੀ ਹੈ। ਲੋਹੜੀ ਦਾ ਤਿਉਹਾਰ ਨਜ਼ਦੀਕ ਆ ਰਿਹਾ ਅਤੇ ਲੋਹੜੀ ਦੇ ਤਿਉਹਾਰ ਦੇ ਉੱਪਰ ਅਗਰ ਮਾਝੇ ਦੀ ਗੱਲ ਕਰੀਏ ਤਾਂ ਮਾਝੇ ਦੇ ਵਿੱਚ ਬਹੁਤ ਸਾਰੇ ਨੌਜਵਾਨ ਪਤੰਗਬਾਜ਼ੀ ਕਰਨ ਦਾ ਸ਼ੌਂਕ ਰੱਖਦੇ ਨੇ, ਗੁੱਡੀਆਂ ਉਡਾਉਂਦੇ ਨੇ, ਪਤੰਗਾਂ ਉਡਾਉਂਦੇ ਨੇ, ਅਤੇ ਉਹ ਪਤੰਗਾਂ ਦੇ ਗੁੱਡੀਆਂ ਕਿਸ ਤਰੀਕੇ ਬਣਦੀਆਂ ਅੱਜ ਤੁਹਾਨੂੰ ਉਹ ਵੀ ਦਿਖਾਉਣ ਜਾ ਰਹੇ ਹਾਂ। ਲੇਕਿਨ ਦੂਸਰੇ ਪਾਸੇ ਬਹੁਤ ਸਾਰੇ ਨੌਜਵਾਨ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਕਰਨ ਦਾ ਸ਼ੌਂਕ ਰੱਖਦੇ ਆ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਚਾਈਨਾ ਡੋਰ 'ਤੇ ਹੁਣ ਪੂਰਨ ਤੌਰ 'ਤੇ ਪਾਬੰਦੀ ਵੀ ਲਗਾਈ ਗਈ ਹੈ, ਤਾਂ ਦੂਸਰੇ ਪਾਸੇ ਜਿੱਥੇ ਪਤੰਗਬਾਜ਼ੀ ਕਰਨ ਵਾਲੇ ਨੌਜਵਾਨ ਪਤੰਗਾਂ ਖਰੀਦਣ ਆਉਂਦੇ ਉੱਥੇ ਹੀ ਉਹਨਾਂ ਦੁਕਾਨਾਂ ਦੇ ਉੱਪਰ ਹੁਣ ਧਾਗੇ ਵਾਲੀ ਡੋਰ ਨੂੰ ਵੀ ਪ੍ਰਮੋਟ ਕੀਤਾ ਜਾ ਰਿਹਾ। ਸਾਡੇ ਨਾਲ ਵੀਰ ਜੀ ਹੁਣ ਮੌਜੂਦ ਹੈ ਜੋ ਕਿ ਪਤੰਗਾਂ ਬਣਾਉਣ ਦਾ ਕੰਮ ਕਰਦੇ ਆ, ਅਤੇ ਗੱਲਬਾਤ ਕਰਦੇ ਹਾਂ। ਵੀਰ ਜੀ ਕੀ ਕਹਿਣਾ ਚਾਹੋਗੇ, ਪਤੰਗਾਂ ਬਣਾਉਂਦੇ ਜੇ ਗੁੱਡੀਆਂ ਬਣਾਉਂਦੇ ਜੇ ਇਸ ਵਾਰ ਡੋਰ ਨੂੰ ਖਾਸ ਕਰਕੇ ਧਾਗੇ ਵਾਲੀ ਡੋਰ ਨੂੰ ਪ੍ਰਮੋਟ ਕਰ ਰਹੇ? ਡੋਰ ਨੂੰ ਅਸੀਂ ਇਸ ਕਰਕੇ ਪ੍ਰਮੋਟ ਕਰ ਰਹੇ ਹਾਂ ਕਿ ਦੁਨੀਆਂ ਨੂੰ ਪਤਾ ਲੱਗੇ ਕਿ ਡੋਰ 'ਤੇ ਵੀ ਪਤੰਗ ਪਈ ਹੁੰਦੀ ਸੀਗੀ। ਉਸ ਹੁਣ ਜਿਹੜੇ ਬੱਚੇ ਆ ਉਹਨਾਂ ਨੂੰ ਪਤਾ ਹੀ ਨਹੀਂ ਗਾ ਉਹ ਚਾਈਨਾ ਡੋਰ ਵਰਤਦੇ। ਮੈਂ ਮਾਂ ਪਿਓ ਨੂੰ ਵੀ ਰਿਕੁਐਸਟ ਕਰਾਂਗਾ ਕਿ ਇਹਨਾਂ ਨੂੰ ਚਾਈਨਾ ਡੋਰ ਨਾ ਵਰਤਣ ਦਿਓ, ਵੱਧ ਤੋਂ ਵੱਧ ਆਮ ਡੋਰ ਵਰਤਣ। ਚਲੋ ਮਹਿੰਗੀ ਜ਼ਰੂਰ ਮਿਲਦੀ ਆ, ਪਰ ਇਹ ਹੈ ਕਿ ਕਿਸੇ ਦੀ ਜਾਨ ਨੂੰ ਖਤਰਾ ਨਹੀਂ ਹੁੰਦਾ। ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ, ਹੁਣ ਸਾਡੇ ਕੋਲ 16 ਤਾਰ ਦੀ ਚੱਕੜੀ ਹੈ, ਸਪੈਸ਼ਲ ਬਰੇਲੀ ਤੋਂ ਲਾ ਕੇ ਆਈ ਹੈ ਸਪੈਸ਼ਲ। ਇਹ 'ਚ ਖਾਸ ਇਹੋ ਹੀ ਹੈ, ਇਹ ਜਿਹੜੀ ਗਰਾਊਂਡ 'ਚ ਆਪਾਂ ਯੂਜ਼ ਕਰਦੇ ਹਾਂ ਨਾ ਪਤੰਗ, ਅਤੇ ਗਰਾਊਂਡ 'ਚ ਆਪਾਂ ਪਤੰਗ ਉਡਾਉਂਦੇ ਹਾਂ। ਆਹ ਦੇਖੋ, ਇਹ ਹੈਗੀ 12+, ਇਹਦੇ ਉੱਤੇ ਲਿਖਿਆ ਹੁੰਦਾ 12 ਤਾਰ। ਆਹ ਦੇਖੋ 12 ਤਾਰ ਲਿਖੀ ਨਾ 6 ਰੀਲ, ਇਹ ਮਤਲਬ ਕਹਿਣ ਦਾ ਕਿ ਇਹ ਆਪਾਂ ਸੋਚ ਰੱਖੜੀ ਵੇਚ ਚੁੱਕੇ ਹਾਂ ਜੀ ਇਸ ਸਾਲ। ਪਿਛਲੇ ਸਾਲ ਤੇ ਚਲੋ ਇਹਦੀ ਡਿਮਾਂਡ ਹੀ ਨਹੀਂ ਗਈ, ਉਦੋਂ ਚਾਈਨਾ ਡੋਰ ਹੈਗੀ ਸੀ। ਸਰਕਾਰ ਨੇ ਸਰਕਾਰ ਵੱਲੋਂ ਸਖਤ ਕਦਮ ਚੁੱਕੇ ਗਏ ਡੋਰ ਦੇ ਖਿਲਾਫ, ਉਹਦਾ ਅਸਰ ਦੇਖਣ ਨੂੰ ਮਿਲਿਆ? ਅਸਰ ਹੈਗਾ, ਹੋਣਾ ਵੀ ਚਾਹੀਦਾ ਵਾ। ਮੈਂ ਤਾਂ ਕਹਿੰਦਾ ਸਾਰੇ ਜਿੰਨੇ ਵੀ ਚਾਈਨਾ ਡੋਰ ਵੇਚਦੇ ਆ ਸਾਰੇ ਫੜ ਕੇ ਬੰਦ ਕਰ ਦੇਣੇ ਚਾਹੀਦੇ ਇੱਕ ਵਾਰੀ, ਅਤੇ ਜਿਹੜਾ ਉੱਤੇ ਛੱਤ 'ਤੇ ਵੀ ਢੋਂਦਾ ਵਾ ਉਹਨੂੰ ਫੜ ਕੇ ਅੰਦਰ ਕਰ ਦਿਓ, ਆਪੇ ਹੀ ਸਭ ਕੁਝ ਖਤਮ ਹੋ ਜਾਣਾ, ਫਿਰ ਇਹ ਇਸੇ ਡੋਰ ਵੱਲ ਹੋ ਜਾਣਗੇ ਲੋਕ। ਪਤੰਗਬਾਜ਼ੀ ਦੀ ਗੱਲ ਕਰੀਏ ਤਾਂ ਕਿਹੜੀਆਂ ਕਿਹੜੀਆਂ ਪਤੰਗਾਂ ਤੁਹਾਡੇ ਵੱਲੋਂ ਇੱਥੇ ਤਿਆਰ ਕੀਤੀਆਂ ਜਾਂਦੀਆਂ ਜਾਂ ਕਿਹੜੀਆਂ ਕਿਹੜੀਆਂ ਗੁੱਡੀਆਂ ਤੁਹਾਡੇ ਵੱਲੋਂ ਤਿਆਰ ਕੀਤੀਆਂ? ਸਾਡੇ ਕੋਲ ਸਾਰੇ ਸਹਿਜ ਹੁੰਦੇ ਆ, ਸਾਡੇ ਕੋਲ 1.5 ਤੋਂ ਲੈ ਕੇ 6 ਫੁੱਟ ਤੱਕ ਸਾਡੇ ਕੋਲ ਸਹਿਜ ਅਵੇਲੇਬਲ ਹੈਗੇ ਨੇ। ਤੇ ਕਿੰਨਾ ਸਮਾਂ ਲੱਗਦਾ ਇਹਨੂੰ ਤਿਆਰ ਕਰਨ ਦੇ ਵਿੱਚ, ਜਾਂ ਕਦੋਂ ਤੋਂ ਤੁਸੀਂ ਸ਼ੁਰੂ ਹੋ ਜਾਂਦੇ ਸਾਲ ਦਾ, ਕਿਉਂਕਿ ਜਨਵਰੀ 'ਚ ਲੋਹੜੀ ਹੁੰਦੀ ਹੈ, ਫਿਰ ਕਦੋਂ ਤੁਸੀਂ ਸ਼ੁਰੂ ਹੁੰਦੇ? ਸਾਡਾ ਲੋਹੜੀ ਖਤਮ ਹੁੰਦੀ ਹੈ ਨਾਲ ਹੀ ਸਟਾਰਟ ਹੋ ਜਾਂਦਾ ਕੰਮ, ਅਤੇ ਮਤਲਬ 12 ਮਹੀਨੇ ਹੀ ਆਪਾਂ ਕੰਮ ਹੀ ਕਰਦੇ ਹਾਂ, ਅਤੇ 12 ਮਹੀਨੇ ਦੇ ਵਿੱਚ ਇੱਕ ਛੁੱਟੀ ਨਹੀਂ ਹੈ ਸਾਡੇ ਕੋਲ। ਖਾਸ ਕਿਹੜੀ ਕਿਹੜੀ ਹੁੰਦੀ ਹੈ ਪਤੰਗ? ਖਾਸ ਸਾਡੇ ਕੋਲ ਮੇਨ ਜਿਹੜੀ ਜ਼ਿਆਦਾਤਰ ਲੋਕ ਡਿਮਾਂਡ 'ਚ ਹੈਗੀ ਹੈ 1.5 ਤਾਵੀ, 1.5 ਤਾਵੀ। ਹੁਣ ਅੱਜ ਕੱਲ੍ਹ ਪਾਕਿਸਤਾਨੀ ਦਾ ਬਹੁਤ ਟਰੈਂਡ ਆ, ਪਾਕਿਸਤਾਨੀ ਤੁਸੀਂ ਵੇਖ ਸਕਦੇ ਹੋ, ਅਤੇ ਇਹਨਾਂ ਦਾ ਬਹੁਤ ਟਰੈਂਡ ਆ। ਇੱਥੇ ਲੋਕ ਜਿੰਨੇ ਮਰਜ਼ੀ ਪੈਸੇ ਖਰਚ ਦਿੰਦੇ ਆ, ਅਤੇ ਮਤਲਬ ਮਨ ਪਸੰਦ ਇਹਨਾਂ ਨੂੰ ਲੱਗਦਾ ਕਿ ਠੀਕ ਹੈ, ਉਹ ਇਹ ਚੀਜ਼ ਹੋ ਜਾਂਦੀ ਹੈ। ਅਗਰ ਅੰਮ੍ਰਿਤਸਰ 'ਚ ਪਤੰਗ ਬਣਾਉਣ ਦੀ ਜਾਂ ਗੁੱਡੀ ਬਣਾਉਣ ਦੀ ਗੱਲ ਕਰੀਏ ਤਾਂ ਪਹਿਲ ਦੇ ਆਧਾਰ 'ਤੇ ਤੁਹਾਡੀ ਦੁਕਾਨ ਦਾ ਨਾਮ ਨਿਕਲ ਕੇ ਸਾਹਮਣੇ ਆਉਂਦਾ, ਅਜਿਹਾ ਕੀ ਖਾਸ ਹੈਗਾ ਤੁਹਾਡੀਆਂ ਗੁੱਡੀਆਂ 'ਚ ਜਾਂ ਪਤੰਗਾਂ 'ਚ? ਹੁਣ ਵੀ ਦੇਖਿਆ ਨੌਜਵਾਨਾਂ ਦੀਆਂ ਬਾਹਰ ਲਾਈਨਾਂ ਲੱਗੀਆਂ ਪਈਆਂ। ਇਹ ਖਾਸ ਇਹ ਆ ਕਿ ਸਾਡਾ ਪਿਆਰ ਆ ਸਾਹਮਣਾ, ਠੀਕ ਹੈ, ਅਸੀਂ ਕਸਟਮਰ ਨੂੰ ਡੀਲਿੰਗ ਵੀ ਇਸ ਤਰ੍ਹਾਂ ਕਰੀਦੀ ਆ ਕਿ ਉਹ ਕਸਟਮਰ ਕਿਤੇ ਨਹੀਂ ਜਾਂਦਾ, ਅਤੇ ਇੱਕ ਤਾਂ ਸਾਡੀ ਪਤੰਗ ਦੀ ਉਡਾਰ ਵੀ ਵਧੀਆ ਵਾ, ਮਹਾਰਾਜ ਦੀ ਕਿਰਪਾ ਵਾ, ਵਾਹਿਗੁਰੂ ਨੇ ਚਲੋ ਪਤਾ ਨਹੀਂ ਕਿਹੜੇ ਕਿਵੇਂ ਹੱਥ ਰੱਖ ਕੇ ਸਾਨੂੰ ਉੱਪਰ ਲੈ ਗਏ ਆ, ਆਪਾਂ ਇੰਨੇ ਜੋਗੇ ਨਹੀਂ ਹੈਗੇ, ਉਹਨਾਂ ਨੇ ਮਿਹਰ ਕੀਤੀ ਹੈ ਅਤੇ ਆਪਾਂ ਇਸ ਲੈਵਲ 'ਤੇ ਹੈਗੇ ਹਾਂ।
ਇੱਕ ਖਾਸ ਗੱਲ ਇਹ ਵੇਖਣ ਨੂੰ ਮਿਲੀ ਕਿ ਤੁਸੀਂ ਬਾਂਸ ਦੇ ਨਾਲ ਜਿਹੜੀ ਆ ਪਤੰਗ ਬਣਾਉਂਦੇ ਜਾਂ ਗੁੱਡੀ ਬਣਾਉਂਦੇ ਜੇ, ਉਹ ਕੀ ਤਰੀਕਾ ਹੈਗਾ ਉਹ ਬਣਾਉਣ ਦਾ? ਸਰ ਬਾਂਸ ਦੇ ਤੀਲੇ ਦੀ ਪਤੰਗ ਕੋਈ ਕੋਈ ਬਣਾਉਂਦਾ, ਸਾਰੇ ਸ਼ਹਿਰ 'ਚ ਨਹੀਂ ਬਣਾਉਂਦੇ, ਰੈਡੀਮੇਡ ਤੀਲਾ ਵਰਤਦੇ ਆ, ਅਸੀਂ ਬਾਂਸ ਦਾ ਤੀਲਾ ਹੀ ਯੂਜ਼ ਕਰਦੇ ਹਾਂ। ਬਾਂਸ ਲਿਆ ਕੇ ਪ੍ਰੋਪਰ ਉਹਦੀ ਕਟਾਈ ਵੀ ਹੁੰਦੀ ਹੈ। ਤੁਸੀਂ ਮੇਰੇ ਕੋਲ ਕਿਤੇ ਆਓਗੇ ਨਾ ਫਰਵਰੀ ਦੇ ਮਹੀਨੇ, ਆਪਾਂ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਉਹ ਬਾਂਸ 'ਚੋਂ ਤੀਲੇ ਨਿਕਲਦੇ ਆ। ਇਹਦਾ ਮਤਲਬ ਤੁਸੀਂ ਫਰਵਰੀ ਤੋਂ ਸ਼ੁਰੂ ਹੋ ਜਾਂਦੇ ਅਤੇ ਦਸੰਬਰ ਤੱਕ ਪਤੰਗਾਂ ਬਣਦੀਆਂ? ਭਾਅ ਜੀ ਫਰਵਰੀ ਤੋਂ ਲੈ ਕੇ ਮਤਲਬ ਕਹਿ ਲਓ 12 ਮਹੀਨੇ ਦੇ, ਅੱਜ ਜੇ ਹੈਗੇ ਨਾ 365 ਦਿਨ, ਸਾਡੇ ਕੋਲ ਮਤਲਬ ਡਬਲ ਕੰਮ ਹੈ। ਹਾਂ, ਸਾਨੂੰ 17-18 ਘੰਟੇ ਕੰਮ ਕਰਨਾ ਪੈਂਦਾ। ਜਿਹੜੀ ਤੁਸੀਂ ਪਤੰਗਾਂ ਜਾਂ ਗੁੱਡੀਆਂ ਤਿਆਰ ਕਰਦੇ ਜੇ, ਇਹ ਦੁਕਾਨਦਾਰਾਂ ਨੂੰ ਅੱਗੇ ਹੋਲਸੇਲ ਤੇ ਵੇਚਦੇ ਜੇ ਜਾਂ ਸ਼ਹਿਰ ਵਾਸੀ ਤੁਹਾਡੇ ਕੋਲ ਲੈਣ ਆਉਂਦੇ? ਸਾਡੇ ਕੋਲ 5 ਦੁਕਾਨਾਂ ਲੱਗੀਆਂ ਵਾ, ਕੁਛ ਬਾਹਰ ਦੇ ਕਸਟਮਰ ਵੀ ਲੱਗੇ ਹੋਏ ਨੇ ਫੋਰਨ ਕੰਟਰੀਆਂ ਦੇ, ਉਹਨਾਂ ਨੂੰ ਆਪਾਂ ਸਪਲਾਈ ਕਰੀਦੀ ਹੈ, ਅਤੇ ਫਿਰ ਕੁਛ ਆਪਾਂ ਲਾਸਟ ਵਾਲੇ ਦਿਨਾਂ 'ਚ ਆਪਣੇ ਜੋ ਕਸਟੋਕ ਰੱਖੀਦਾ ਕਿ ਸਾਡੇ ਕੋਲ ਵੀ ਕਸਟਮਰ ਨਾ ਮੁੜੇ, ਸਾਡੀ ਵੀ ਦੁਕਾਨਦਾਰੀ ਨਾ ਖਰਾਬ ਹੋਵੇ, ਇਹ ਚੀਜ਼ ਹੁੰਦੀ ਹੈ। ਤਾਂ ਫਿਰ ਕਦੋਂ ਤੱਕ ਸਟੋਕ ਅਵੇਲੇਬਲ ਰਹਿੰਦਾ ਤੁਹਾਡੇ ਕੋਲ? ਸਟੋਕ ਸਾਡਾ 25 ਤਰੀਕ ਤੱਕ ਦਸੰਬਰ ਦੀ, ਉਸ ਤੋਂ ਬਾਅਦ ਸਾਡੇ ਕੋਲ ਬੜੀ ਮੁਸ਼ਕਲ ਹੁੰਦੀ ਹੈ, ਸਾਨੂੰ ਵੀ ਪ੍ਰੋਬਲਮ ਆਉਂਦੀ ਕਿ ਸਾਡੇ ਕੋਲ ਸਟੋਕ ਨਹੀਂ ਹੁੰਦਾ, ਅਤੇ ਅਸੀਂ ਕਈ ਵਾਰੀ ਬੜੇ ਸ਼ਰਮਿੰਦਾ ਹੁੰਦੇ ਹਾਂ ਕਿ ਯਾਰ ਆਪਣਾ ਬੰਦਾ ਆਇਆ ਇਹਨੂੰ ਆਪਾਂ ਸਟੋਕ ਨਹੀਂ ਦੇ ਸਕੇ, ਪਰ ਸਾਡੀ ਵੀ ਮਜਬੂਰੀ ਹੈ ਕਿ ਬੰਨੀ ਕਿਤੇ ਕਿੰਨੀ ਕੁ ਹੈ, ਇਹ ਦਿਨਾਂ 'ਚ ਵੈਸੇ ਵੀ ਤੁਹਾਨੂੰ ਪਤਾ ਸਰਦੀ ਹੁੰਦੀ, ਕੰਮ ਘੱਟ ਹੁੰਦਾ, ਅਤੇ ਫਿਰ ਵੀ ਆਪਾਂ ਕੋਸ਼ਿਸ਼ ਕਰੀ ਦੀ ਕਿ ਉਹਨੂੰ ਕੁਛ ਨਾ ਕੁਛ ਦੇ ਕੇ ਤੋਰੀ। ਇੱਕ ਕਈ ਨੌਜਵਾਨ ਹੁੰਦੇ ਨਾ ਉਹ ਲੋਹੜੀ ਦੇ ਨਜ਼ਦੀਕ ਜਾ ਕੇ ਆਪਣੇ ਸਪੈਸ਼ਲ ਕਾਈਟਸ ਜਿਹੜੀਆਂ ਤਿਆਰ ਕਰਵਾਉਂਦੇ ਆ, ਸਪੈਸ਼ਲ ਪਤੰਗਾ ਤਿਆਰ ਕਰਵਾਉਂਦੇ ਕੋਈ ਸਟੀਕਰ ਨਾਲ ਕੋਈ ਕੁਝ ਲਿਖਵਾ ਕੇ, ਫਿਰ ਉਹ ਕਦੋਂ ਤੱਕ ਬੁਕਿੰਗ ਲੈਂਦੇ? ਉਹਦਾ ਇਸ ਤਰ੍ਹਾਂ ਹੁੰਦਾ ਪ੍ਰੋਸੀਜਰ, ਆਪਾਂ ਪਲੇਨ ਪਤੰਗ ਤਿਆਰ ਰੱਖੀ ਦੀ ਹੈ, ਅਤੇ ਜਿਵੇਂ ਕਿਸੇ ਨੇ ਨਾਲ ਖੋਣਾ ਹੋਵੇ ਫਿਰ ਉਹਨੂੰ ਕਹੀਦਾ ਭਰਾ ਇਸ ਤਰ੍ਹਾਂ ਜਾਂ ਨੰਬਰ ਪਲੇਟਾਂ ਵਾਲੇ ਕੋਲ, ਸਾਡੇ ਕੋਲ ਟਾਈਮ ਦੀ ਸ਼ੋਰਟੇਜ ਹੁੰਦੀ ਆ, ਆਪਾਂ ਹੈਂਡ ਮੇਡਿੰਗ ਨਹੀਂ ਕਰ ਸਕਦੇ, ਫਿਰ ਉਹਨੂੰ ਨੰਬਰ ਪਲੇਟਾਂ ਵਾਲੇ ਕੋਲ ਭੇਜ ਦੇਈਦਾ, ਉਹ ਸਟੀਕਰ ਕੱਢ ਕੇ ਉਹਦੇ ਉੱਤੇ ਨਾਮ ਕਰ ਦਿੰਦੇ ਆ, ਜੇ ਪ੍ਰਿੰਟ ਕਢਾਉਣਾ ਸਿੱਧੂ ਮੂਸੇ ਦਾ ਉਹ ਵੀ ਉੱਥੋਂ ਕਢਾ ਕੇ ਲਾ ਲੈਂਦੇ ਆ। ਹਾਂਜੀ, ਹੋਰ ਇਸ ਤੋਂ ਇਲਾਵਾ ਕਿੰਨੇ ਰੁਪਏ ਤੋਂ ਗੁੱਡੀ ਸ਼ੁਰੂ ਹੋ ਜਾਂਦੀ ਹੈ ਅਤੇ ਇਸ ਵਾਰ ਦੀ ਗੱਲ ਕਰੀਏ ਤਾਂ ਕਿੰਨੇ ਤੱਕ ਜਾ ਰਹੀ ਹੈ? ਸਾਡੀ ਇਸ ਟਾਈਮ ਨਾ ਸਟਾਰਟਿੰਗ ਜਿਹੜੀ ਹੈ ਨਾ 5 ਰੁਪਏ ਤੋਂ ਸਟਾਰਟ ਹੁੰਦੀ ਹੈ, ਜਿਹੜੀ ਆਪਾਂ ਕੁਰਾਮਪੁਰ ਦੀ ਗੁੱਡੀ ਆਉਂਦੀ ਹੈ, ਅਤੇ ਸਾਡੀ ਸਟਾਰਟਿੰਗ 1000 ਰੁਪਏ ਤੱਕ ਜਾਂਦੀ ਹੈ। ਜਿਵੇਂ ਹੁਣ ਤੁਸੀਂ ਆਹ ਵੇਖ ਸਕਦੇ ਹੋ 7 ਫੁੱਟ ਦੀ ਪਤੰਗ ਆ, ਇਹਦੇ ਉੱਤੇ ਡਿਜ਼ਾਇਨਿੰਗ ਹੋ ਗਈ, ਆਪਾਂ 1200-1300 ਰੁਪਏ ਦੀ ਵੇਚਦੇ ਹਾਂ, ਅਤੇ ਲੋਕ ਲੈ ਕੇ ਵੀ ਜਾਂਦੇ ਆ, ਡਿਜ਼ਾਇਨਿੰਗ ਆਪਣੇ ਸਮਾਨ ਪਸੰਦ ਹੀ ਕਰਵਾਉਂਦੇ ਆ। ਪਿਛਲੀ ਵਾਰ ਨਾਲੋਂ ਮਹਿੰਗਾਈ ਹੈਗੀ ਇਸ ਵਾਰ ਸਮਾਨ ਖਰੀਦਣ 'ਚ ਜਾਂ ਵੇਚਣ 'ਚ? ਅੱਗੇ ਨਹੀਂ, ਸ਼ੌਂਕ ਦਾ ਕੋਈ ਮੁੱਲ ਨਹੀਂ ਜੀ, ਤੁਹਾਨੂੰ ਸੱਚਾਈ ਦੱਸਾਂ, ਸ਼ੌਂਕ ਜਿਹਨੇ ਕਰਨਾ ਵਾ ਨਾ ਉਹਨੇ ਰੇਟ ਨਹੀਂ ਵੇਖਣਾ, ਉਹਨੇ ਲੈ ਜਾਣੀ ਚੀਜ਼ ਪਸੰਦ ਹੋਣੀ ਚਾਹੀਦੀ ਬਸ। ਬਿਲਕੁਲ, ਇਹ ਤਸਵੀਰ ਜਿਹੜੀ ਅੰਮ੍ਰਿਤਸਰ ਦੀ ਤੁਹਾਨੂੰ ਦਿਖਾਈ ਹੈ ਜਿੱਥੇ ਕਿ ਲੋਹੜੀ ਦੇ ਤਿਉਹਾਰ ਦੇ ਮੱਦੇਨਜ਼ਰ ਪਤੰਗਾਂ ਅਤੇ ਗੁੱਡੀਆਂ ਜਿਹੜੀਆਂ ਉਹ ਤਿਆਰ ਕੀਤੀਆਂ ਜਾ ਰਹੀਆਂ, ਵੱਖ ਵੱਖ ਤਰ੍ਹਾਂ ਦੀਆਂ ਪਤੰਗਾਂ ਅਤੇ ਗੁੱਡੀਆਂ ਤਿਆਰ ਕੀਤੀਆਂ ਜਾ ਰਹੀਆਂ। ਇਸ ਦੇ ਨਾਲ ਹੀ ਦੁਕਾਨਦਾਰਾਂ ਵੱਲੋਂ ਇਸ ਵਾਰ ਪਤੰਗਾਂ ਅਤੇ ਗੁੱਡੀਆਂ ਉਡਾਉਣ ਵਾਲਿਆਂ ਨੂੰ ਖਾਸ ਅਪੀਲ ਇਹ ਕੀਤੀ ਗਈ ਹੈ ਕਿ ਇਸ ਵਾਰ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਜਾਂ ਨਾ ਕੀਤੀ ਜਾਵੇ, ਇਸ ਵਾਰ ਸਿਰਫ ਧਾਗੇ ਦੀ ਬਣੀ ਡੋਰ ਦੇ ਨਾਲ ਹੀ ਪਤੰਗਬਾਜ਼ੀ ਕੀਤੀ ਜਾਵੇ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਨੌਜਵਾਨਾਂ 'ਚ ਇਸ ਤਿਉਹਾਰ ਨੂੰ ਲੈ ਕੇ ਇੰਨਾ ਉਤਸ਼ਾਹਿਤਾ ਹੁੰਦੀ ਹੈ ਕਿ ਫਰਵਰੀ ਮਹੀਨੇ ਤੋਂ ਹੀ ਉਹਨਾਂ ਦਾ ਕੰਮ ਸ਼ੁਰੂ ਹੋ ਜਾਂਦਾ ਅਤੇ 25 ਦਸੰਬਰ ਤੱਕ ਉਹ ਪਤੰਗਾਂ ਬਣਾਉਂਦੇ ਆ ਅਤੇ ਵੇਚਦੇ ਆ, ਅਤੇ 25 ਦਸੰਬਰ ਤੋਂ ਬਾਅਦ ਉਹਨਾਂ ਕੋਲ ਜਿਹੜਾ ਸਟੋਕ ਹੁੰਦਾ ਉਹ ਵੀ ਆਊਟ ਆਫ ਸਟੋਕ ਹੋ ਜਾਂਦਾ। ਜਿੰਨੀਆਂ ਵੀ ਪਤੰਗਾਂ ਜਾਂ ਗੁੱਡੀਆਂ ਤੁਸੀਂ ਮੇਰੇ ਮਗਰ ਦੇਖ ਰਹੇ ਹੋ, ਇਹਨਾਂ ਦਾ ਕਹਿਣਾ ਕਿ ਇਹ ਸਾਰੀਆਂ ਵਿਕ ਚੁੱਕੀਆਂ, ਨੌਜਵਾਨਾਂ ਵੱਲੋਂ ਔਨਲਾਈਨ ਹੀ ਪੇਮੈਂਟ ਕਰਕੇ ਔਨਲਾਈਨ ਹੀ ਆਰਡਰ ਬੁੱਕ ਕਰਵਾਏ ਗਏ ਆ। ਬਸ ਹੁਣ ਲੋਹੜੀ ਦੇ ਤਿਉਹਾਰ ਦੇ ਨਜ਼ਦੀਕ ਆ ਕੇ ਉਹਨਾਂ ਵੱਲੋਂ ਇਹ ਸਾਰੀਆਂ ਪਤੰਗਾਂ ਅਤੇ ਗੁੱਡੀਆਂ ਉਹਨਾਂ ਕੋਲ ਲੈ ਕੇ ਜਾਣੀਆਂ। ਤਾਂ ਜਿੱਥੇ ਲੋਹੜੀ ਦਾ ਤਿਉਹਾਰ ਮਾਝੇ ਦੇ ਵਿੱਚ ਖਾਸ ਤੌਰ 'ਤੇ ਬੜੇ ਹੀ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ, ਪਤੰਗਬਾਜ਼ੀ ਕੀਤੀ ਜਾਂਦੀ ਹੈ, ਅਤੇ ਉਹ ਪਤੰਗਾਂ ਤਿਆਰ ਕਿਸ ਤਰੀਕੇ ਨਾਲ ਹੁੰਦੀਆਂ ਉਹ ਦਿਖਾਉਣ ਦੀ ਤੁਹਾਨੂੰ ਇੱਕ ਛੋਟੀ ਜਿਹੀ ਕੋਸ਼ਿਸ਼ ਸਾਡੇ ਵੱਲੋਂ ਕੀਤੀ ਗਈ। ਕੈਮਰਾਮੈਨ ਪ੍ਰਦੀਪ ਦੇ ਨਾਲ ਮੁਕੇਸ਼ ਮਹਿਰਾ, ਦਾ ਅਨਮਿਊਟ ਅੰਮ੍ਰਿਤਸਰ। ਇਹਦੀ ਬਸ ਬੈਲੈਂਸ ਹੈਗਾ ਮੇਨ, ਤੇ ਅਸੀਂ ਇਹਨੂੰ ਬਾਂਸ ਦਾ ਤੀਲਾ ਵਰਤਦੇ ਹਾਂ, ਲੋਕੀ ਦੂਜਾ ਵਰਤਦੇ ਆ, ਇਹ ਪ੍ਰੋਪਰ ਬਾਂਸ ਆ, ਬਾਂਸ ਚੋਂ ਕੱਢ ਕੇ ਅਸੀਂ ਤੀਲਾ ਲਾਉਂਦੇ ਹਾਂ।
ਪਤੰਗ ਉਡਾਉਣ ਨੂੰ ਪੈਸੇ ਨਹੀਂ ਹੈਗੇ ਸੀ ਅਤੇ ਫਿਰ ਪਿਆ ਸੀ ਮਾਸ ਅਤੇ ਮੈਂ ਕਿਹਾ ਚਲੋ ਆਪ ਬਣਾਉਂਦੇ ਹਾਂ, ਜਹਾਜ਼ 'ਤੇ ਗਈ ਸੀ ਅਤੇ ਲੋਹੜੀ ਦਾ ਸੀਜ਼ਨ ਸੀ ਉਦੋਂ ਅਤੇ ਉਡਾਉਣ ਵਾਸਤੇ ਪਤੰਗ ਨਹੀਂ ਅਤੇ ਫਿਰ ਟੀਲਾ ਫੜਿਆ ਅਤੇ ਕਰਦਾ ਸ਼ੁਰੂ ਕੰਮ। ਮੇਰੀ ਅਮੈਰੀਕਾ, ਆਸਟ੍ਰੇਲੀਆ, ਕੈਨੇਡਾ, ਹੋਰ ਚਾਰ ਪੰਜ ਕੰਟਰੀ ਹੈਗੀਆਂ ਨੇ ਉੱਥੇ ਜਾਂਦੀਆਂ ਨੇ। ਹਾਂਜੀ, ਮੇਨ ਜਿੱਥੇ ਪੰਜਾਬੀ ਵੱਸਦੇ ਉੱਥੇ ਜਾਂਦੀਆਂ ਜ਼ਿਆਦਾ। ਇਹ ਅੱਜ ਕੱਲ੍ਹ ਡਿਮਾਂਡ ਹੋ ਗਈ ਸ਼ੇਤਾਵੀ ਦੀ ਜ਼ਿਆਦਾ, ਸਭ ਤੋਂ ਜ਼ਿਆਦਾ ਇਹੋ ਪਤੰਗ ਉਡਾ ਰਹੇ ਆ। ਅੱਛਾ, ਕਾਰਨ ਕੀ ਹੈ? ਸਾਈਜ਼ ਵੱਡਾ ਜੀ, ਸਾਈਜ਼ ਵੱਡਾ ਅਤੇ ਇੱਕ ਪਾਕਿਸਤਾਨੀ ਲੁੱਕ ਦਿੱਤੀ ਇਹਨੂੰ। ਪੰਜਾਬੀਆਂ ਨੂੰ ਗੁੱਡੀਆਂ ਉਡਾਉਣ ਦਾ ਬਹੁਤ ਸ਼ੌਂਕ ਹੈ, ਖਾਸ ਕਰਕੇ ਅਗਰ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਜਿੱਥੇ ਕਿ ਆਪਣੀ ਗੁਰੂ ਨਗਰੀ ਕਰਕੇ ਜਾਣਿਆ ਜਾਂਦਾ ਹੈ ਤਾਂ ਉੱਥੇ ਲੋਕਾਂ ਨੂੰ ਗੁੱਡੀ ਉਡਾਉਣ ਦਾ ਬਹੁਤ ਸ਼ੌਂਕ ਹੈ। ਪਰ ਅੱਜ ਅਸੀਂ ਤੁਹਾਨੂੰ ਇੱਕ ਐਸੇ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਨੂੰ ਕਿ ਕਾਈਟ ਕਿੰਗ ਕਿਹਾ ਜਾਂਦਾ ਹੈ। ਜੀ ਹਾਂ, ਉਸਦੀ ਗੁੱਡੀ ਇਕੱਲੇ ਅੰਮ੍ਰਿਤਸਰ 'ਚ ਹੀ ਨਹੀਂ ਬਲਕਿ ਕਈ ਦੇਸ਼ਾਂ 'ਚ ਉੱਡਦੀ ਹੈ। ਆਸਟ੍ਰੇਲੀਆ ਵਕਨ ਦੀ ਕੰਟਰੀ 'ਚ ਉਹਦੀ ਗੁੱਡੀ ਜਾਂਦੀ ਹੈ ਤਾਂ ਜਿੱਥੇ ਜਿੱਥੇ ਵੀ ਪੰਜਾਬੀ ਮੂਲ ਦੇ ਲੋਕ ਨੇ ਤਾਂ ਉਹਦੇ ਕੋਲੋਂ ਇਸ ਕਾਈਟ ਨੂੰ ਲੈਂਦੇ ਨੇ, ਇਸ ਪਤੰਗ ਨੂੰ ਲੈਂਦੇ ਨੇ। ਅਤੇ ਤੁਹਾਨੂੰ ਅਸੀਂ ਮਿਲਾਉਣ ਜਾ ਰਹੇ ਹਾਂ ਵਿਕਰਮ ਸਿੰਘ, ਜੋ ਕਿ ਅੰਮ੍ਰਿਤਸਰ ਦੀ ਅੰਤਰਯਾਮੀ ਕਲੋਨੀ ਦੇ ਵਿੱਚ ਇੱਕ ਵੱਡਾ ਕਾਰੋਬਾਰ ਕਰਦੇ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਗੁੱਡੀ ਦਾ ਨਿਰਮਾਣ ਉਹ ਖੁਦ ਕਰਦੇ ਨੇ। ਇੰਨਾ ਕੁਛ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਆਪਣਾ ਇੱਕ ਨੈਟਵਰਕ ਬਣਾਇਆ ਹੈ ਔਰ ਇਹਨਾਂ ਦੀ ਗੁੱਡੀ ਦਾ ਬੈਲੈਂਸ ਸਭ ਤੋਂ ਵਧੀਆ ਹੁੰਦਾ ਹੈ ਔਰ ਇਸ ਸ਼ਖਸ ਦੀ ਜਿਹੜੀ ਬਣਾਈ ਹੋਈ ਜਿਹੜੀ ਪਤੰਗ ਹੈ ਉਹ ਸਾਰੇ ਮੁਲਕਾਂ 'ਚ ਜਾਂਦੀ ਹੈ। ਤਾਂ ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਹਾਲ ਆ ਬਾਈ ਜੀ? ਸਤਿ ਸ਼੍ਰੀ ਅਕਾਲ ਜੀ। ਬਾਈ ਖਾਲਸਾ, ਬਾਈ ਫਤਿਹ ਜੀ। ਫਤਿਹ ਜੀ, ਬਾਈ ਜੀ ਕਿੱਦਾਂ ਤਿਆਰ ਕਰਦੇ ਹੋ ਇਸ ਗੁੱਡੀ ਦਾ? ਕੀ ਸਿਸਟਮ ਹੈ ਤੁਸੀਂ ਸਾਨੂੰ ਤਿਆਰ ਕਰਦੇ ਹੋ, ਕੀ ਕਾਰਨ ਕੀ ਹੈ ਇਸ ਗੁੱਡੀ ਦਾ? ਇਹਦੀ ਬਸ ਬੈਲੈਂਸ ਹੈਗਾ ਮੇਨ, ਅਤੇ ਅਸੀਂ ਇਹਨੂੰ ਵਾਂਸ ਦਾ ਤੀਲਾ ਵਰਤਦੇ ਹਾਂ। ਲੋਕ ਦੂਜਾ ਵਰਤਦੇ ਆ, ਇਹ ਪ੍ਰੋਪਰ ਵਾਂਸ ਆ, ਵਾਂਸ ਤੋਂ ਕੱਢ ਕੇ ਅਸੀਂ ਤੀਲਾ ਲਾਉਂਦੇ ਹਾਂ। ਅੱਛਾ ਜੀ। ਅਤੇ ਪੇਪਰ ਸਾਡੇ ਕੋਲ ਹਾਈ ਕੁਆਲਿਟੀ ਦਾ ਹੁੰਦਾ, ਉਹ ਚੀਜ਼ ਆਪਾਂ ਯੂਜ਼ ਕਰਦੇ ਹਾਂ ਅਤੇ ਦੂਰੋਂ ਦੂਰੋਂ ਫਿਰ ਲੋਕ ਆਪੇ ਆ ਜਾਂਦੇ ਆ। ਅਤੇ ਵਾਂਸ ਦੇ ਤੀਲੇ ਅਤੇ ਆਮ ਤੀਲੇ 'ਚ ਕੀ ਫਰਕ ਹੈ? ਆਮ ਤੀਲਾ ਜਿਹੜਾ ਹੁੰਦਾ ਨਾ ਕੱਢਦੇ ਵਾਂਸ ਦਾ ਹੀ ਹੈ, ਆਮ ਤੀਲਾ ਜਿਹੜਾ ਹੁੰਦਾ ਉਹ ਬਿਲਕੁਲ ਮਤਲਬ ਡੱਲ ਹੁੰਦਾ, ਜਿਹੜਾ ਮਤਲਬ ਪਾਣੀ ਨਾਲ ਭਿੱਜ ਗਿਆ, ਖਰਾਬ ਹੋ ਗਿਆ, ਉਹ ਸਾਰਾ ਕਚਰਾ ਇੱਧਰ ਭੇਜ ਦਿੰਦੇ ਆ। ਅਤੇ ਅਸੀਂ ਜਿਹੜਾ ਆਪਣਾ ਸਪੈਸ਼ਲ ਵਾਂਸ ਹੈ ਨਾ ਉਹ ਤਾਜ਼ਾ ਵਾਂਸ ਡੱਲ ਵਾਲਾ ਲਿਆਈਦਾ, ਉਹ ਵਰਤੀਦਾ। ਕਿਹੜਾ ਹੈ? ਇਹੀ ਵਾਂਸ ਜੀ? ਇਹੋ ਹੀ ਵਾਂਸ ਹੈ ਜੀ। ਦਿਖਾਓਗੇ? ਹਾਂ ਦੇਖੋ। ਤਾਂ ਇਸਦੀ ਕੀ ਖੂਬੀ ਹੁੰਦੀ ਹੈ ਜੀ? ਇਹਦੇ ਵਿੱਚ ਗੰਢਾਂ ਹੁੰਦੀਆਂ, ਵੇਖੋ ਇਹ ਗੰਢਾਂ ਨਾਲ ਮਜ਼ਬੂਤੀ ਜ਼ਿਆਦਾ ਹੁੰਦੀ ਹੈ। ਇਹ ਜੀ, ਅੱਛਾ ਜੀ, ਇਹ ਗੰਢਾਂ ਕਰਕੇ ਮਜ਼ਬੂਤ ਜ਼ਿਆਦਾ ਹੁੰਦਾ। ਹਾਂਜੀ। ਅਤੇ ਭਾਅ ਜੀ ਕਿਸ ਤਰ੍ਹਾਂ ਫਿਰ ਤੁਹਾਡਾ ਸਫ਼ਰ ਸ਼ੁਰੂ ਹੋਇਆ, ਤੁਸੀਂ ਗੁੱਡੀ ਦੀ ਇਸ ਬਿਜ਼ਨਸ 'ਚ ਕਿਵੇਂ ਆਏ? ਸਫ਼ਰ ਇਤਨਾ ਹੀ, ਨੋਟਬੰਦੀ ਹੋ ਗਈ ਸੀ ਅਤੇ ਨੋਟਬੰਦੀ ਕਰਕੇ ਥੋੜ੍ਹਾ ਜਿਹਾ ਕੰਮ ਡਾਊਨ ਹੋ ਗਿਆ। ਸੁਨਿਆਰੇ ਦਾ ਕੰਮ ਸੀਗਾ ਮੇਰਾ। ਕਾਹਦਾ? ਸੁਨਿਆਰੇ ਦਾ ਕੰਮ। ਅੱਛਾ ਜੀ। ਹਾਂਜੀ। ਅਤੇ ਨੋਟਬੰਦੀ ਕਰਕੇ ਫਿਰ ਇੱਕਦਮ ਹੀ ਮਤਲਬ ਡਾਊਨ ਹੀ ਹੋ ਗਿਆ ਬਿਲਕੁਲ, ਅਤੇ ਸਾਲ ਇੱਕ ਮੈਂ ਵਿਹਲਾ ਰਿਹਾ ਅਤੇ ਪਤੰਗ ਉਡਾਉਣ ਨੂੰ ਪੈਸੇ ਨਹੀਂ ਹੈਗੇ ਸੀ ਅਤੇ ਫਿਰ ਪਿਆ ਸੀ ਮਾਸ ਅਤੇ ਮੈਂ ਕਿਹਾ ਚਲੋ ਆਪ ਬਣਾਉਂਦੇ ਹਾਂ, ਜਹਾਜ਼ 'ਤੇ ਗਈ ਸੀ ਅਤੇ ਲੋਹੜੀ ਦਾ ਸੀਜ਼ਨ ਸੀ ਉਦੋਂ ਅਤੇ ਡਾਉਣ ਵਾਸਤੇ ਪਤੰਗ ਨਹੀਂ ਸੀ ਅਤੇ ਫਿਰ ਤੀਲਾ ਫੜਿਆ ਅਤੇ ਕਰਦਾ ਸ਼ੁਰੂ ਕੰਮ ਬਸ, ਫਿਰ ਚੱਲ ਸੋ ਚੱਲ ਜੀ। ਫਿਰ ਗਵਾਂਢੀ ਵੀ ਕਿਹਾ ਲੱਪੇ ਭਾਅ ਜੀ ਪਤੰਗ ਦਿਓ ਸਾਨੂੰ ਵੀ ਬਣਾ ਕੇ, ਉਸ ਤਰ੍ਹਾਂ ਹੀ ਫਿਰ ਕੰਮ ਚੱਲ ਪਿਆ, ਵਧੀਆ ਹੋ ਗਿਆ ਕੰਮ। ਮਹਾਰਾਜ ਦੀ ਕਿਰਪਾ ਇੰਨੀ ਹੋ ਗਈ ਹੈ ਕਿ ਸਾਰੇ ਬੰਨੇ। ਕਿਹੜੀ ਕਿਹੜੀ ਕੰਟਰੀ 'ਚ ਜਾਂਦੀ ਜੀ ਗੁੱਡੀ ਤੁਹਾਡੀ? ਮੇਰੀ ਅਮੈਰੀਕਾ, ਆਸਟ੍ਰੇਲੀਆ, ਕੈਨੇਡਾ, ਹੋਰ ਚਾਰ ਪੰਜ ਕੰਟਰੀ ਹੈਗੀਆਂ ਨੇ ਉੱਥੇ ਜਾਂਦੀਆਂ ਨੇ। ਹਾਂਜੀ, ਮੇਨ ਜਿੱਥੇ ਪੰਜਾਬੀ ਵੱਸਦੇ ਉੱਥੇ ਜਾਂਦੀਆਂ ਜ਼ਿਆਦਾ। ਅੱਛਾ ਜੀ, ਜਿੱਥੇ ਪੰਜਾਬੀ ਮੂਲ ਦੇ ਲੋਕ ਨੇ ਜ਼ਿਆਦਾ। ਹਾਂਜੀ ਹਾਂਜੀ, ਫਰਾਂਸ ਹੋ ਗਿਆ, ਆਈਸਲੈਂਡ ਹੋ ਗਿਆ, ਆੜੀਆਂ ਕੰਟਰੀਆਂ ਜਾਂਦੀ। ਅਤੇ ਉੱਥੇ ਕਿਵੇਂ ਭੇਜਦੇ ਹੋ ਜੀ ਫਿਰ? ਇਹਦੀ ਪੈਕਿੰਗ ਕਿਵੇਂ ਕਰਦੇ ਹੋ? ਇਹਦੀ ਪੈਕਿੰਗ ਆਪਾਂ ਨਾ ਐੱਲ ਈ ਡੀ ਦਾ ਡੱਬਾ ਹੁੰਦਾ ਵਧੀਆ, ਅਤੇ ਇੱਕ ਆਪਣਾ ਲੱਕੜ ਦਾ ਬੋਕਸ ਬਣਾਈ ਦਾ, ਉਹਦੇ ਥਰੂ ਭੇਜਦੇ ਹਾਂ ਅਸੀਂ ਜੀ। ਤਾਂ ਭਾਅ ਜੀ ਕਿਆ ਗੁੱਡੇ ਜਿਹੜੇ ਵੱਡੇ ਦੇਖ ਰਹੇ ਹਾਂ, ਇਹ ਕੀ ਚੀਜ਼ ਹੈ? ਬਹੁਤ ਵੱਡੇ ਵੱਡੇ ਗੁੱਡੇ ਨੇ। ਇਹ ਸ਼ੇਤਾ ਵੀ ਹੈ ਜੀ? ਹਾਂਜੀ, ਇਹ ਸ਼ੇਤਾ ਵੀ ਜੀ। ਅੱਛਾ ਜੀ। ਹਾਂਜੀ, ਇਹਦਾ ਕੀ ਹੁੰਦਾ ਜੀ? ਇਹ ਅੱਜ ਕੱਲ੍ਹ ਡਿਮਾਂਡ ਹੋ ਗਈ ਸ਼ੇਤਾ ਵੀ ਦੀ ਜ਼ਿਆਦਾ, ਸਭ ਤੋਂ ਜ਼ਿਆਦਾ ਇਹੋ ਪਤੰਗ ਉਡਾ ਰਹੇ ਆ।
ਅੱਛਾ, ਕਾਰਨ ਕੀ ਹੈ ਇਹਦਾ? ਸਾਈਜ਼ ਵੱਡਾ ਜੀ, ਸਾਈਜ਼ ਵੱਡਾ ਤੇ ਇੱਕ ਪਾਕਿਸਤਾਨੀ ਲੁੱਕ ਦਿੱਤੀ ਇਹਨੂੰ। ਅੱਛਾ ਜੀ, ਜੋ ਮਤਲਬ ਉੱਥੇ ਬਣਾਉਂਦੇ ਸੀ ਵੱਡੇ ਬਣਾਉਂਦੇ ਸੀ ਗੁੱਡੇ, ਉਹਨਾਂ ਨੂੰ ਪਾਕਿਸਤਾਨੀ ਕਿਹਾ ਜਾਂਦਾ ਸੀ। ਪਾਕਿਸਤਾਨ ਨੂੰ ਬਹੁਤ ਵਧੀਆ ਗੁੱਡੀ ਉੱਡਦੀ, ਹੁਣ ਇੰਡੀਆ ਦੇ ਵਿੱਚ ਵੀ ਬਹੁਤ ਵਧੀਆ, ਪੰਜਾਬ 'ਚ ਵੀ ਬਹੁਤ ਵਧੀਆ ਗੁੱਡੀ ਉੱਡ ਰਹੀ ਹੈ, ਮਤਲਬ ਉਹਨਾਂ ਦੇ ਲੈਵਲ 'ਤੇ ਆਪਾਂ ਪਹੁੰਚ ਗਏ ਹੋਏ ਹਾਂ। ਅੱਛਾ ਜੀ, ਹਾਂਜੀ, ਤੇ ਇਹ ਪਹਿਲੇ ਪਾਕਿਸਤਾਨ 'ਚ ਮੇਰਾ ਗੁੱਡੀ ਵੱਡਣੀ ਬੰਦ ਕਿਤ ਕਰਤੀ? ਉਹ ਬੈਨ ਤਾਂ ਹੋਈ ਸੀਗੀ, ਉਹ ਮਤਲਬ ਜ਼ਿਆਦਾ ਰੱਸੇ ਵਰਤਣ ਲੱਗ ਪਏ ਸੀਗੇ, ਮੋਟੀਆਂ ਡੋਰਾਂ ਵਰਤਣ ਲੱਗ ਪਏ ਸੀ, ਜਿਹਨਾਂ ਕਰਕੇ ਤੁਹਾਨੂੰ ਪਤਾ ਹੁਣ ਪਿੱਛੇ ਕੇਸ ਚੱਲਿਆ ਸੀ ਇੱਕ, ਜਿਹੜਾ ਜਿਹਦੀ ਧੋਣ ਵੱਢੀ ਗਈ ਮੁੰਡੇ ਦੀ ਚਾਈਨਾ ਕਰਕੇ, ਉਹ ਆਹ ਚੀਜ਼ਾਂ ਜ਼ਿਆਦਾ ਯੂਜ਼ ਕਰਨ ਲੱਗ ਪਏ ਸੀਗੇ, ਉਹਦੇ ਕਰਕੇ ਬੈਨ ਹੋਈ ਸੀ। ਬੈਨ ਹੋ ਗਈ ਸੀ? ਹਾਂਜੀ, ਬੈਨ ਹੋਈ, ਹਾਲੇ ਵੀ ਬੈਨ ਹੈ ਉੱਥੇ। ਅੱਛਾ, ਪਾਕਿਸਤਾਨ ਉੱਥੇ ਪਰਮਿਸ਼ਨ ਦਿੰਦੇ ਆ, ਮਤਲਬ 3-4 ਦਿਨ ਦੀ, ਤੇ ਉਹਨੇ ਦਿਨ ਹੀ ਤੁਸੀਂ ਪਤੰਗ ਉਡਾ ਸਕਦੇ ਹੋ, ਤੇ ਬਕਾਇਦਾ ਸਰਕਾਰ ਵੱਲੋਂ ਉਹਨਾਂ ਦੇ ਅਨਾਉਂਸਮੈਂਟ ਹੁੰਦੀ ਹੈ ਕਿ ਤੁਸੀਂ ਇੰਨੇ ਦਿਨ ਹੀ ਪਤੰਗ ਉਡਾਉਣੀ, ਉਸ ਤੋਂ ਬਾਅਦ ਨਹੀਂ ਉਡਾਉਣੀ। ਅੱਛਾ ਜੀ, ਹਾਂਜੀ, ਉਸ ਤੋਂ ਬਾਅਦ ਤੇ ਭਾਜੀ ਫਿਰ ਇਸ ਤਰ੍ਹਾਂ ਫਿਰ ਜਿਸ ਤਰ੍ਹਾਂ ਤੁਸੀਂ ਕਰਦੇ ਹੋ ਸਾਰਾ, ਤੇ ਇਹਦੀ ਕੋਈ ਟ੍ਰੇਨਿੰਗ ਲਿੱਤੀ ਸੀ ਪਹਿਲਾਂ ਕਦੀ ਕਿ ਕੀ ਸੀ ਟ੍ਰੇਨਿੰਗ? ਮੇਰੇ ਉਸਤਾਦ ਹੈਗੇ ਸਰਦਾਰ ਮਹਿੰਦਰ ਸਿੰਘ ਜੀ, ਜਿਨ੍ਹਾਂ ਕੋਲ ਜਿਹੜੇ ਬੜੇ ਮਸ਼ਹੂਰ ਸੀ ਪਤੰਗਾਂ ਦੇ ਵਿੱਚ, ਗਰਾਊਂਡ ਦੇ ਵਿੱਚ ਪਤੰਗਾਂ ਉਹਨਾਂ ਦੀਆਂ ਉੱਡਦੀਆਂ ਸੀਗੀਆਂ, ਜਿਹੜੇ ਜਿੱਥੇ ਪੇਚੇ ਰੋਜ਼ ਡੇਲੀ ਹੁੰਦੇ, ਰਣਜੀਤ ਐਵਨਿਊ ਹੋ ਗਿਆ, ਕਿਲੇ 'ਚ ਹੋ ਗਈ, ਮਤਲਬ ਚੰਗੇ ਲੈਵਲ ਦੇ ਪਤੰਗ ਜਿੱਥੇ ਉੱਡਦੀ ਹੈ, ਤੇ ਉਹਨਾਂ ਕੋਲ ਪਤੰਗ ਸਿੱਖੀ ਸੀ ਮੈਂ, ਤੇ ਗੁੱਡੀ ਦਾ ਕੰਮ ਮੈਂ ਆਪ ਹੀ ਕੀਤਾ ਕੰਮ ਸ਼ੁਰੂ। ਅੱਛਾ, ਗੁੱਡੀ ਦਾ ਕੰਮ ਆਪ ਹੀ ਸ਼ੁਰੂ ਕੀਤਾ? ਹਾਂਜੀ ਹਾਂਜੀ, ਉਹਨਾਂ ਦਾ ਹੁਨਰ ਹੀ, ਤੇ ਚਲੋ ਥੋੜਾ ਦਿਮਾਗ ਚੱਲ ਪਿਆ, ਉਹਦੇ ਹਿਸਾਬ ਨਾਲ ਕੰਮ ਵੀ ਫਿਰ ਚੱਲ ਪਿਆ। ਤੇ ਸਰ ਕਿਵੇਂ ਕਿਵੇਂ ਇਹਨੂੰ ਪੈਕਿੰਗ ਕਰਦੇ ਹੋ, ਪੂਰੀ ਗੁੱਡੀ ਨੂੰ ਪੈਕ ਕਿਵੇਂ ਕਰਦੇ ਹੋ ਇਹਦਾ ਬਾਹਰ ਭੇਜਣ ਵਾਸਤੇ? ਹਾਂਜੀ, ਇਹਦੇ ਇਹਦੀ ਜਿਹੜੇ ਤਨੇ ਕਿਵੇਂ ਤਿਆਰ ਕਰਦੇ ਹੋ ਫਿਰ? ਆਹ ਤਿਲੇ ਜੀ, ਤਿਲੇ ਵਾਂਸ਼ ਕੱਢੀ ਦੇ ਸਪੈਸ਼ਲ। ਅੱਛਾ ਜੀ, ਵਾਂਸ ਕੱਢ ਕੇ ਤੇ ਫਿਰ ਪੇਪਰ ਨਾਲ ਯੂਜ਼ ਕਰੀਦਾ ਜੀ, ਤੇ ਪੇਪਰ ਦੀ ਕਟਿੰਗ ਕਰਕੇ ਸਾਰੀ ਕਟਿੰਗ ਕੀਤੀ ਹੁੰਦੀ ਹੈ ਜੀ। ਤੇ ਇਹ ਕਾਗਜ਼ ਕਿੱਥੋਂ ਆਉਂਦਾ ਜਾਂ ਹਰੇ ਰੰਗ ਦਾ? ਇਹ ਕਾਗਜ਼ ਇਹਨਾਂ ਨਾਲ ਆਪਾਂ ਬੱਸ ਸਟੈਂਡ ਤੋਂ ਵੀ ਲੈਂਦੇ ਹਾਂ, ਤੇ ਕੁਝ ਬਾਹਰੋਂ ਵੀ ਆਉਂਦਾ ਸਾਡਾ। ਕਿਹੜੀ ਕੰਟਰੀ ਤੋਂ? ਯੂਕੇ ਤੋਂ ਆਉਂਦਾ ਜ਼ਿਆਦਾ। ਕਾਰਨ? ਕਾਰਨ ਇਹ ਕਿ ਥੋੜ੍ਹੀ ਉਹਦੀ ਮਤਲਬ ਕੁਆਲਿਟੀ ਵਧੀਆ ਹੈਗੀ। ਦਿਖਾਓਗੇ ਜੀ? ਹਾਂਜੀ, ਤੁਹਾਨੂੰ ਇਹਦੀ ਫਿਨਿਸ਼ਿੰਗ ਹੈਗੀ ਆ, ਮੇਰੇ ਕੋਲ ਥੱਲੇ ਵੀ ਪਿਆ ਮੇਨ, ਤੇ ਆਹ ਵੇਖੋ ਦੀ ਫਿਨਿਸ਼ਿੰਗ ਦੇਖੋ, ਇਹਨਾਂ ਕਲਰ ਉੱਠ ਕੇ ਆਉਂਦੇ ਆ, ਆਹ ਚੀਜ਼ ਵੇਖੋ। ਅੱਛਾ, ਜਿਹੜੇ ਇੱਥੋਂ ਦੇ ਪੇਪਰ ਆ ਕੁਛ ਡੱਲ ਨੇ, ਉਹਦੇ ਕਰਕੇ ਫਿਨਿਸ਼ਿੰਗ ਨਹੀਂ ਆਉਂਦੀ। ਹੁਣ ਆਹ ਦੇਖੋ ਉੱਤੇ ਪੇਪਰ ਦੀ ਫਿਨਿਸ਼ਿੰਗ ਦੇਖੋ ਗੁੱਡਿਆਂ ਦੀ। ਅੱਛਾ ਜੀ, ਇਹ ਲੱਗਾ ਹੋਊਗਾ ਤੇ ਵਾਕਈ ਕੋਈ ਕਹੂਗਾ ਕਿ ਗੁੱਡੇ ਤੇ ਲੱਗੀ ਹੋਈ ਹੈ। ਇਹ ਜਿਹੜਾ ਅੰਗਰੇਜ਼ ਆਪਣਾ ਯੂਕੇ ਦਾ ਕਾਗਜ਼ ਲੱਗਾ ਤੇ? ਹਾਂਜੀ, ਵਿੱਚ ਲੱਗੇ ਯੂਕੇ ਦੇ ਕਾਗਜ਼ ਲੱਗੇ। ਤੇ ਜਿਹੜਾ ਗ੍ਰੀਨ ਕਲਰ ਦਾ, ਜਿਹੜਾ ਵਾਈਟ ਹੈ ਨਾ, ਉਹ ਪਾਕਿਸਤਾਨੀ ਪੇਪਰ ਆ, ਇਹਦਾ ਉੱਪਰਲੀ ਸਾਈਡ ਤੇ ਲੱਗਾ ਆ। ਇਹ ਪਾਕਿਸਤਾਨੀ, ਉਹ ਥੱਲੇ ਉੱਭਰਦਾ ਨੀਗਾ ਪੇਪਰ, ਜਿਹੜਾ ਇੰਡੀਅਨ ਹੈ ਥੱਲੇ ਉੱਭਰ ਲਿਆ ਵੇਖੋ ਪੱਤੇ ਦੇ ਵਿੱਚ। ਜੀ ਜੀ, ਇਹ ਚੀਜ਼ ਹੁੰਦੀ, ਫਰਕ ਇੰਨਾ ਆ, ਫਰਕ ਇੰਨਾ। ਤੇ ਭਾਜੀ ਇਹ ਜਿਹੜਾ ਹੈਗਾ ਕਿ ਜਿਸ ਤਰ੍ਹਾਂ ਤਰੀਕੇ ਨਾਲ, ਕਿੰਨੇ ਕਿੰਨੇ ਦਾ ਗੁੱਡਾ ਵੇਚਦੇ ਜੀ ਤੁਸੀਂ? ਇੱਕ ਅਸੀਂ 300 ਰੁਪਏ ਦਾ ਪੀਸ ਵੇਚਦੇ ਹਾਂ, ਇੱਕ ਪੀਸ? ਹਾਂਜੀ, ਓਕੇ। ਪਰ ਦੁਕਾਨਦਾਰ ਤੇ ਕਾਫੀ ਮਹਿੰਗਾ ਵੇਚਦੇ? ਦੁਕਾਨ 500 ਦਾ ਹੀ ਵੇਚ ਦਿੰਦੇ, 450 ਦਾ ਹੀ ਵੇਚ ਦਿੰਦੇ ਆ ਜੀ, ਪਰ ਕਿਉਂਕਿ ਉਹਨਾਂ ਨੇ ਕਿਰਾਏ ਵੀ ਭਰੇ ਹੁੰਦੇ ਦੁਕਾਨਾਂ ਦੇ, ਫਿਰ ਉਹਦੇ ਹਿਸਾਬ ਨਾਲ, ਫਿਰ ਜਦੋਂ ਸਾਡੇ ਕੋਲ ਲੈ ਕੇ ਜਾਂਦਾ ਕਿਰਾਇਆ ਵੀ ਪੈਣਾ, ਉਹਦੇ ਹਿਸਾਬ ਨਾਲ ਰੇਟ ਫਿਰ ਵੱਧ ਜਾਂਦੇ ਆ। ਕਈ ਹੁਣ ਦੁਕਾਨਦਾਰ ਇਹ ਲੱਖ ਰੁਪਇਆ ਮਹੀਨੇ ਦਾ ਕਿਰਾਇਆ ਦਿੰਦੇ ਆ। ਤੇ ਪਤੰਗ ਕੀ ਹੁੰਦੀ ਹੈ ਜੀ? ਪਤੰਗ ਅਲੱਗ ਚੀਜ਼ ਹੁੰਦੀ, ਪਤੰਗ ਆਹ ਚੀਜ਼ ਆ ਜਾਂਦੀ ਹੈ। ਹਾਂਜੀ ਹਾਂਜੀ, ਤਾਂ ਤੁਸੀਂ ਦੇਖੋ ਪਤੰਗ ਇਹ ਚੀਜ਼ ਹੁੰਦੀ ਹੈ, ਤਾਂ ਪਹਿਲੇ ਪਤੰਗਾਂ ਦਾ ਬਹੁਤ ਸ਼ੌਂਕ ਸੀ ਇਹਨੂੰ ਪਤੰਗ ਕਿਹਾ? ਮੇਨ ਇਹ ਮੈਂ ਸਿੱਖਿਆ ਹੀ ਕੰਮ ਪਤੰਗ ਬਣਾਉਂਦਾ। ਅੱਛਾ ਜੀ, ਤੇ ਫਿਰ ਮੁੜ ਕੇ ਬਾਅਦ 'ਚ ਮੈਂ ਕਿਹਾ ਚਲੋ ਕੰਮ ਦੇ ਨਾਲ ਨਾਲ, ਸ਼ੌਂਕ ਦੇ ਨਾਲ ਕੰਮ ਵੀ ਕੀਤਾ ਜਾਵੇ, ਵਿਹਲੇ ਹੈਗੇ ਹਾਂ ਜੀ। ਤੇ ਫਿਰ ਉਹ ਚੱਕਰ ਇਹੋ ਹੀ ਪੈ ਗਿਆ ਕਿ ਗੁੱਡੀ ਦੇ ਚੱਕਰ 'ਚ ਆ ਗਏ। ਤੇ ਰੋਜ਼ ਦੀ ਕਿੰਨੀ ਕੁ ਗੁੱਡੀ ਬਣਾ ਲੈਂਦੇ ਭਾਅ ਜੀ? ਗੁੱਡੀ ਜੇ ਤਾਂ ਛੋਟੀ ਬਣਾਈਏ ਪੌਣੀ ਸਾਈਜ਼ ਦੀ, ਫਿਰ 300 ਪੀਸ ਬਣ ਜਾਂਦਾ ਜੇ। ਅੱਛਾ ਜੀ, ਤੇ ਜੇ ਇਹ ਬਣਾਈਏ, ਇਹ ਸਾਡੇ ਸਾਰੇ ਮਾਹੀ ਬਣਦੇ 20 ਪੀਸ ਆਹ ਵਾਲੇ ਵੱਡੇ ਪੀਸ। ਤਾਂ ਤੁਸੀਂ ਵੇਖੋ ਕਿ ਆਪਣੇ ਘਰ ਦੇ ਵਿੱਚ ਅੱਡਾ ਚਲਾਉਂਦੇ ਨੇ, ਤਾਂ ਤੁਸੀਂ ਦੇਖੋ ਬਾਖੂਬੀ ਖੂਬਸੂਰਤੀ ਦੇ ਨਾਲ ਉਹਨਾਂ ਵੱਲੋਂ ਪਤੰਗਾਂ ਤਿਆਰ ਕੀਤੀਆਂ ਜਾਂਦੀਆਂ। ਤਾਂ ਅਸੀਂ ਦੱਸ ਰਹੇ ਹਾਂ ਕਿ ਅੰਮ੍ਰਿਤਸਰ ਦਾ ਇੱਕ ਸ਼ਖਸ ਹੈ ਵਿਕਰਮ, ਤਾਂ ਨੋਟਬੰਦੀ ਜਦੋਂ ਹੋਈ ਉਸ ਵੇਲੇ ਕਾਫੀ ਇਹਨਾਂ ਦਾ ਨੁਕਸਾਨ ਹੋਇਆ, ਲੇਕਿਨ ਨੋਟਬੰਦੀ ਤੋਂ ਘਬਰਾਏ ਨਹੀਂ, ਅਤੇ ਉਸ ਤੋਂ ਬਾਅਦ ਉਹਨਾਂ ਸੋਚਿਆ ਕਿ ਉਹ ਪਤੰਗਾਂ ਦਾ ਸ਼ੌਂਕ ਰੱਖਦੇ ਸਨ, ਗੁੱਡੀ ਉਡਾਉਣ ਦਾ ਸ਼ੌਂਕ ਰੱਖਦੇ ਸਨ, ਅਤੇ ਇੱਕ ਦਿਨ ਉਹਨਾਂ ਨੇ ਗੁੱਡੀ ਬਣਾਈ, ਅਤੇ ਉਸ ਤੋਂ ਬਾਅਦ ਲੋਕਾਂ ਨੇ ਉਹਨਾਂ ਦੀ ਗੁੱਡੀ ਮੰਗਣੀ ਸ਼ੁਰੂ ਕੀਤੀ, ਅਤੇ ਉਸ ਤੋਂ ਬਾਅਦ ਅੱਜ ਆਲਮ ਇਹ ਹੈ ਕਿ ਕਾਈਟ ਕਿੰਗ ਦੇ ਨਾਮ ਦੇ ਨਾਲ ਜਾਣੇ ਜਾਂਦੇ ਨੇ ਅੰਮ੍ਰਿਤਸਰ ਦੇ ਵਿਕਰਮ। ਤਾਂ ਇਹਨਾਂ ਨੇ ਅੰਮ੍ਰਿਤਸਰ 'ਚ ਹੀ ਨਹੀਂ ਬਲਕਿ
ਜਿੱਥੇ ਜਿੱਥੇ ਵੀ ਦੁਨੀਆ ਭਰ ਦੇ ਵਿੱਚ ਪੰਜਾਬੀ ਮੂਲ ਦੇ ਲੋਕ ਰਹਿੰਦੇ ਨੇ ਉੱਥੇ ਇਹਨਾਂ ਦੀ ਗੁੱਡੀ ਜਾਂਦੀ ਹੈ। ਤਾਂ ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਪਤੰਗਾਂ ਦਾ ਨਿਰਮਾਣ ਕੀਤਾ ਜਾਂਦਾ ਹੈ, ਗੁੱਡੀਆਂ ਗੁੱਡੇ ਅਤੇ ਕਿਸ ਤਰੀਕੇ ਨਾਲ ਕਾਗਜ਼ ਲੱਗਦਾ ਹੈ, ਤਾਂ ਉਸ ਦੀ ਤਸਵੀਰ ਦਿਖਾਈ ਹੈ ਅਤੇ ਤੁਸੀਂ ਦੇਖੋ ਕਿੱਡੇ ਕਿੱਡੇ ਵੱਡੇ ਵੱਡੇ ਜਿਹੜੇ ਗੁੱਡੇ ਨੇ ਉਹ ਉੱਥੇ ਤੁਹਾਨੂੰ ਨਜ਼ਰ ਆਉਣਗੇ ਔਰ 300 ਰੁਪਏ ਦਾ ਇੱਕ ਗੁੱਡਾ ਤਿਆਰ ਕਰਦੇ ਨੇ। ਤਾਂ ਕੁਛ ਇੱਕ ਹੋਰ ਵੀ ਗੱਲਬਾਤ ਸਾਂਝੀ ਕਰਾਂਗੇ ਭਾਈ ਸਾਹਿਬ। ਇੱਕ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਜਿਹੜਾ ਇੱਕ ਚਾਈਨਾ ਡੋਰ ਦਾ ਟਰੈਂਡ ਆ ਗਿਆ ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ ਨਿੱਜੀ ਤੌਰ ਦੇ ਉੱਤੇ, ਔਰ ਖਾਸ ਕਰਕੇ ਜਿਹੜੇ ਗੁੱਡੇ ਜਿਹੜੇ ਨੇ ਕਿਆ ਚਾਈਨਾ ਡੋਰ ਨਾਲ ਹੀ ਉੱਡ ਸਕਦੇ? ਚਾਈਨਾ ਡੋਰ ਤਾਂ ਵੈਸੇ ਤੁਹਾਨੂੰ ਬੰਦ ਹੋਣੀ ਚਾਹੀਦੀ ਹੈ। ਚਾਈਨਾ ਡੋਰ ਦਾ ਤੁਹਾਨੂੰ ਪਤਾ ਪਿੱਛੇ ਕੇਸ ਕਿੰਨੇ ਆ ਗਏ ਹੁਣ ਇੱਕਦਮ, ਤੇ ਜੇ ਗੱਲ ਕੀਤੀ ਜਾਵੇ ਵੱਡੇ ਗੁੱਡੇ ਦੀ ਤੇ ਵੱਡਾ ਗੁੱਡਾ ਚਾਈਨਾ ਤੋਂ ਬਿਨਾਂ ਨਹੀਂ ਉੱਡ ਸਕਦਾ। ਅੱਛਾ ਜੀ, ਠੀਕ ਹੈ। ਤੇ ਉਹ ਚਾਈਨਾ ਤੁਹਾਨੂੰ ਪਤਾ ਹਰ ਘਰ 'ਚ ਹੈਗੀ ਹੈ, ਉਹ ਬੰਦ ਵੀ ਨਹੀਂ ਹੋਣੀ। ਉਸ ਗੌਰਮੈਂਟ ਚਾਹੇਗੀ ਤੇ ਉਹ ਬੰਦ ਹੋਣੀ ਹੈ, ਉਸ ਤਰ੍ਹਾਂ ਨਹੀਂ ਹੋਣੀ ਕਿਉਂਕਿ ਹੱਥ ਸਭ ਦੇ ਰਲੇ ਹੁੰਦੇ ਅੱਜ ਕੱਲ੍ਹ, ਸਿੱਧਾ ਹੀ ਮੁੱਦਾ ਵਾ ਜੀ ਬਿਲਕੁਲ। ਤੇ ਦੇਖ ਵੀ ਰਹੀ ਹੈ। ਤੇ ਭਾਈ ਸਾਹਿਬ ਇਹ ਜਿਹੜਾ ਫੋਰਨ 'ਚ ਗੁੱਡਾ ਜਾਂਦਾ ਉਹ ਵੱਡਾ ਜਾਂਦਾ ਛੋਟਾ ਜਾਂਦਾ? ਨਹੀਂ, ਉਹਦਾ ਸਾਇਜ਼ ਹੈਗਾ ਜੀ ਆਪਣਾ 1.5 ਤਾ ਤੱਕ 1.5-3 ਤਾ ਤੱਕ। ਇਹ ਵਾਲਾ ਜਿਹੜਾ ਗੁੱਡਾ ਉਹ ਜਾਂਦਾ, ਇਹ ਗੁੱਡਾ ਜਿਹੜਾ ਕਿਹੜਾ, ਇਹ ਸਾਇਜ਼ ਦਾ ਜਾਂਦਾ ਜੀ? ਦਿਖਾਓਗੇ ਸਾਇਜ਼? ਇਹ ਸਾਇਜ਼ 1.5 ਤਾ ਤੱਕ। ਅੱਛਾ, ਇਹ ਗੁੱਡੀ ਜਾਂਦੀ ਉੱਥੇ, ਉੱਥੇ ਵੱਡੀ ਗੁੱਡੀ ਨਹੀਂ ਜਾਂਦੀ? ਉਹਦੇ 'ਚ ਆਪਾਂ ਕੀ ਕਰਦੇ ਹਾਂ, ਉਹ ਆਮ ਡੋਰ 'ਤੇ ਢੋਂਦੇ ਆ, ਇਹਦੀ ਜਿਹੜੀ ਕਮਾਨ ਹੁੰਦੀ ਇਹਦੇ ਠੱਡਾ ਹੁੰਦਾ ਨਾ, ਉਹਨੂੰ ਹੋਰ ਟਾਈਡ ਕਰ ਦਿੰਦੇ ਹਾਂ। ਅੱਛਾ ਜੀ। ਅਤੇ ਜਿਹੜਾ ਇੱਥੇ ਚਾਈਨਾ 'ਚ ਉੱਡਦਾ ਵਾ, ਚਾਈਨਾ ਦੀ ਡੋਰ ਦੇ ਹਿਸਾਬ ਨਾਲ ਫਿਰ ਨਰਮ ਰੱਖਦੇ ਹਾਂ ਆਪਾਂ। ਅੱਛਾ ਜੀ। ਉਹ ਥੋੜ੍ਹੇ ਫਿਰ ਥੋੜ੍ਹਾ ਨਰਮ ਰੱਖ ਲੈਂਦੇ ਹਾਂ ਉਸ ਹਿਸਾਬ ਨਾਲ, ਹਵਾ ਦੇ ਹਿਸਾਬ ਨਾਲ ਬਿਲਕੁਲ। ਉੱਥੇ ਹਵਾਵਾਂ ਹੁੰਦੀਆਂ ਤੇਜ਼, ਸਾਨੂੰ ਕਰਨਾ ਪੈਂਦਾ ਟਾਈਟ। ਇਹ ਚੀਜ਼ ਹੁੰਦੀ। ਅੱਛਾ, ਉਹਨਾਂ ਵਾਸਤੇ ਵੱਖਰੀ ਤਰੀਕੇ ਦੀ ਗੁੱਡੀ ਤਿਆਰ? ਉਹਨਾਂ ਲਈ ਥੋੜ੍ਹੀ ਮਤਲਬ ਹੈਵੀ ਰੱਖਦੇ ਹਾਂ ਆਪਾਂ, ਅਤੇ ਇੱਥੇ ਨਰਮ ਰੱਖਦੇ ਹਾਂ। ਨਰਮ ਰੱਖਦੇ? ਹਾਂਜੀ। ਕਿ ਮਤਲਬ ਇੱਥੇ ਹਵਾਵਾਂ ਦਾ ਪ੍ਰੋਬਲਮ ਹੈ ਨਾ, ਹਵਾਵਾਂ ਘੱਟ ਹੈਗੀਆਂ ਉੱਥੇ, ਹਵਾਵਾਂ ਓਵਰ ਹੈਗੀਆਂ। ਓਵਰ ਹੈ? ਹਾਂਜੀ। ਤਾਂ ਕਿਹੜੀ ਕੰਟਰੀ 'ਚ ਸਭ ਤੋਂ ਔਖੀ ਜਿਹੜੀ ਗੁੱਡੀ ਉਡਾਉਣੀ ਹੁੰਦੀ ਹੈ ਜੀ? ਔਖੀ ਸਾਰੀਆਂ 'ਤੇ ਹਵਾ ਤੇਜ਼ ਹੈ ਟੋਟਲੀ, ਉੱਥੇ ਮਤਲਬ ਪਤੰਗ ਜ਼ਿਆਦਾ ਉੱਡਦੀ ਹੈ ਉੱਥੇ, 5.5-6 ਗਿੱਠੀ ਇਹ ਚੀਜ਼ਾਂ ਜ਼ਿਆਦਾ ਉੱਡਦੀਆਂ ਉੱਥੇ। ਅਤੇ ਆਈਸਲੈਂਡ ਵਗੈਰਾ 'ਚ? ਆਈਸਲੈਂਡ 'ਚ ਵੀ ਉੱਡਦੀ ਹੈ, ਨਿਊਯਾਰਕ ਵੀ ਉੱਡਦੀ ਹੈ, ਕੈਨੇਡਾ 'ਚ ਵੀ ਉੱਡਦੀ ਹੈ, ਅਤੇ ਫਰਾਂਸ ਦੇ ਵਿੱਚ ਮਤਲਬ ਇਹਨਾਂ ਸਾਰਿਆਂ ਦੇ ਕਲੱਬ ਹੈਗੇ ਨੇ। ਜਿਵੇਂ ਵੀ ਸਰਚ ਕਰੋਗੇ ਨਾ ਨਿਊਯਾਰਕ ਆਈਡ ਫਲਾਇੰਗ, ਇਸ ਤਰ੍ਹਾਂ ਕਲੱਬ ਹੈਗੇ ਇਹਨਾਂ ਦੇ, ਫਰਾਂਸ ਆਈਡ ਕਲੱਬ, ਇਸ ਤਰ੍ਹਾਂ ਸਾਰੇ। ਅਤੇ ਤੁਹਾਡੇ ਕੋਲ ਉੱਥੋਂ ਜਿਹੜੇ ਲੋਕ ਔਡਰ ਕਰ ਦਿੰਦੇ? ਹਾਂਜੀ, ਉਹ ਮੈਨੂੰ ਔਡਰ ਕਰ ਦਿੰਦੇ ਆ ਅਤੇ ਫਿਰ ਮੈਂ ਉਹਨਾਂ ਨੂੰ ਬਣਾ ਕੇ ਅਤੇ ਰਿਟਰਨ ਕਰ ਦਿੰਦਾ, ਉਹਨਾਂ ਨੂੰ ਭੇਜ ਦਿੰਦਾ। ਅਤੇ ਫਿਰ ਸਾਰਾ ਸਾਲ ਗੁੱਡੀ ਬਣਾਉਂਦੇ ਜੀ? ਹਾਂਜੀ, ਸਾਰਾ ਸਾਲ, 3 ਮਹੀਨੇ ਬਾਹਰ ਦਾ, 3-4 ਮਹੀਨੇ ਬਾਹਰ ਦਾ ਕੰਮ ਹੋ ਜਾਂਦਾ, ਅਤੇ ਬਾਕੀ ਮੁੜ ਕੇ ਫਿਰ ਇੱਥੇ ਦੇ ਦੁਕਾਨਦਾਰਾਂ ਦੇ ਔਡਰ ਹੋ ਜਾਂਦੇ ਸ਼ੁਰੂ, ਅਤੇ ਫਿਰ ਉਹਨਾਂ ਦਾ ਕੰਮ ਸ਼ੁਰੂ ਕਰ ਦਈਦਾ, ਸਟੋਕ ਕਰਨਾ ਸ਼ੁਰੂ ਕਰ ਦਈਦਾ। ਤਾਂ ਬਿਲਕੁਲ, ਅੱਜ ਤੁਹਾਨੂੰ ਅਸੀਂ ਮਿਲਾਇਆ ਕਿ ਅੰਮ੍ਰਿਤਸਰ ਦੇ ਇੱਕ ਨੌਜਵਾਨ ਨਾਲ ਜਿਹਦਾ ਨਾਮ ਵਿਕਰਮ ਸਿੰਘ ਹੈ ਅਤੇ ਉਹ ਕਾਈਟ ਬਣਾਉਣ ਦਾ ਕੰਮ ਕਰਦੇ ਨੇ, ਤਾਂ ਕਾਈਟ ਕਿੰਗ ਦੇ ਨਾਮ ਨਾਲ ਜਾਣੇ ਜਾਂਦੇ। ਭਾਅ ਜੀ ਕਿੱਦਾਂ ਲੱਗਦਾ ਜਦੋਂ ਕਾਈਟ ਕਿੰਗ ਕਹਿੰਦੇ ਲੋਕੀ? ਬਹੁਤ ਵਧੀਆ ਲੱਗਦਾ, ਜ਼ਿਆਦਾ ਮੈਨੂੰ ਜ਼ਿਆਦਾ ਕਹਿੰਦੇ ਸਟਾਰ। ਹਾਂ, ਕਾਈਟ ਸਟਾਰ, ਕਾਈਟ ਸਟਾਰ, ਵਿਕਰਮ ਸਟਾਰ। ਹਾਂ, ਸਟਾਰ ਕਾਈਟ ਤਾਂ ਮਸ਼ਹੂਰ ਆ, ਲੋਗੋ ਲੱਗਾ ਮੇਰਾ, ਬਿਲਕੁਲ ਮੈਨੂੰ ਸਟਾਰ ਹੀ ਕਹਿੰਦੇ ਆ ਵਿਕਰਮ ਨਾਮ, ਕਈ ਨੇ ਮੈਨੂੰ ਬਾਈ ਫੇਸ ਵੀ ਨਹੀਂ ਜਾਣਦੇ। ਹਾਂਜੀ, ਸਟਾਰ ਕਾਈਟ ਦੇ ਹਿਸਾਬ ਤੁਹਾਡੇ ਥਰੂ ਮੈਨੂੰ ਜਾਣ ਲੱਗ ਪਏ, ਨਹੀਂ ਤਾਂ ਮੈਨੂੰ ਉਤਰਾ ਬਾਈ ਫੇਸ ਕਦੇ ਨਹੀਂ ਕਹਿਣੇ। ਚਲੋ, ਚੰਗੀ ਗੱਲ ਆ ਜੀ, ਅਸੀਂ ਪੰਜਾਬ ਦੀ ਕਵੀ ਆਰਟ ਨੂੰ ਦਿਖਾ ਰਹੇ ਹਾਂ। ਤਾਂ ਅਗਰ ਤੁਸੀਂ ਗੁੱਡੀ ਉਡਾਉਣ ਦੇ ਸ਼ੌਂਕ ਹੋ, ਤੁਹਾਨੂੰ ਪਤੰਗ ਉਡਾਉਣ ਦਾ ਬਹੁਤ ਸ਼ੌਂਕ ਹੈ, ਤਾਂ ਤੁਸੀਂ ਇੱਕ ਵਧੀਆ ਪਤੰਗ ਖਰੀਦਣਾ ਚਾਹੁੰਦੇ ਹੋ, ਤਾਂ ਅੰਮ੍ਰਿਤਸਰ ਦੇ ਵਿੱਚ ਇਹਨਾਂ ਪਤੰਗਾਂ ਨੂੰ ਤਿਆਰ ਕੀਤਾ ਜਾਂਦਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਦੀ ਪਤੰਗਾਂ ਇਕੱਲੇ ਅੰਮ੍ਰਿਤਸਰ 'ਚ ਨਹੀਂ ਬਲਕਿ ਦੁਨੀਆ ਭਰ ਦੇ ਵਿੱਚ ਜਾਂਦੇ ਨੇ। ਜਿੱਥੇ ਜਿੱਥੇ ਸਾਡੇ ਪੰਜਾਬੀ ਮੂਲ ਦੇ ਲੋਕ ਵੱਸਦੇ ਨੇ, ਖਾਸ ਕਰਕੇ ਅਮੈਰੀਕਾ, ਕੈਨੇਡਾ, ਇੰਗਲੈਂਡ, ਆਈਸਲੈਂਡ, ਫਿਨਲੈਂਡ ਵਕਨ ਦੀ ਕੰਟਰੀਆਂ ਦੇ ਵਿੱਚ ਇਹਨਾਂ ਦੀ ਗੁੱਡੀ ਜਾਂਦੀ ਹੈ, ਤਾਂ ਆਪਣੀ ਕਾਈਟ ਦੇ ਨਾਲ ਦੁਨੀਆ ਭਰ ਦੇ ਵਿੱਚ ਆਪਣੀ ਪਛਾਣ ਬਣਾਈ ਹੈ। ਤਾਂ ਤੁਹਾਨੂੰ ਦੱਸਿਆ ਹੈ ਕਿ ਕਿਵੇਂ ਉਹ ਇਸ ਕਾਈਟ ਨੂੰ ਤਿਆਰ ਕਰਦੇ ਨੇ। ਸਭ ਤੋਂ ਵੱਡੀ ਗੱਲ ਹੈ ਕਿ ਖੁਦ ਬਹਿ ਕੇ ਤਿਆਰ ਕਰਦੇ ਨੇ, ਆਪਣੇ ਘਰ ਦੇ ਵਿੱਚ ਇੱਕ ਛੋਟਾ ਜਿਹਾ ਅੱਡਾ ਚਲਾਉਂਦੇ ਨੇ, ਉਸ ਅੱਡੇ 'ਤੇ ਬਹਿ ਕੇ ਉਹ ਆਪਣਾ ਕੰਮ ਕਰਦੇ ਨਜ਼ਰ ਆ ਰਹੇ ਨੇ। ਤਾਂ ਉਮੀਦ ਕਰਦੇ ਹਾਂ ਕਿ ਹੋਰਨਾਂ ਦੇਸ਼ਾਂ 'ਚ ਵੀ ਜਾਏਗੀ, ਔਰ ਜਿੱਥੇ ਕਿ ਦੇਸ਼ ਦਾ ਅਤੇ ਸੂਬੇ ਦਾ ਨਾਮ ਜਿਹੜਾ ਹੈ ਇਸ ਨੌਜਵਾਨ ਵੱਲੋਂ ਰੋਸ਼ਨ ਕੀਤਾ ਜਾਏਗਾ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, ਗ੍ਰੇਟ ਪੰਜਾਬ ਟੀਵੀ, ਅੰਮ੍ਰਿਤਸਰ। 12 ਮਹੀਨੇ ਦੇ ਵਿੱਚ 16 ਮਹੀਨੇ ਦਾ ਕੰਮ ਹੈਗਾ, ਅਤੇ ਫਿਰ ਜਾ ਕੇ ਤਿਆਰ ਹੁੰਦੀਆਂ, ਅਤੇ ਫਿਰ ਵੀ ਨਹੀਂ ਪੂਰੀਆਂ ਹੁੰਦੀਆਂ।
ਪਿਆਰ ਦੀ ਦੱਸਾਂ ਕਿ ਸਾਡੀ ਹੈਗੀ ਹੈ ਕੁਆਲਿਟੀ ਥੋੜ੍ਹੀ ਮਤਲਬ ਹਾਈ ਲੈਵਲ ਦੀ, ਥੋੜ੍ਹੀ ਸਿਲਾਈ ਵਾਲੇ ਤੀਲੇ ਦੀ ਕੁਆਲਿਟੀ ਸਾਡੇ ਉਹ ਆਪਾਂ ਬਜਟ ਨੇ ਵੇਖ ਕੇ ਚੱਲਦੇ ਹਾਂ ਕਿ ਮਤਲਬ ਕੁਆਲਿਟੀ ਵਧੀਆ ਮਿਲੇ। ਮੈਂ ਨਾ ਕਰਦਾ ਸੀਗਾ ਸੁਨਹਿਰੇ ਦਾ ਕੰਮ ਸਟਾਰਟਿੰਗ, ਅਤੇ ਮੇਰਾ ਸਾਨੀਆ ਮਿਰਜ਼ਾ ਦਾ ਕੰਮ ਸੀ ਸੁਨਹਿਰੇ ਦਾ, ਅਤੇ ਮੁੜ ਕੇ ਇੱਕਦਮ ਨੋਟਬੰਦੀ ਹੋ ਗਈ ਅਤੇ ਬਿਲਕੁਲ ਕੰਮ ਠੱਪ ਹੀ ਹੋ ਗਿਆ, ਅਤੇ ਮੁੜ ਕੇ ਨੋਟਬੰਦੀ ਤੋਂ ਬਾਅਦ ਫਿਰ GST ਲੱਗ ਗਈ, ਕੰਮ ਹੋਰ ਬਿਲਕੁਲ ਠੱਪ ਹੋ ਗਿਆ। ਅਤੇ ਰੁਝਾਨ ਹੈਗਾ ਸੀ ਇੱਧਰ, ਮੈਨੂੰ ਸ਼ੌਂਕ ਸੀਗਾ ਗੁੱਡੀ ਦਾ ਉਡਾਉਣ ਦਾ, ਅਤੇ ਪੈਸੇ ਨਹੀਂ ਹੈਗੇ ਸੀ ਜੇਬ 'ਚ, ਸਿੱਧੀ ਗੱਲ ਮੈਂ ਤੁਹਾਨੂੰ ਦੱਸਾਂ ਪੈਸੇ ਨਹੀਂ ਹੈਗੇ, ਅਤੇ ਮੈਂ ਲੋਹੜੀ ਸੀ ਅਤੇ ਗੁੱਡੀ ਲੈਣ ਜਾਣਾ ਸੀ, ਗੁੱਡੀ ਲੈਣ ਜਾਣਾ ਸੀ ਅਤੇ ਹੁਣ ਅਗਲੇ ਨੇ ਕਹਿਣਾ ਸੀ ਪੈਸੇ ਰੱਖ, ਅਤੇ ਫਿਰ ਮੇਰੇ ਕੋਲ ਤੀਲਾ ਪਿਆ ਸੀਗਾ ਥੋੜ੍ਹਾ ਜਿਹਾ ਅਵਾਂਸ ਦਾ, ਅਤੇ ਮੈਂ ਫਿਰ ਆਪਣੇ ਲਈ ਗੁੱਡੀਆਂ ਬਣਾਈਆਂ। ਆਪਣਾ UK, ਫਰਾਂਸ, ਆਸਟ੍ਰੇਲੀਆ, ਮਤਲਬ ਲਗਭਗ ਸਾਰੀਆਂ ਕੰਟਰੀਆਂ 'ਚ, USA 'ਚ ਵੀ ਗਈਆਂ ਨੇ, ਮਤਲਬ ਹੁਣ ਵੀ ਅੱਗੇ ਵੀ ਆਰਡਰ ਹੈਗੇ ਨੇ, ਹੁਣ ਲੋਹੜੀ ਤੋਂ ਬਾਅਦ ਉਹਨਾਂ ਦਾ ਕੰਮ ਸ਼ੁਰੂ ਹੋ ਜਾਣਾ, ਹੁਣ ਲੋਹੜੀ ਦਾ ਇੱਥੇ ਕੰਮ ਕਰ ਰਹੇ ਹਾਂ ਅਤੇ 6 ਮਹੀਨੇ ਉੱਧਰ ਦਾ, 6 ਮਹੀਨੇ ਇੱਧਰ ਦਾ। ਪਤੰਗ ਹੈਗੀ ਜੀ ਇਹ ਹੈਗੀ 12 ਗਿੱਠੀ, ਇਹ ਇੱਥੇ ਘੱਟੋ ਘੱਟ ਵੀ 4 ਪਤੰਗਾਂ ਨੂੰ 2 ਦਿਨ ਲੱਗਦੇ ਆ, ਅਤੇ ਫਿਰ ਜਾ ਕੇ ਤਿਆਰ ਹੁੰਦੀਆਂ ਵਾ। ਇਹ ਖਰਚਾ ਇਹ ਤੋਂ ਤੁਸੀਂ ਲਾ ਲਓ 2 ਬੰਦੇ ਲੱਗੇ 4 ਦਿਨਾਂ ਦੇ ਵਿੱਚ, 500-500 ਰੁਪਈਆ ਤਾਂ ਬੰਦੇ ਨੂੰ ਚਾਹੀਦਾ ਹੀ ਹੈ, ਅਤੇ ਕਹਿਣ ਦਾ ਮਤਲਬ ਕਿ 2000 ਰੁਪਈਆ ਖਰਚਾ ਆ ਹੀ ਜਾਂਦਾ 4 ਪਤੰਗਾਂ ਦੇ। ਪੰਜਾਬ ਦੇ ਵਿੱਚ ਲੋਹੜੀ ਦਾ ਤਿਉਹਾਰ ਬੜੇ ਹੀ ਧੂਮਧਾਮ ਨਾਲ ਜੋ ਮਨਾਇਆ ਜਾਂਦਾ, ਉੱਥੇ ਤੁਹਾਡੀ ਗੱਲ ਕਰੀਏ ਕਿ ਜੇ ਅੱਜ ਤੁਹਾਨੂੰ ਲੈ ਕੇ ਅੰਮ੍ਰਿਤਸਰ ਦੇ ਵਿੱਚ ਇੱਕ ਗੁੱਡੀਆਂ ਦੀ ਦੁਕਾਨ 'ਤੇ ਜੇ ਗੱਲ ਕਰੀਏ, ਲੋਹੜੀ ਦਾ ਤਿਉਹਾਰ ਉਹਨੂੰ ਇੱਕ ਗੁੱਡੀਆਂ ਦਾ ਤਿਉਹਾਰ ਵੀ ਜਿਹੜਾ ਕਿਹਾ ਜਾਂਦਾ, ਉਹ ਜਿਹੜੀ ਗੁੱਡੀ ਹੈ ਜਾਂ ਵੱਡੇ ਵੱਡੇ ਗੁੱਡੇ ਨੇ ਕਿਵੇਂ ਤਿਆਰ ਹੁੰਦੇ ਨੇ, ਸਾਡੇ ਨਾਲ ਮੌਜੂਦ ਨੇ ਵਿਕਰਮਜੀਤ ਸਿੰਘ ਜੋ ਇਹਨਾਂ ਦਾ ਕੰਮ ਕਰਦੇ ਗੁੱਡੀਆਂ ਦਾ, ਗੱਲ ਕਰਾਂਗੇ ਜੀ। ਵਿਕਰਮ ਜੀ ਸਵਾਗਤ ਹੈ ਜਗਬਾਣੀ ਟੀਵੀ ਤੇ। ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ। ਪਹਿਲ ਦੀ ਧਰਤੀ ਤੇ ਮੈਂ ਪੁੱਛਾਂਗਾ ਕਿ ਜਿਹੜੀਆਂ ਗੁੱਡੀਆਂ ਨੇ ਜਾਂ ਗੁੱਡੇ ਨੇ ਕਿਵੇਂ ਤਿਆਰ ਕਰਦੇ ਹੋ, ਕਿੰਨਾ ਕੁ ਸਮਾਂ ਲੱਗਦਾ? ਸਮਾਂ ਤੇ ਬਹੁਤ ਲੱਗਦਾ ਜੀ, ਤੁਸੀਂ ਵੇਖ ਹੀ ਲਿਆ ਵਾ ਮੇਰੀ ਕਿੰਨੀ ਮਿਹਨਤ ਹੁੰਦੀ ਆ, ਕੱਲੇ ਕੱਲੇ ਤੀਲੇ ਨੂੰ ਸਿੱਧਾ ਕਰਨਾ ਪੈਂਦਾ ਵਾ, ਤੇ ਕਮਾਨ ਛਿੱਲ ਕੇ ਲਾਉਣੀ ਪੈਂਦੀ ਆ, ਤੇ ਸਾਰਾ ਕੁਝ ਤੁਸੀਂ ਵੇਖ ਹੀ ਲਿਆ ਵਾ। ਪੰਜਾਬ ਦੇ ਵਿੱਚ ਲੋਹੜੀ ਦਾ ਤਿਉਹਾਰ ਜੋ ਆ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ, ਜੇ ਗੱਲ ਕਰੀਏ ਲੋਹੜੀ ਦੀ ਤੇ ਲੋਹੜੀ ਨੂੰ ਗੁੱਡੀਆਂ ਦਾ ਤਿਉਹਾਰ ਵੀ ਜੋ ਕਿਹਾ ਜਾਂਦਾ, ਅੱਜ ਅਸੀਂ ਤੁਹਾਨੂੰ ਲੈ ਕੇ ਆਏ ਇੱਕ ਗੁੱਡੀਆਂ ਦੀ ਦੁਕਾਨ ਤੇ, ਤੇ ਦਿਖਾਉਂਦੇ ਆ ਕਿਵੇਂ ਜੋ ਗੁੱਡੀਆਂ ਤਿਆਰ ਹੁੰਦੀਆਂ ਨੇ। ਤੁਸੀਂ ਮੇਰੇ ਪਿੱਛੇ ਵੇਖ ਸਕਦੇ ਜੋ ਵੱਡੀਆਂ ਵੱਡੀਆਂ ਪਤੰਗਾਂ ਨੇ, ਤੁਸੀਂ ਦੇਖ ਸਕਦੇ ਕਿਵੇਂ ਕਿੱਡੇ ਹੀ ਵਧੀਆ ਤਰੀਕੇ ਨਾਲ ਜੋ ਆ ਤਿਆਰ ਕੀਤੀ ਗਈ ਆ, ਤੇ ਜਿਨ੍ਹਾਂ ਵੱਲੋਂ ਤਿਆਰ ਕੀਤੀ ਗਈ ਆ ਉਹ ਵੀ ਮੇਰੇ ਨਾਲ ਮੌਜੂਦ ਨੇ, ਵਿਕਰਮਜੀਤ ਸਿੰਘ, ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ ਕਿਵੇਂ ਜੋ ਆ ਗੁੱਡੀਆਂ ਤਿਆਰ ਹੁੰਦੀਆਂ ਨੇ। ਜੀ ਵਿਕਰਮ ਜੀ ਸਵਾਗਤ ਹੈ ਜਗਬਾਣੀ ਟੀਵੀ। ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ ਜੀ, ਆਇਆਂ ਨੂੰ ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਮਹੀਨੇ ਦੇ ਵਿੱਚ 16 ਮਹੀਨੇ ਦਾ ਕੰਮ ਹੈਗਾ, ਤੇ ਫਿਰ ਜਾ ਕੇ ਤਿਆਰ ਹੁੰਦੀਆਂ, ਤੇ ਫਿਰ ਵੀ ਨਹੀਂ ਪੂਰੀਆਂ ਹੁੰਦੀਆਂ, ਫਿਰ ਵੀ ਸ਼ੋਰਟੇਜ ਹੋ ਜਾਂਦੀ ਆ। ਕੀ ਕਾਰਨ ਹੈ ਜੀ, ਕਿਉਂ ਨਹੀਂ ਪੂਰੀਆਂ ਹੁੰਦੀਆਂ, ਕਿਉਂ ਸ਼ੋਰਟੇਜ ਹੋ ਜਾਂਦੀ ਆ? ਪਹਿਲੀ ਗੱਲ ਤੇ ਜਿਹੜੀ ਆ ਤਿਆਰ ਹੁੰਦੀ ਗੁੱਡੀ ਕਿੰਨੇ ਰੁਪਏ ਚ ਤੁਹਾਨੂੰ ਪੈ ਜਾਂਦੀ? ਦੇਖੋ ਤਿਆਰ ਦੀ ਦੱਸਾਂ ਕਿ ਸਾਡੀ ਹੈਗੀ ਹੈ ਕੁਆਲਿਟੀ ਥੋੜ੍ਹੀ ਮਤਲਬ ਹਾਈ ਲੈਵਲ ਦੀ, ਥੋੜ੍ਹੀ ਸਿਲਾਈ ਵਾਲੇ ਤੀਲੇ ਦੀ ਕੁਆਲਿਟੀ ਸਾਡੇ ਉਹ ਆਪਾਂ ਬਜਟ ਨੇ ਵੇਖ ਕੇ ਚੱਲਦੇ ਹਾਂ ਕਿ ਮਤਲਬ ਕੁਆਲਿਟੀ ਵਧੀਆ ਮਿਲੇ, ਅਤੇ ਉਸ ਹਿਸਾਬ ਨਾਲ ਫਿਰ ਲਿਮਿਟ 'ਚ ਬਣਦੀ ਹੈ, ਤਾਂ ਕਰਕੇ ਛੋਟਾ ਜਿਹਾ ਹੋ ਜਾਂਦੀ ਗੁੱਡੀ ਦੀ, ਇਹ ਚੱਕਰ ਆ, ਅਤੇ ਜਿੰਨੀਆਂ ਵੀ ਬਣਦੀਆਂ ਵਾ ਮਤਲਬ ਹੱਥੋ ਹੱਥ ਸ਼ਾਮ ਨੂੰ ਵਿਕ ਜਾਂਦੀਆਂ ਵਾ। ਪਹਿਲਾਂ ਤਾਂ ਮੈਂ ਚਾਹਾਂਗਾ ਤੁਸੀਂ ਆਪਣੇ ਵੱਲੋਂ ਥੋੜ੍ਹੀ ਝਾਤ ਪਾ ਦਿਓ ਜਿਹੜੇ ਦਰਸ਼ਕ ਦੇਖ ਰਹੇ ਨੇ, ਪਹਿਲਾਂ ਤੁਸੀਂ ਕੀ ਕੰਮ ਕਰਦੇ ਸੀ ਅਤੇ ਕਿਵੇਂ ਜੋ ਆ ਗੁੱਡੀਆਂ ਦੇ ਕੰਮ ਦੇ ਵਿੱਚ ਪਏ? ਮੈਂ ਨਾ ਕਰਦਾ ਸੀਗਾ ਸੁਨਹਿਰੇ ਦਾ ਕੰਮ ਸਟਾਰਟਿੰਗ, ਅਤੇ ਮੇਰਾ ਸਾਨੀਆ ਮਿਰਜ਼ਾ ਦਾ ਕੰਮ ਸੀ ਸੁਨਹਿਰੇ ਦਾ,
ਤੇ ਮੁੜ ਕੇ ਇੱਕਦਮ ਨੋਟਬੰਦੀ ਹੋ ਗਈ ਤੇ ਬਿਲਕੁਲ ਕੰਮ ਠਾਪੀ ਹੋ ਗਿਆ ਤੇ ਮੁੜ ਕੇ ਨੋਟਬੰਦੀ ਤੋਂ ਬਾਅਦ ਫਿਰ GST ਲੱਗ ਗਈ ਕੰਮ ਹੋਰ ਬਿਲਕੁਲ ਠੱਪ ਹੋ ਗਿਆ ਤੇ ਰੁਝਾਨ ਹੈਗਾ ਸੀ ਇੱਧਰ ਮੈਨੂੰ ਸ਼ੌਂਕ ਸੀਗਾ ਗੁੱਡੀ ਦਾ ਉਡਾਉਣ ਦਾ ਤੇ ਪੈਸੇ ਨਹੀਂ ਹੈਗੇ ਸੀ ਜੇਬ 'ਚ ਸਿੱਧੀ ਗੱਲ ਮੈਂ ਤੁਹਾਨੂੰ ਦੱਸਾਂ ਪੈਸੇ ਨਹੀਂ ਹੈਗੇ ਤੇ ਮੈਂ ਲੋਹੜੀ ਸੀ ਤੇ ਗੁੱਡੀ ਲੈਣ ਜਾਣਾ ਸੀ ਗੁੱਡੀ ਲੈਣ ਜਾਣਾ ਸੀ ਤੇ ਹੁਣ ਅਗਲੇ ਨੇ ਕਹਿਣਾ ਸੀ ਪੈਸੇ ਰੱਖ ਤੇ ਫਿਰ ਮੇਰੇ ਕੋਲ ਤੀਲਾ ਪਿਆ ਸੀਗਾ ਥੋੜ੍ਹਾ ਜਿਹਾ ਅਵਾਂਸ ਦਾ ਤੇ ਮੈਂ ਫਿਰ ਆਪਣੇ ਲਈ ਗੁੱਡੀਆਂ ਬਣਾਈਆਂ ਉਸ ਤੋਂ ਬਾਅਦ ਗੁਆਂਢੀਆਂ ਨੇ ਵੀ ਕਿਹਾ ਮੈਨੂੰ ਵੀ ਦਿਓ ਭਾਅ ਜੀ ਗੁੱਡੀ ਵਧੀਆ ਹੈਗੀ ਹੈ ਗੁੱਡੀ ਇਸ ਤਰ੍ਹਾਂ ਹੀ ਮਤਲਬ ਰੁਝਾਨ ਸ਼ੁਰੂ ਹੋ ਗਿਆ ਅਤੇ ਵਧੀਆ ਕੰਮ ਅੱਜ ਮਹਾਰਾਜ ਦੀ ਕਿਰਪਾ ਵਾ ਧੰਨ ਧੰਨ ਰਾਮ ਗੁਰਦਾਸ ਗੁਰੂ ਜੀ ਦੀ ਉਹਨਾਂ ਨੇ ਮਿਹਰ ਕੀਤੀ ਹੈ ਸਾਰੀ ਉਹਨਾਂ ਦੀ ਸਦਕਾ ਹੀ ਮੈਂ ਇਸ ਟਾਈਮ ਇਸ ਲੈਵਲ 'ਤੇ ਪਹੁੰਚਿਆ ਵਾਂ ਜੇ ਅਸੀਂ ਗੱਲ ਕਰੀਏ ਗੁੱਡੀ ਦੀ ਤਾਂ ਤੁਹਾਡੀਆਂ ਜੋ ਗੁੱਡੀਆਂ ਨੇ ਕਿੱਥੋਂ ਤੱਕ ਜਾਂਦੀਆਂ ਨੇ ਕਿੰਨੀਆਂ ਕੁ ਜੋ ਫੇਮਸ ਗੱਲ ਕਰ ਲਈ ਆਪਣਾ UK ਫਰਾਂਸ ਆਸਟ੍ਰੇਲੀਆ ਮਤਲਬ ਲਗਭਗ ਸਾਰੀਆਂ ਕੰਟਰੀਆਂ 'ਚ USA 'ਚ ਵੀ ਗਈਆਂ ਨੇ ਮਤਲਬ ਹੁਣ ਵੀ ਅੱਗੇ ਵੀ ਆਰਡਰ ਹੈਗੇ ਨੇ ਹੁਣ ਲੋਹੜੀ ਤੋਂ ਬਾਅਦ ਉਹਨਾਂ ਦਾ ਕੰਮ ਸ਼ੁਰੂ ਹੋ ਜਾਣਾ ਹੁਣ ਲੋਹੜੀ ਦਾ ਇੱਥੇ ਕੰਮ ਕਰ ਰਹੇ ਹਾਂ ਅਤੇ 6 ਮਹੀਨੇ ਉੱਧਰ ਦਾ 6 ਮਹੀਨੇ ਇੱਧਰ ਦਾ ਅਤੇ ਆਹ ਕੰਮ ਆਪਾਂ ਕਰ ਰਹੇ ਹਾਂ ਵਧੀਆ ਮਤਲਬ ਰਿਸਪੋਂਸ ਵਧੀਆ ਵਾ ਅਤੇ ਜਿਹੜਾ ਵੀ ਇੱਕ ਵਾਰੀ ਗੁੱਡੀ ਲੈ ਜਾਂਦਾ ਵਾ ਮਤਲਬ ਦੁਬਾਰਾ ਟੁੱਟਦਾ ਨਹੀਂ ਗਾ ਇੱਥੇ ਹੀ ਰਹਿੰਦਾ ਵਾ ਜਿਹੜਾ ਗੁੱਡੀਆਂ ਤਿਆਰ ਕਰਦੇ ਜਿਹੜਾ ਪੇਪਰ ਯੂਜ ਕਰਦੇ ਇਹੀ ਪੇਪਰ ਜੋ ਆ ਜੋ ਬਾਹਰ ਗੁੱਡੀਆਂ ਜਾਂਦੀਆਂ ਉਸ 'ਤੇ ਲੱਗਦਾ ਜਾਂ ਕੁਛ ਫਰਕ ਹੈ ਨਹੀਂ ਕੁਛ ਹਲਕੀ ਕੁਆਲਿਟੀ ਵੀ ਯੂਜ ਕਰਦੇ ਨੇ ਪੇਪਰ ਅਸੀਂ ਕੁਆਲਿਟੀ ਵਧੀਆ ਕਰਦੇ ਹਾਂ ਖਟੀਮਾ ਦਾ ਵੀ ਯੂਜ ਕਰਦੇ ਹਾਂ ਇੰਪੋਰਟ ਵੀ ਕਰਾਉਂਦੇ ਹਾਂ ਆਪਾਂ ਬਾਹਰੋਂ ਮੇਡ ਇਨ UK ਦਾ ਵੀ ਆਉਂਦਾ ਸਾਡੇ ਕੋਲ ਪੇਪਰ ਮੇਡ ਇਨ ਫਰਾਂਸ ਦਾ ਵੀ ਆਉਂਦਾ ਵਾ ਮਤਲਬ ਵੱਖ ਵੱਖ ਤਰ੍ਹਾਂ ਦੇ ਪੇਪਰ ਸਾਡੇ ਕੋਲ ਆਉਂਦੇ ਆ ਜਿਹੜਾ ਬਾਹਰ ਵਾਸਤੇ ਬਣਾਉਣੇ ਮਾਲ ਉਹ ਥੋੜ੍ਹਾ ਭਾਰੇ ਪੇਪਰ 'ਚ ਆਪਾਂ ਯੂਜ ਕਰਦੇ ਹਾਂ ਕਿਉਂਕਿ ਉੱਥੇ ਹਵਾਵਾਂ ਹੁੰਦੀਆਂ ਓਵਰ ਓਵਰ ਹਵਾਵਾਂ ਦੇ ਹਿਸਾਬ ਨਾਲ ਉਹ ਚੀਜ਼ ਮਟੀਰੀਅਲ ਸਹੀ ਫਿਰ ਲਾਉਣਾ ਪੈਂਦਾ ਜੇ ਅਸੀਂ ਗੱਲ ਕਰੀਏ ਇੱਕ ਜਿੱਦਾਂ ਗੱਲ ਕਰ ਲੈਣਾ ਪਿੱਛੇ ਜੋ ਪਤੰਗ ਪਈ ਆ ਇਹ ਕਿੰਨੇ 'ਚ ਜਿਹੜੀ ਆ ਤਿਆਰ ਹੁੰਦੀ ਆ ਅਤੇ ਕਿੰਨਾ ਖਰਚੇ ਦੇ ਉੱਤੇ ਆਉਂਦਾ ਇਹ ਜਿਹੜੀ ਪਤੰਗ ਹੈਗੀ ਜੀ ਇਹ ਹੈਗੀ 12 ਗਿੱਠੀ ਇਹ ਇੱਥੇ ਘੱਟੋ ਘੱਟ ਵੀ 4 ਪਤੰਗਾਂ ਨੂੰ 2 ਦਿਨ ਲੱਗਦੇ ਆ ਅਤੇ ਫਿਰ ਜਾ ਕੇ ਤਿਆਰ ਹੁੰਦੀਆਂ ਵਾ ਜੇ ਇਹਦੇ ਮੀਨਾਕਾਰੀ ਤੁਸੀਂ ਵੇਖ ਸਕਦੇ ਕਿੰਨੀ ਵਧੀਆ ਹੋਈ ਹੈ ਡਿਜ਼ਾਇਨਿੰਗ ਕਿੰਨੀ ਵਧੀਆ ਹੋਈ ਹੈ ਇਹਨੂੰ ਟਾਈਮ ਲੱਗਦਾ ਵਾ ਅਤੇ ਜੇ ਗੱਲ ਗੁੱਡੀ ਕਰੀਏ ਗੁੱਡੀ ਦੀ ਗੱਲ ਕਰੀਏ ਗੁੱਡੀ ਥੋੜ੍ਹੀ ਛੇਤੀ ਬਣ ਜਾਂਦੀ ਆ ਅਤੇ ਥੋੜ੍ਹਾ ਉਹ 'ਚ ਪ੍ਰੋਡਕਸ਼ਨ ਵੀ ਨਿਕਲ ਜਾਂਦੀ ਆ ਇਹ 'ਚ ਖਰਚਾ ਕਿੰਨਾ ਆਉਂਦਾ ਜਿਹੜੀ ਆ ਪਤੰਗ ਤਿਆਰ ਇਹ ਖਰਚਾ ਇਹਤੋਂ ਤੁਸੀਂ ਲਾ ਲਓ 2 ਬੰਦੇ ਲੱਗੇ 4 ਦਿਨਾਂ ਦੇ ਵਿੱਚ 500-500 ਰੁਪਈਆ ਦੇ ਬੰਦੇ ਨੂੰ ਚਾਹੀਦਾ ਹੀ ਹੈ ਅਤੇ ਕਹਿਣ ਦਾ ਮਤਲਬ ਕਿ 2000 ਰੁਪਈਆ ਖਰਚਾ ਆ ਹੀ ਜਾਂਦਾ 4 ਪਤੰਗਾਂ ਦੇ ਗੱਲ ਕਰੀਏ ਕਿ ਰੁਝਾਨ ਦੀ ਪਹਿਲੇ ਨਾਲੋਂ ਹੁਣ ਕਿੰਨਾ ਕੁ ਜਿਹੜਾ ਆ ਕਰੇਜ਼ ਰਿਹਾ ਲੋਕਾਂ ਦੇ ਵਿੱਚ ਗੁੱਡੀਆਂ ਖਰੀਦਣ ਦਾ ਗੁੱਡੀਆਂ ਉਡਾਉਣ ਦਾ ਕਿਉਂਕਿ ਕਾਫੀ ਜਦੋਂ ਇੰਡੀਅਨ ਡੋਰ ਯੂਜ਼ ਹੁੰਦੀ ਸੀ ਪਹਿਲਾਂ ਤਾਂ ਬਹੁਤ ਹੁੰਦਾ ਸੀ ਪਤੰਗਬਾਜ਼ੀ ਕਰਦੇ ਸੀ ਲੋਕ ਪਰ ਹੁਣ ਜੋ ਹੁਣ ਕਿੰਨਾ ਕੁ ਰੁਝੇਵ ਜਿਹੜਾ ਉਹਨਾਂ ਦੇ ਰੁਝਾਨ ਜਿਹੜਾ ਨਾ ਹੁਣ ਵਧਿਆ ਵਾ ਇੱਕ ਕੋਵਿਡ ਕਰਕੇ ਕੋਵਿਡ ਦੇ ਵਿੱਚ ਲੋਕ ਸਾਰੇ ਵਿਹਲੇ ਸੀਗੇ ਫ੍ਰੀ ਸੀਗੇ ਅਤੇ ਉਹਨਾਂ ਨੂੰ ਕੋਈ ਕੰਮ ਨਹੀਂ ਸੀਗਾ ਅਤੇ ਹੁਣ ਘਰੋਂ ਬਾਹਰ ਵੀ ਨਹੀਂ ਜਾ ਸਕਦੇ ਸੀ ਮਾਂ ਪਿਓ ਜਾਣ ਨਹੀਂ ਦਿੰਦੇ ਸੀ ਬੱਚਿਆਂ ਨੂੰ ਉਹਨਾਂ ਨੂੰ ਗੁੱਡੀਆਂ ਦੇ ਕੇ ਉੱਤੇ ਤੋੜ ਦਿੰਦੇ ਸੀ ਠੀਕ ਹੈ ਅਤੇ ਉਹਦੇ ਤੋਂ ਕਰੇਜ਼ ਓਵਰ ਹੋਇਆ ਅੱਜ ਤੱਕ ਓਵਰ ਚੱਲ ਰਿਹਾ ਮਤਲਬ ਹਵਾ ਦੀ ਡੀਕ ਕਰਦੇ ਆ ਲੋਕ ਕਿ ਹਵਾ ਹੋਣੀ ਚਾਹੀਦੀ ਹੈ ਅਤੇ ਕੋਠੇ ਚੜ੍ਹ ਜਾਣਾ ਕਹਿਣ ਦਾ ਮਤਲਬ ਕਿ 3 ਗੁਣਾ ਕਰੇਜ਼ ਵਧਿਆ ਵਾ ਅਤੇ ਚਾਈਨੀਜ਼ ਡੋਰ ਕਰਕੇ ਵੱਡੀ ਗੁੱਡੀ ਦਾ ਕਰੇਜ਼ ਵੱਧ ਗਿਆ ਜੇ ਚਾਈਨੀਜ਼ ਨਾ ਹੋਵੇ ਤਾਂ ਵੱਡੀ ਗੁੱਡੀ ਨਾ ਹੋਵੇ ਛੱਤ 'ਤੇ ਜੇ ਆਹ ਵੱਡੀਆਂ ਪਤੰਗਾਂ ਆਪਾਂ ਕਹਿ ਰਹੇ ਹਾਂ ਚਾਈਨੀਜ਼ ਨਹੀਂ ਉੱਡਣੀਆਂ ਵਾ ਇਹ ਦੂਜੀ ਡੋਰ ਨਾਲ ਤਾਂ ਉੱਡਣ ਹੋ ਰਹੀਆਂ ਇਹ ਤਾਂ ਟੁੱਟ ਜਾਣੀਆਂ ਅਤੇ ਇਸ ਕਰਕੇ ਚਾਈਨਾ ਡੋਰ ਹੀ ਜ਼ਿਆਦਾ ਯੂਜ਼ ਕਰ ਲਏ ਲੋਕ ਅਤੇ ਆਮ ਡੋਰ ਦਾ ਇਹ ਕਿ ਗਰਾਊਂਡ ਦੀ ਸੀਮਤ ਰਹਿ ਗਈ ਹੈ ਜਿੱਥੇ ਪਲੇਅਰ ਚੰਗੇ ਡਾਉਂਦੇ ਆ ਜਿਨ੍ਹਾਂ ਨੇ ਆਪਸ 'ਚ ਪੇਚੇ ਕਰਨੇ ਮੋਰਨਿੰਗ ਟਾਈਮ ਗੇਮ ਹੁੰਦੀ ਹੈ ਉਹ ਉੱਥੇ ਚੱਲਦਾ ਪਿਆ ਸਾਰਾ ਕੁਛ ਪਰ ਸਰਕਾਰ ਵੱਲੋਂ ਤਾਂ ਚਾਈਨਾ ਡੋਰ ਬੈਨ ਲਗਾਇਆ ਗਿਆ ਜੀ ਦੇਖੋ ਤੁਹਾਨੂੰ ਵੀ ਪਤਾ ਵਾ ਸਭ ਕੁਝ ਹੋਣ ਡਿਆ ਹਰ ਕੋਠੇ 'ਤੇ ਚਾਈਨਾ ਦੇ ਗਈ ਹੈ ਹਰ ਕੋਠੇ 'ਤੇ ਅਤੇ ਕੋਈ ਬੰਦਾ ਇਹੋ ਜਿਹਾ ਨਹੀਂ ਹੈਗਾ ਕਿ ਜਿਹਦੇ ਕੋਲ ਚਾਈਨਾ ਨਹੀਂ ਹੈਗੀ ਠੀਕ ਹੈ ਉਹ ਤਾਂ ਗੌਰਮੈਂਟ ਨੂੰ ਚਾਹੀਦਾ ਕਿ ਅਣਦੇਖਾ ਨਾ ਕਰਨ ਮੈਂ ਕੱਲ੍ਹ ਹੀ ਖਬਰ ਵੇਖਣ ਡਿਆ ਸੀਗਾ ਇੱਕ ਮੁੰਡੇ ਦਾ ਗਲਾ ਵੱਢਿਆ ਗਿਆ ਤਰਨ ਤਾਰਨ ਰੋਡ 'ਤੇ ਅਤੇ ਇੱਕ ਤਾਂ ਮੈਂ ਇੱਕ ਰਿਕੁਐਸਟ ਕਰਾਂਗਾ ਤਰਨ ਤਾਰਨ ਰੋਡ ਦਾ ਜਿਹੜਾ ਪੁੱਲ ਹੈ ਨਾ ਤੁਹਾਡੇ ਚੈਨਲ ਰਾਹੀਂ ਮੈਂ ਕਹਿ ਰਿਹਾ ਤਰਨ ਤਾਰਨ ਰੋਡ ਦਾ ਪੁੱਲ ਹੈ ਸਰਕਾਰ ਨੂੰ ਚਾਹੀਦਾ ਉੱਥੇ ਵਾਇਰਿੰਗ ਕਰਵਾ ਦੇ ਉਹ ਪੁੱਲ ਦੇ ਉੱਪਰ ਤਾਰ ਲਗਵਾ ਦੇ ਕਿ ਜਿਹੜਾ ਕੋਈ ਫਾਸਟ ਲੰਘਦਾ ਵਾ ਕੋਈ ਹਨੇਰੇ 'ਚ ਵੀ ਲੰਘਦਾ ਧੁੰਝ ਵੀ ਲੰਘਦਾ ਵਾ ਡੋਰ ਉਹਦੇ ਗਲੇ 'ਚ ਨਾ ਪਵੇ
ਉੱਥੇ ਕੰਟਰੋਲ ਨਹੀਂ ਹੁੰਦੀ ਜਦੋਂ ਸਪੀਡ ਹੁੰਦੀ ਨਾ ਪੁਲ ਦੇ ਉੱਤੇ, ਉਹ ਤਾਂ ਮਦੋ ਮਦੀ ਗਲਾ ਕੱਟਿਆ ਜਾਂਦਾ। ਮੈਨੂੰ ਲੱਗਦਾ 18-19 ਟਾਂਕੇ ਲੱਗੇ ਉਹਦੇ ਉਹਦੇ ਗਲੇ ਦੇ ਵਿੱਚ, ਮੈਂ ਫੋਟੋ ਵੇਖੀ ਹੈ। ਅਤੇ ਕੋਸ਼ਿਸ਼ ਕਰੋ ਕਿ ਜਿੰਨੇ ਵੀ ਪੋਲੇ ਅੰਮ੍ਰਿਤਸਰ ਦੇ, ਗੁੱਡੀ ਤਾਂ ਉੱਡਣੀ ਹੈ, ਗੁੱਡੀ ਤਾਂ ਬੰਦ ਨਹੀਂ ਹੋਣੀ, ਜੇ ਬੰਦ ਹੋ ਗਈ ਤਾਂ ਕਾਰੋਬਾਰ ਬੰਦ ਹੋ ਜਾਣੇ ਆ। ਗੁੱਡੀਆਂ ਦੀ ਤੇ ਇਹ ਜੋ ਲੋਹੜੀ ਦਾ ਤਿਉਹਾਰ ਹੈ, ਇਹਦੇ ਕਰਕੇ ਜੇ ਆਪਾਂ ਗੱਲ ਕਰ ਲਈਏ ਇੱਥੋਂ ਦੀ, ਪੰਜਾਬ ਦੀ ਜਾਂ ਖਾਸ ਤੌਰ 'ਤੇ ਮਾਝੇ ਹਲਕੇ ਦੀ ਜੋ ਗੱਲ ਕਰ ਲਈਏ ਇੱਧਰ ਦੀ, ਇੱਥੇ ਜੋ ਗੁੱਡੀਆਂ ਦਾ ਰੁਝਾਵ ਜਿਹੜਾ ਆ ਬਹੁਤ ਜ਼ਿਆਦਾ ਲੋਹੜੀ ਕਰਕੇ, ਉਸ ਤੋਂ ਬਾਅਦ ਕਿਵੇਂ ਜੋ ਆਪਣਾ ਗੁਜ਼ਾਰਾ ਕਰਦੇ ਹੋ? ਦੇਖੋ ਇਸ ਤਰ੍ਹਾਂ ਹੈ ਨਾ, ਜਿਵੇਂ ਸੀਜ਼ਨ 'ਤੇ ਹੁੰਦਾ ਵਾ 10-12 ਦਿਨ ਦਾ ਮੇਨ, ਅਤੇ ਉੱਡਦੀ 12 ਮਹੀਨੇ ਆ ਸਾਡੇ ਕੋਲ ਸਟੋਕ ਕਰਦੇ ਦੁਕਾਨਦਾਰ 12 ਮਹੀਨੇ ਸਟੋਕ ਕਰਦੇ ਆ। 3-4 ਮਹੀਨੇ ਮੈਂ ਬਾਹਰ ਦਾ ਕੰਮ ਕਰਦਾ ਵਾਂ, ਉਹਨਾਂ ਦੇ ਆਰਡਰ ਫੜੇ ਹੁੰਦੇ ਆ, ਮੇਰਾ ਉੱਧਰ ਸਰਕਲ ਘੁੰਮ ਜਾਂਦਾ ਵਾ, ਫਿਰ ਦੁਕਾਨਦਾਰ ਆ ਜਾਂਦੇ ਮੇਰੇ ਕੋਲ, ਦੁਕਾਨਦਾਰਾਂ ਨੇ ਸਟੋਕ ਕਰਨਾ ਸ਼ੁਰੂ ਕਰ ਦੇਣਾ ਹੁੰਦਾ। 12 ਮਹੀਨੇ ਹੀ ਉਹਨਾਂ ਨੇ ਸਟੋਕ ਕਰਨਾ, ਹੁਣ ਤੱਕ ਵੀ ਮਤਲਬ ਗੁੱਡੀ ਵੱਡੀ ਤੱਕ ਵੀ ਲੈ ਰਹੇ ਆ ਮੇਰੇ ਕੋਲ, ਇਹ ਚੀਜ਼ ਹੁੰਦੀ ਹੈ। ਇਸ ਵਾਰ ਕਿੰਨਾ ਕੁ ਕਰੇਜ਼ ਜ਼ਿਆਦਾ? ਕਰੇਜ਼ ਬਹੁਤ ਵਧੀਆ ਯਾਰ, ਕਿ ਹਵਾਵਾਂ ਵੀ ਮਹਾਰਾਜ ਦੀ ਕਿਰਪਾ ਨਾਲ ਠੀਕ ਹੈ, ਅਤੇ ਹੁਣ ਥੋੜ੍ਹੀ ਮੌਸਮ ਦੀ ਪ੍ਰੋਬਲਮ ਹੋਈ ਹੈ, ਬਟ ਅੱਗੇ ਕਹਿੰਦੇ ਆ ਮੌਸਮ ਖੁੱਲ੍ਹ ਰਿਹਾ, ਅਤੇ ਗੁੱਡੀ ਦੀ ਸ਼ੋਰਟੇਜ ਹੀ ਹੋਣੀ ਆ, ਬਾਜ਼ਾਰ 'ਚ ਗੁੱਡੀ ਨਹੀਂ ਮਿਲਣੀ ਤੁਹਾਨੂੰ, ਇਹ ਵੀ ਤੁਹਾਨੂੰ ਦੱਸ ਦਈਏ। ਜਿੰਨਾ ਮਾਲ, ਕਾਰਨ ਇਹ ਆ ਕਿ 4 ਸਾਲ ਤੋਂ ਹਵਾ ਨਹੀਂ ਚੱਲੀ, ਕੁਛ ਦੁਕਾਨਦਾਰ ਵਿੱਚੋਂ ਗੈਪ ਕਰ ਗਏ ਆ ਕਿ ਆਪਾਂ ਕੰਮ ਨਹੀਂ ਕਰਨਾ। ਕਹਿਣ ਦਾ ਮਤਲਬ ਕਿ ਜਦੋਂ 2-3 ਲੱਖ ਦਾ ਕੋਈ ਵੀ ਮਾਲ ਪਾਉਂਦਾ ਵਾ, ਅਤੇ ਉਹਦਾ ਅੰਦਰ ਸਟੋਕ ਜੇ ਮੰਨ ਲਓ 70-80 ਹਜ਼ਾਰ ਦਾ ਰਹਿ ਵੀ ਜਾਂਦਾ, ਉੱਥੋਂ ਉਹਨੂੰ ਥੋੜ੍ਹੀ ਘਬਰਾਹਟ ਹੁੰਦੀ ਹੈ, ਅਤੇ ਉਹਦੇ ਕਰਕੇ ਕੁਛ ਦੁਕਾਨਦਾਰ ਸੀਮਤ ਰਹਿ ਗਏ ਆ, ਉਹਦੇ ਕਰਕੇ ਉਹਨਾਂ ਨੂੰ ਜ਼ੋਰ ਪੈ ਗਿਆ ਆ ਮੇਨ ਗੱਲ। ਹੁਣ ਤੱਕ ਕਿੰਨੀਆਂ ਕੰਟਰੀਜ਼ ਦੇ ਵਿੱਚ ਤੁਹਾਡੀਆਂ ਗੁੱਡੀਆਂ ਜਾ ਚੁੱਕੀਆਂ? 8-9 ਕੰਟਰੀਜ਼ ਚਲ ਗਈਆਂ ਹੈਗੀਆਂ। ਹਾਂਜੀ, ਕੀ ਟਾਰਗੇਟ ਲੈ ਕੇ ਚੱਲ ਰਹੇ ਹੋ? ਟਾਰਗੇਟ ਇਹੋ ਹੀ ਹੈ, ਜਿੰਨਾ ਚਿਰ ਮਾਰੇ ਦੀ ਕਿਰਪਾ ਰਹੂਗੀ ਉਨਾ ਚਿਰ ਕੰਮ ਕਰਾਂਗੇ, ਕਿਉਂਕਿ ਇਹੋ ਹੀ ਕੰਮ ਆ ਸਾਡਾ, ਰੁਜ਼ਗਾਰ ਵੀ ਸਾਡਾ ਇਹੋ ਆ, ਹੋਰ ਅਸੀਂ ਕੁਛ ਕਰ ਨਹੀਂ ਸਕਦੇ। ਅਤੇ ਜੇ ਗੱਲ ਕਰੀਏ ਅਸੀਂ ਪੰਜਾਬ 'ਚੋਂ ਬਾਹਰ ਰਹਿ ਗਏ ਤਾਂ ਫਿਰ ਅਸੀਂ ਵੀ ਇੱਥੋਂ ਖਤਮ ਹੋ ਜਾਣਾ, ਇਹੋ ਹੀ ਹੈ ਕਿ ਚਲੋ ਮਹਾਰਾਜ ਕਿਰਪਾ ਰੱਖੇ, ਕੰਮ ਕਰੀ ਜਾਈਏ, ਹੱਥ ਪੈਰ ਸਲਾਮਤ ਰਹਿਣ, ਸਭ ਕੁਛ ਸਹੀ ਰਹੇ। ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਸੁਨੇਹਾ ਇਹੋ ਹੀ ਦੇਵਾਂਗਾ ਕਿ ਮੈਂ ਜੇ ਤੁਸੀਂ ਚਾਈਨਾ ਡੋਰ ਨਾਲ ਛੱਤ 'ਤੇ ਡੋਣ ਵੀ ਦੇ ਜੇ, ਅਤੇ ਕੋਸ਼ਿਸ਼ ਕਰੋ ਕਿ ਆਪਣੇ ਬੱਚਿਆਂ ਨੂੰ ਸੇਵ ਕਰੋ, ਅਤੇ ਜਿੰਨਾ ਵੀ ਹੋ ਸਕਦਾ ਵਾ ਵੱਧ ਤੋਂ ਵੱਧ ਆਪਣੀ ਕੇਅਰ ਦੇ ਵਿੱਚ ਅਤੇ ਕੰਮ ਕਰਵਾਓ, ਜੋ ਵੀ ਗਾਈਡ ਡੋਣ ਡਿਆ ਵਾ ਸਾਰਾ ਕੁਝ ਵੇਖੋ ਉਹਨੂੰ ਕਿ ਗਲਤ ਤਾਂ ਨਹੀਂ ਕਰ ਰਿਹਾ, ਕੋਈ ਛੋਟਾ ਬੱਚਾ ਉਹਦਾ ਵੀ ਧਿਆਨ ਰੱਖੋ, ਅਤੇ ਆਉਂਦੀ ਜਾਂਦੀ ਡੋਰ ਨਾ ਫੜੇ, ਤੋ ਅੱਬਲ 'ਤੇ ਤੋੜ ਕੇ ਛੱਡ ਦਿਓ, ਇੱਕ ਦੀ ਮਹਿੰਗੀ ਨਹੀਂ ਹੈਗੀ ਕੋਈ ਜ਼ਿਆਦਾ, ਜੇ ਕੋਈ ਬੱਚਾ ਫੜਦਾ ਵੀ ਉਹਨੂੰ ਕੋਈ ਨਾ ਭਰਾ ਫੜਨਾ, ਸਿੱਧੀ ਗੱਲ। ਹਾਂ ਬਿਲਕੁਲ, ਜਿੱਦਾਂ ਤੁਸੀਂ ਦੇਖਿਆ ਤੁਹਾਨੂੰ ਦਿਖਾਇਆ ਕਿ ਜੋ ਗੁੱਡੀਆਂ ਨੇ ਲੋਹੜੀ ਦੇ ਤਿਉਹਾਰ 'ਤੇ ਕਿਵੇਂ ਜੋ ਗੁੱਡੀਆਂ ਤਿਆਰ ਹੁੰਦੀਆਂ, ਕਿਉਂਕਿ ਅਕਸਰ ਇਸ ਤਿਉਹਾਰ ਨੂੰ ਗੁੱਡੀਆਂ ਦਾ ਤਿਉਹਾਰ ਕਿਹਾ ਜਾਂਦਾ, ਤੁਹਾਨੂੰ ਸਾਰੀਆਂ ਗੁੱਡੀਆਂ ਜੋ ਹੈ ਇਸ ਵੇਲੇ ਤੁਹਾਨੂੰ ਦੇਖ ਵੀ ਸਕਦੇ ਆਪਣੇ ਟੀ ਵੀ ਸਕਰੀਨ ਦੇ ਉੱਤੇ, ਤੁਹਾਨੂੰ ਸਾਰਾ ਦਿਖਾ ਰਹੇ ਹਾਂ, ਜੋ ਵੱਡੀਆਂ ਵੱਡੀਆਂ ਪਤੰਗਾਂ ਨੇ ਜਾਂ ਗੁੱਡੇ ਨੇ ਇੱਥੇ ਤਿਆਰ ਹੋਏ ਪਏ ਨੇ, ਅਤੇ ਉਹਨੂੰ ਤਿਆਰ ਕਰਨ 'ਚ ਕਿੰਨਾ ਖਰਚਾ ਆਉਂਦਾ, ਕਿੰਨਾ ਸਮਾਂ ਲੱਗਦਾ, ਇਹ ਤੁਹਾਨੂੰ ਵਿਕਰਮ ਹੋਣਾ ਨਾਲ ਰੂਬਰੂ ਕਰਾਇਆ ਤਾਂ ਉਹਨਾਂ ਵੱਲੋਂ ਸਾਫ਼ ਤੌਰ 'ਤੇ ਦੱਸਿਆ ਗਿਆ ਕਿ ਕਿੰਨਾ ਖਰਚਾ ਜੋ ਉਹਨਾਂ ਦਾ ਇਸ ਗੁੱਡੀਆਂ ਨੂੰ ਤਿਆਰ ਕਰਨ 'ਤੇ ਆਉਂਦਾ, ਉਹਨਾਂ ਵੱਲੋਂ ਸਾਫ਼ ਤੌਰ 'ਤੇ ਦੱਸਿਆ ਗਿਆ। ਜਗਬਾਨੀ ਟੀਵੀ ਲਈ ਯਕਸ਼ਾ ਸੁਣਾ ਖਮਰੀ ਸਰ। ਪਤੰਗ ਤਿਆਰ ਕਿਸ ਤਰ੍ਹਾਂ ਹੁੰਦੀ ਹੈ, ਥੋੜੀ ਦੱਸ ਦੋ ਪ੍ਰਕਿਰਿਆ, ਕਿਉਂਕਿ ਅਸੀਂ ਦੇਖਦੇ ਵੀ ਲੋਕ ਇਹੋ ਸੋਚਦੇ ਨੇ ਵੀ ਤਾਂ ਪਤੰਗ ਜਿਹੜੀ ਹੈ ਬੜੇ ਸੌਖੇ ਢੰਗ ਨਾਲ ਤਿਆਰ ਕੀਤੀ ਜਾਂਦੀ ਆ, ਅਤੇ ਜਿਹੜਾ ਕਿਹੜਾ ਪੇਪਰ ਲੱਗਦਾ ਵਾ, ਕਿਹੜਾ ਤੀਲਾ ਲੱਗਦਾ ਵਾ, ਕਿਸ ਤਰ੍ਹਾਂ ਤਿਆਰ ਕੀਤੀ ਜਾਂਦੀ ਹੈ? ਤੀਲਾ ਜਿਹੜਾ ਨਾ ਇਹ 'ਚ ਲੱਗਦਾ ਵਾਂਸ ਦਾ, ਅਸੀਂ ਵਾਂਸ ਲਿਆਉਂਦੇ ਹਾਂ ਸਪੈਸ਼ਲ ਆਸਾਮ ਦਾ, ਉਹਦੀ ਕਟਿੰਗ ਕਰਕੇ ਅਤੇ ਉਹਦੇ ਤੀਲੇ ਆਪਾਂ ਯੂਜ਼ ਕਰੀਦੇ ਹਾਂ, ਅਤੇ ਪੇਪਰ ਜਿਹੜਾ ਪੇਪਰ ਵਧੀਆ ਕੁਆਲਿਟੀ ਦਾ ਵਰਤਦੇ ਹਾਂ, ਲੋਕ ਵਰਤਦੇ ਆ ਜਿਹੜਾ ਆਪਣਾ 4-3.5 ਕਿਲੋ ਵਾਲਾ, ਅਸੀਂ ਵੀ ਵਰਤਦੇ ਹਾਂ 5 ਕਿਲੋ ਵਾਲਾ, ਮਤਲਬ ਵਧੀਆ ਕੁਆਲਿਟੀ ਦਾ ਪੇਪਰ ਯੂਜ਼ ਕਰਦੇ ਹਾਂ। ਵਿਕਰਮ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਪਤੰਗਬਾਜ਼ੀ ਜਿਹੜੀ ਹੈ ਤਿਆਰ ਕਰਦੇ ਨੂੰ? ਮੈਨੂੰ ਵੈਸੇ ਤਾਂ ਡਾਉਣ ਨੂੰ ਤਾਂ ਬਚਪਨ ਦੇ ਸ਼ੌਕ ਸੀ, ਅਤੇ ਇਹ ਬਣਾਉਂਦਿਆਂ ਨੂੰ ਮੈਨੂੰ ਜੇ ਇਕੱਲੀ ਆਪਣੇ ਲਈ ਜਦੋਂ ਬਣਾਉਂਦਾ ਹਾਂ ਪਤੰਗ, ਮੈਂ 2007 ਤੋਂ ਸ਼ੁਰੂ ਕੀਤੀ ਸੀ ਜਿਹੜੀ ਪਤੰਗ ਬਣਾਉਂਦਾ, ਅਸਲ 'ਚ ਮੈਂ ਗਰਾਊਂਡ ਦੇ ਵਿੱਚ ਡਾਉਂਦਾ ਹਾਂ,
ਤੇ ਜਿਹੜੀ ਗੁੱਡੀ ਦੀ ਗੱਲ ਕਰੀਏ, ਗੁੱਡੀ ਦੀ ਮੈਨੂੰ 6 ਸਾਲ ਹੋਏ ਆ। ਮੇਰਾ ਜੀ ਸੁਨਹਿਰੇ ਦਾ ਕੰਮ ਸੀਗਾ ਗੋਲਡ ਦਾ, ਅਤੇ ਕੁਛ ਨੋਟਬੰਦੀ ਕਰਕੇ ਤੁਹਾਨੂੰ ਪਤਾ ਕਿੰਨੀ ਪ੍ਰੋਬਲਮ ਹੋਈ ਹੈ, ਫਿਰ GST ਲੱਗ ਗਈ ਉਹਦੇ ਕਰਕੇ ਵੀ ਬੜੀ ਪ੍ਰੋਬਲਮ ਹੋਈ ਹੈ। ਮਤਲਬ ਕੰਮ ਬਿਲਕੁਲ ਨਹੀਂ ਹੈਗਾ, ਕਹਿਣ ਦਾ ਮਤਲਬ ਕਿ ਪੂਰਾ 1 ਸਾਲ ਵਿਹਲਾ ਰਿਹਾ ਅਤੇ ਗੁਰੂ ਘਰ ਸੇਵਾ ਕਰਦੇ ਰਹੇ ਹਾਂ ਅਤੇ ਪੈਸੇ ਘਟਾਉਂਦੇ ਨਹੀਂ ਸੀ। ਅਤੇ ਫਿਰ ਲਾਸਟ ਟਾਈਮ ਜਦੋਂ ਲੋਹੜੀ ਸੀ ਤਾਂ ਮੇਰੇ ਕੋਲ ਪੈਸੇ ਨਹੀਂ ਗਏ ਗੁੱਡੀ ਢੋਣ ਵਾਸਤੇ, ਅਤੇ ਫਿਰ ਮੈਂ ਕੀ ਕੀਤਾ, ਮੈਂ ਕਿਹਾ ਚਲੋ ਮਾਸ ਪਿਆ ਵਧੀਲਾ ਪਿਆ ਵਾ, ਮਿਹਨਤ ਕੀਤੀ ਆਪਣੀ ਬਣਾ ਕੇ ਆਪੇ ਡਾਈ। ਜਿਹੜਾ ਬੰਦਾ ਸੋਨੇ ਚਾਂਦੀ ਖੇਡਦਾ ਸੀ ਇਸ ਵਕਤ, ਅਤੇ ਅੱਜ ਜਿਹੜਾ ਕਿ ਤੀਲੇ ਦੇ ਨਾਲ ਅਸੀਂ ਦੇਖਿਆ ਵੀ ਖੁਦ ਕਾਗਜ਼ ਦੇ ਨਾਲ ਪਤੰਗਬਾਜ਼ੀ ਬਣਾ ਕੇ ਆਪਣਾ ਕਾਰੋਬਾਰ ਚਲਾ ਰਿਹਾ, ਕਈ ਸੋਚਿਆ ਸੀ ਵੀ ਸੁਨਹਿਰਾ ਕੰਮ ਛੱਡ ਕੇ ਇਸ ਕੰਮ 'ਚ ਪੈ ਜਾਂਗੇ ਜੀ? ਦੇਖੋ ਗੱਲ ਦੱਸਾਂ ਕਿ ਜਦੋਂ ਢਿੱਡ ਮਾਰੀ ਹੁੰਦੀ ਹੈ ਨਾ, ਜਦੋਂ ਢਿੱਡ ਮਤਲਬ ਅੰਦਰੋਂ ਭੁੱਖਾ ਹੋ ਗਿਆ ਬਿਲਕੁਲ, ਉਦੋਂ ਫਿਰ ਬੰਦਾ ਕੰਮ ਨਹੀਂ ਵੇਖਦਾ। ਸਭ ਤੋਂ ਵੱਡੀ ਪਤੰਗ ਕਿੰਨੇ ਤਵੀ ਦੀ ਹੈ ਅਤੇ ਸਭ ਤੋਂ ਛੋਟੀ ਪਤੰਗ ਤੁਹਾਡੇ ਅੱਧ ਦੀ ਬਣਾਈ ਹੋਈ ਕਿੰਨੇ ਦੀ ਜੀ? ਅਸੀਂ ਨਾ ਪੌਣਾ ਸਹਿਜ ਤੋਂ ਸ਼ੁਰੂ ਕਰਦੇ ਹਾਂ ਜਦੋਂ ਲੋਹੜੀ ਨਿਕਲ ਜਾਂਦੀ ਹੈ, ਅਤੇ 6 ਤਵੀ ਤੱਕ 10-12 ਤਵੀ ਤੱਕ ਆਪਾਂ ਬਣਾਉਂਦੇ ਹਾਂ ਗੁੱਡੀ, ਜਿਹੜੀ 12 ਤਾਂ ਦੀ 12 ਫੁੱਟ ਦੀ ਕਹਿ ਦਿੰਦੇ ਹਾਂ ਆਪਾਂ, ਉਹ ਓਡੇ ਸਾਈਜ਼ ਦੀ ਆਪਾਂ ਬਣਾਉਂਦੇ ਹਾਂ। ਮੈਂ ਇਹ 'ਚ ਨਹੀਂ ਮੈਟਰ ਕਰਦਾ ਪਾਕਿਸਤਾਨੀ, ਇਹ ਤਾਂ ਸਿਰਫ ਆਪਾਂ ਨਾਂ ਦਿੱਤੇ ਆ ਲੋਕਾਂ ਨੇ। ਦੇਖੋ ਆਪਣਾ ਲਹਿੰਦਾ ਪੰਜਾਬ ਅਤੇ ਚੜ੍ਹਦਾ ਪੰਜਾਬ ਇਕੱਠਾ ਸੀ ਸਟਾਰਟਿੰਗ ਤੋਂ। ਚਾਈਨਾ ਦੀ ਗੱਲ ਕਰੀਏ, ਚਾਈਨਾ ਵੈਸੇ ਬੰਦ ਹੋਣੀ ਚਾਹੀਦੀ ਹੈ ਮੇਰੇ ਹਿਸਾਬ ਨਾਲ, ਜਿੱਥੋਂ ਤੱਕ ਮੇਰਾ ਖਿਆਲ ਹੈ, ਕਿਉਂਕਿ ਬੜਾ ਬੜਾ ਦੁੱਖ ਹੁੰਦਾ ਜਦੋਂ ਕੋਈ ਇਤਨਾ ਕੇਸ ਹੁੰਦਾ ਨਾ, ਜਿਵੇਂ ਕੱਲ੍ਹ ਦਾ ਹੀ ਕੇਸ ਵੇਖਿਆ, ਬੜਾ ਮੈਨੂੰ ਮਹਿਸੂਸ ਹੋਇਆ ਉਹਦਾ, ਤਾਂ ਬਿਲਕੁਲ ਅੰਦਰੋਂ ਬਾਹਰ ਹੀ ਆ ਗਿਆ ਸਾਰਾ, ਅਤੇ ਬੜਾ ਦੁੱਖ ਲੱਗਾ। ਪਰ ਚਾਈਨਾ ਬੰਦ ਹੋਣੀ ਚਾਹੀਦੀ ਮੇਰੇ ਹਿਸਾਬ ਨਾਲ। ਸੁਨੇਹਾ ਕੀ ਦੇਣਾ ਚਾਹੋਗੇ ਜਿਹੜੇ ਤੁਹਾਡੇ ਕੋਈ ਨੌਜਵਾਨ ਨੇ ਜਿਹੜੇ ਚਾਈਨਾ ਡੋਰਾਂ ਡਾਉਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਸਰ ਮੈਂ ਤਾਂ ਸੁਨੇਹਾ ਇਹ ਦੇਣਾ ਚਾਹੁੰਦਾ ਵਾਂ, ਜਿਹਦੇ ਸਰਕਾਰ ਨੇ ਬੰਦ ਡੋਰ ਕਰਨੀ ਆ, ਫਿਰ ਤਾਂ ਸਰ ਲੋਕਾਂ ਦੇ ਘਰਾਂ ਵਿੱਚ ਜਾ ਕੇ ਕੋਈ ਫਾਇਦਾ ਨਹੀਂ ਹੈਗਾ, ਜਾਂ ਸਿੱਧਾ ਸਰ ਫੈਕਟਰੀ ਬੰਦ ਕਰਾਉਣ, ਫਿਰ ਸਰ ਇਹ ਤਾਂ ਹੋਊਗਾ ਨਾ ਵੀ ਉਹਦੇ ਕੋਲ ਨਹੀਂ ਹੈਗੀ ਅਤੇ ਸਾਡੇ ਕੋਲ ਵੀ ਨਹੀਂ ਹੈਗੀ। ਪੰਜਾਬੀ ਲੋਕ ਚੈਨਲ ਦੇ ਖਬਰ ਤਮਾਮ ਦਰਸ਼ਕਾਂ ਦਾ ਜੀ ਬਹੁਤ ਬਹੁਤ ਸਵਾਗਤ ਹੈ, ਮੈਂ ਤੁਹਾਡਾ ਦੋਸਤ ਹਰਜੀਤ ਗਰੇਵਾਲ। ਲੋਹੜੀ ਦਾ ਤਿਉਹਾਰ ਪੰਜਾਬ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਅਤੇ ਖਾਸ ਕਰਕੇ ਪਤੰਗਬਾਜ਼ੀ ਕਰਕੇ, ਅਤੇ ਅੱਜ ਤੁਹਾਨੂੰ ਅੰਮ੍ਰਿਤਸਰ ਦੇ ਇੱਕ ਨੌਜਵਾਨ ਕੋਲ ਲੈ ਕੇ ਆਏ ਹਾਂ ਜਿਹੜੇ ਕਿ ਕਈ ਸਾਲਾਂ ਤੋਂ ਪਤੰਗ ਬਣਾਉਣ ਦਾ ਕੰਮ ਕਰਦੇ ਆ ਰਹੇ ਹਾਂ, ਕਿਤੇ ਗੱਲਬਾਤ ਕਰਾਂਗੇ ਉਹਨਾਂ ਨਾਲ ਵੀ ਕਿਸ ਤਰ੍ਹਾਂ ਪਤੰਗ ਤਿਆਰ ਕੀਤੀ ਜਾਂਦੀ ਹੈ ਅਤੇ ਕੀ ਰੁਝੇਵੇਂ ਨੇ। ਵੀਰ ਜੀ ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਵੀਰ ਜੀ ਕੀ ਨਾਮ ਤੁਹਾਡਾ ਅਤੇ ਕਿੰਨੇ ਸਮੇਂ ਤੋਂ ਤੁਸੀਂ ਜਿਹੜਾ ਕਿ ਪਤੰਗਬਾਜ਼ੀ ਤਿਆਰ ਕਰਦੇ ਆ ਰਹੇ? ਦਾਸ ਦਾ ਨਾਮ ਵਿਕਰਮਜੀਤ ਸਿੰਘ ਹੈ ਜੀ, ਸਟਾਰ ਗਾਈਡ ਤੋਂ ਮਸ਼ਹੂਰ ਹੈ, ਅਤੇ ਮੈਨੂੰ ਹੋ ਗਏ ਅੱਜ ਤੋਂ 6 ਸਾਲ ਹੋ ਗਏ ਆ ਇਹ ਕੰਮ ਦੇ ਵਿੱਚ। ਅਤੇ ਮੈਨੂੰ ਦੱਸੋ ਵੀ ਪਤੰਗ ਤਿਆਰ ਕਿਸ ਤਰ੍ਹਾਂ ਹੁੰਦੀ ਹੈ, ਥੋੜ੍ਹੀ ਦੱਸ ਦਿਓ ਪ੍ਰਕਿਰਿਆ, ਕਿਉਂਕਿ ਅਸੀਂ ਦੇਖਦੇ ਵੀ ਲੋਕ ਇਹੋ ਸੋਚਦੇ ਨੇ ਵੀ ਤਾਂ ਪਤੰਗ ਜਿਹੜੀ ਹੈ ਬੜੇ ਸੌਖੇ ਢੰਗ ਨਾਲ ਤਿਆਰ ਕੀਤੀ ਜਾਂਦੀ ਆ, ਅਤੇ ਜਿਹੜਾ ਕਿਹੜਾ ਪੇਪਰ ਲੱਗਦਾ ਵਾ, ਕਿਹੜਾ ਤੀਲਾ ਲੱਗਦਾ ਵਾ, ਕਿਸ ਤਰ੍ਹਾਂ ਤਿਆਰ ਕੀਤੀ ਜਾਂਦੀ ਹੈ? ਦੇਖੋ ਕੰਮ ਤਾਂ ਕੋਈ ਵੀ ਨਹੀਂ ਸੌਖਾ, ਜੇ ਵਿਹਲੇ ਬੈਠੇ ਰਹੀਏ ਤਾਂ ਵਿਹਲੇ ਬੈਠੇ ਰਹੀਏ, ਅਤੇ ਕੰਮ ਕਰਨਾ ਹੀ ਪੈਣਾ। ਦੇਖੋ ਇਹਦੇ 'ਚ ਨਾ ਕਾਫੀ ਟਾਈਮ ਲੱਗਦਾ, ਸਮਾਂ ਲੱਗਦਾ, ਜੇ 12 ਮਹੀਨੇ ਵੀ ਕਰੋ, 14 ਮਹੀਨੇ ਵੀ ਕਰੋ, ਜਿਹੜੇ ਸਾਲ ਦੇ ਮਤਲਬ 12 ਮਹੀਨੇ ਦੇ ਆਪਾਂ 14 ਮਹੀਨੇ 16 ਮਹੀਨੇ ਕੰਮ ਕਰਦੇ ਹਾਂ, ਓਵਰ ਟਾਈਮ ਲਾ ਕੇ ਸਾਡੇ ਫਿਰ 16-14 ਮਹੀਨੇ ਹੋ ਜਾਂਦੇ ਆ, ਅਤੇ ਕੰਮ ਕਰਨਾ ਹੀ ਪੈਂਦਾ, 12 ਮਹੀਨੇ ਹੀ ਕਰਨਾ ਪੈਂਦਾ ਕੰਮ, ਫਿਰ ਜਾ ਕੇ ਸਾਡਾ ਗੁਜ਼ਾਰਾ ਹੁੰਦਾ ਵਾ। ਅਤੇ ਪਤੰਗ ਦੀ ਗੱਲ ਕਰੀਏ, ਸਾਡੀ ਕੁਆਲਿਟੀ 'ਚ ਹੈ ਪਤੰਗ, ਉਹਦੀ ਸਿਲਾਈ ਹੋਈ ਹੁੰਦੀ ਬਕਾਇਦਾ, ਅਤੇ ਤੀਰ ਸਿੱਧੇ ਹੋ ਕੇ ਲੱਗੇ ਹੁੰਦੇ ਆ, ਅਤੇ ਫਿਨਿਸ਼ਿੰਗ ਤੁਸੀਂ ਵੇਖ ਹੀ ਦਿੱਤੀ ਹੈ, ਆਹ ਦੇਖ ਹੀ ਸਕਦੇ ਹੋ ਇਹ ਚੀਜ਼ ਹੈ ਸਾਡੀ। ਜੀ ਕਿਹੜਾ ਤੀਲਾ ਲੱਗਦਾ ਵਾ, ਅਤੇ ਜਿਹੜੀ ਪੇਪਰ ਦੀ ਗੱਲ ਕਰੀਏ, ਪੇਪਰ ਕੋਈ ਸਪੈਸ਼ਲ ਹੁੰਦਾ ਜਿਹੜਾ ਕਿ ਜਿਹਦੇ ਨਾਲ ਗੁੱਡੀ ਤਿਆਰ ਕੀਤੀ ਜਾਂਦੀ ਹੈ? ਤੀਲਾ ਜਿਹੜਾ ਨਾ ਇਹ 'ਚ ਲੱਗਦਾ ਵਾਂਸ ਦਾ, ਅਸੀਂ ਵਾਂਸ ਲਿਆਉਂਦੇ ਹਾਂ ਸਪੈਸ਼ਲ ਅਸਾਮ ਦਾ, ਉਹਦੀ ਕਟਿੰਗ ਕਰਕੇ ਅਤੇ ਉਹਦੇ ਤੀਲੇ ਆਪਾਂ ਯੂਜ਼ ਕਰੀਦੇ ਆ,
ਅਤੇ ਕੁਝ ਬਜ਼ਾਰੀ ਵੀ ਲੈਣੇ ਆ ਜਿਹੜਾ ਬਾਹਰੋਂ ਆਪਣਾ ਆਸਾਮ ਤੋਂ ਆਉਂਦਾ ਕਲਕੱਤੇ ਤੋਂ ਆਉਂਦਾ ਇਹ ਚੀਜ਼ਾਂ ਵਰਤਦੇ ਹਾਂ ਆਪਾਂ ਵਧੀਆ ਅਤੇ ਪੇਪਰ ਜਿਹੜਾ ਪੇਪਰ ਵਧੀਆ ਕੁਆਲਿਟੀ ਦਾ ਵਰਤਦੇ ਹਾਂ ਲੋਕ ਵਰਤਦੇ ਆ ਜਿਹੜਾ ਆਪਣਾ 4 to 3.5 ਕਿਲੋ ਵਾਲਾ ਅਸੀਂ ਵੇ ਵਰਤਦੇ ਹਾਂ 5 ਕਿਲੋ ਵਾਲਾ ਮਤਲਬ ਵਧੀਆ ਕੁਆਲਿਟੀ ਦਾ ਪੇਪਰ ਯੂਜ਼ ਕਰਦੇ ਹਾਂ ਅਸੀਂ ਗੱਲ ਕਰੀ ਬਿਕਰਮ ਜੀ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਪਤੰਗ ਬਾਜ਼ੀ ਜਿਹੜੀ ਹੈ ਤਿਆਰ ਕਰਦੇ ਨੂੰ ਮੈਨੂੰ ਵੈਸੇ ਤਾਂ ਢੋਣ ਨੂੰ ਤਾਂ ਬਚਪਨ ਦੇ ਸ਼ੌਂਕ ਸੀ ਅਤੇ ਇਹ ਬਣਾਉਂਦਿਆਂ ਨੂੰ ਮੈਨੂੰ ਜੇ ਇਕੱਲੀ ਆਪਣੇ ਲਈ ਜਦੋਂ ਬਣਾਉਂਦਾ ਹਾਂ ਪਤੰਗ ਮੈਂ 2007 ਤੋਂ ਸ਼ੁਰੂ ਕੀਤੀ ਸੀ ਜਿਹੜੀ ਪਤੰਗ ਬਣਾਉਂਦਾ ਅਸਲ 'ਚ ਮੈਂ ਗਰਾਊਂਡ ਦੇ ਵਿੱਚ ਡਾਉਂਦਾ ਹਾਂ ਅਤੇ ਜਿਹੜੀ ਗੁੱਡੀ ਦੀ ਗੱਲ ਕਰੀਏ ਗੁੱਡੀ ਦੀ ਮੈਨੂੰ ਛੇ ਸਾਲ ਹੋਏ ਆ ਇਹ ਗੁੱਡੀ ਦੇ ਕੰਮ 'ਚ ਆਏ ਨੂੰ ਉਹ ਵੀ ਮੇਰੇ ਕੋਲ ਪੈਸੇ ਨਹੀਂ ਹੈਗੇ ਅਤੇ ਤਾਂ ਕਰਕੇ ਮੈਂ ਇਹ 'ਚ ਕੰਮ 'ਚ ਆਇਆ ਹਾਂ ਜਦੋਂ ਨਹੀਂ ਸੀ ਪਤੰਗਬਾਜ਼ੀ ਤੁਸੀਂ ਤਿਆਰ ਕਰਦੇ ਖਾਸ ਕਰਕੇ ਜਿਹੜਾ ਪਤੰਗਾਂ ਬਣਾਉਣ ਦਾ ਕੰਮ ਕਰਦੇ ਉਸ ਤੋਂ ਪਹਿਲਾਂ ਕੀ ਕੰਮ ਕਰਦੇ ਸੀ ਤੁਹਾਡੇ ਦਰਸ਼ਕਾਂ ਦੇ ਨੂੰ ਸਾਂਝੀ ਕਰਦੇ ਮੇਰਾ ਜੀ ਸੁਨਹਿਰੇ ਦਾ ਕੰਮ ਸੀਗਾ ਗੋਲਡ ਦਾ ਅਤੇ ਕੁਛ ਨੋਟਬੰਦੀ ਕਰਕੇ ਤੁਹਾਨੂੰ ਪਤਾ ਕਿੰਨੀ ਪ੍ਰੋਬਲਮ ਹੋਈ ਹੈ ਫਿਰ GST ਲੱਗ ਗਈ ਉਹਦੇ ਕਰਕੇ ਵੀ ਬੜੀ ਪ੍ਰੋਬਲਮ ਹੋਈ ਹੈ ਮਤਲਬ ਕੰਮ ਬਿਲਕੁਲ ਨਹੀਂ ਹੈਗਾ ਕਹਿਣ ਦਾ ਮਤਲਬ ਕਿ ਪੂਰਾ 1 ਸਾਲ ਵਿਹਲਾ ਰਿਹਾ ਅਤੇ ਗੁਰੂ ਘਰ ਸੇਵਾ ਕਰਦੇ ਰਹੇ ਹਾਂ ਅਤੇ ਪੈਸੇ ਕਢਾਉਂਦੇ ਨਹੀਂ ਸੀ ਅਤੇ ਫਿਰ ਲਾਸਟ ਟਾਈਮ ਜਦੋਂ ਲੋਹੜੀ ਸੀ ਤਾਂ ਮੇਰੇ ਕੋਲ ਪੈਸੇ ਨਹੀਂ ਹੈਗੇ ਗੁੱਡੀ ਢੋਣ ਵਾਸਤੇ ਅਤੇ ਫਿਰ ਮੈਂ ਕੀ ਕੀਤਾ ਮੈਂ ਕਿਹਾ ਚਲੋ ਵਾਂਸ ਪਿਆ ਵਧੀਲਾ ਪਿਆ ਵਾ ਮਿਹਨਤ ਕੀਤੀ ਆਪਣੀ ਬਣਾ ਕੇ ਆਪੇ ਡਾਈ ਬਾਜ਼ਾਰੋਂ ਨਹੀਂ ਫਿਰ ਲਈ ਅਤੇ ਡੋਰ ਚਲੋ ਲੈਂਦੀ ਖਿੱਚ ਧੂ ਕੇ ਖਰਚਾ ਖੁਰਚਾ ਕਿਤੇ ਨੂੰ ਕਿੱਦਾਂ ਫੜ ਕੇ ਕਰ ਲਿਆ ਕੰਮ ਸਾਰ ਲਿਆ ਅਤੇ ਅੱਜ ਮਹਾਰਾਜ ਦੀ ਕਿਰਪਾ ਨਾਲ ਆਪਣੀ ਗੁੱਡੀ ਬਣਾ ਕੇ ਹੀ ਸੈੱਟ ਹੋ ਗਿਆ ਕੰਮ ਵਧੀਆ ਹੋ ਗਿਆ ਬਿਕਰਮ ਜੀ ਜਿਹੜਾ ਬੰਦਾ ਸੋਨੇ ਚਾਂਦੀ ਖੇਡਦਾ ਸੀ ਇਸ ਵਕਤ ਅਤੇ ਅੱਜ ਜਿਹੜਾ ਕਿ ਤੀਲੇ ਦੇ ਨਾਲ ਅਸੀਂ ਦੇਖਿਆ ਵੀ ਖੁਦ ਕਾਗਜ਼ ਦੇ ਨਾਲ ਪਤੰਗਬਾਜ਼ੀ ਬਣਾ ਕੇ ਆਪਣਾ ਕਾਰੋਬਾਰ ਚਲਾ ਰਿਹਾ ਕਦੀ ਸੋਚਿਆ ਸੀ ਵੀ ਸੁਨਹਿਰਾ ਕੰਮ ਛੱਡ ਕੇ ਇਸ ਕੰਮ 'ਚ ਪੈ ਜਾਂਗਾ ਜੀ ਦੇਖੋ ਗੱਲ ਦੱਸਾਂ ਕਿ ਜਦੋਂ ਢਿੱਡ ਮਾਰੀ ਹੁੰਦੀ ਹੈ ਨਾ ਜਦੋਂ ਢਿੱਡ ਮਤਲਬ ਅੰਦਰੋਂ ਭੁੱਖਾ ਹੋ ਗਿਆ ਬਿਲਕੁਲ ਉਦੋਂ ਫਿਰ ਬੰਦਾ ਕੰਮ ਨਹੀਂ ਵੇਖਦਾ ਇਹਦੇ ਆਪਣੇ ਨਜ਼ਰੀਏ ਆ ਕਿ ਆਪਾਂ ਕੰਮ ਛੱਡ ਕੇ ਆਹ ਕਰ ਲੱਗੇ ਆਹ ਕਰ ਲੱਗੇ ਹਾਂ ਦੇਖੋ ਪੈਸੇ ਚਾਹੀਦੇ ਆ ਜੇਬ 'ਚ ਘਰ ਦਾ ਖਰਚਾ ਚਾਹੀਦਾ ਵਾ ਰੋਜ਼ ਡੇਲੀ ਅਤੇ ਉਹ ਕਿੱਥੋਂ ਆਉਣਾ ਵਾ ਜੇ ਸੋਨੇ ਦੇ ਕੰਮ 'ਚੋਂ ਨਹੀਂ ਆਉਣ ਡਿਆ ਤਾਂ ਆਪਾਂ ਉਹਨੂੰ ਕੀ ਕਰਨਾ ਵਾ ਮੇਨ ਜਿਹੜੀ ਗੱਲ ਮੇਨ ਹੈਗੀ ਆ ਰੋਟੀ ਚਾਹੀਦੀ ਹੈ ਇੱਥੋਂ ਰੋਟੀ ਲੱਗ ਗਈ ਹੈ ਸਾਡੀ ਵਧੀਆ ਮਹਾਰਾਜ ਦੀ ਕਿਰਪਾ ਕਰਤੀ ਹੈ ਚਲੋ ਅੱਜ ਮਹਾਰਾਜ ਨੇ ਸਭ ਕੁਝ ਦਿੱਤਾ ਵਾ ਅਤੇ ਧੰਨ ਮਹਾਰਾਜ ਦੀ ਰਾਮਦਾਸ ਗੁਰੂ ਜੀ ਦੀ ਮਿਹਰ ਆ ਜਿੱਥੇ ਆਪਾਂ ਸੇਵਾ ਕਰਦੇ ਰਹੇ ਹਾਂ ਉਹਨਾਂ ਨੇ ਮੈਨੂੰ ਸਭ ਕੁਝ ਬਖਸ਼ਿਆ ਅਤੇ ਉਹ ਸੇਵਾ ਦਾ ਫਲ ਆ ਕਿ ਅੱਜ ਮਹਾਰਾਜ ਦੀ ਕਿਰਪਾ ਦਾ ਨਾਂ ਆ ਪੂਰਾ ਮਾਰਕੀਟ 'ਚ ਅਤੇ ਗੱਲ ਕਰੀਏ ਵਿਕਰਮ ਜੀ ਕਿੰਨੇ ਸਮਾਂ ਪਹਿਲਾਂ ਤੁਸੀਂ ਲੋਹੜੀ ਤੋਂ ਜਿਹੜਾ ਪਤੰਗ ਜਿਹੜੀ ਬਣਾਉਣੀ ਸ਼ੁਰੂ ਕਰ ਦਿੰਦੇ ਜੀ ਅਤੇ ਕਿੰਨੇ ਕਾਰੀਗਰ ਜਿਹੜੇ ਤੁਹਾਡੇ ਕੋਲ ਕੰਮ ਕਰਦੇ ਨੇ ਲੋਹੜੀ ਤੋਂ 6 ਦਿਨ ਬਸ ਛੁੱਟੀਆਂ ਰੱਖੀ ਦੀਆਂ ਵਾ 13-14 ਦੀ ਲੋਹੜੀ ਹੁੰਦੀ ਹੈ ਅਤੇ ਉਸ ਤੋਂ ਬਾਅਦ 20 ਤਰੀਕ ਤੋਂ ਬਾਅਦ ਕੰਮ ਸਟਾਰਟ ਆ ਸਾਡਾ ਫਿਰ 400 12 ਮਹੀਨੇ ਇਹ ਕੰਮ ਚੱਲਦਾ ਸਾਡਾ ਦੱਸੋ ਵੀ ਤੁਹਾਡੇ ਹੱਥ ਦੀ ਬਣਾਈ ਹੋਈ ਪਤੰਗ ਕਿੱਥੇ ਕਿੱਥੇ ਜਾਂਦੀ ਹੈ ਪੰਜਾਬ ਤੋਂ ਇਲਾਵਾ ਕਿਹੜੇ ਕਿਹੜੇ ਦੇਸ਼ਾਂ ਜਾਂਦੀ ਹੈ ਮੇਰੇ UK ਜਾਂਦੀ ਹੈ ਫਰਾਂਸ ਜਾਂਦੀ ਹੈ ਆਸਟ੍ਰੇਲੀਆ ਜਾਂਦੀ ਹੈ USA ਜਾਂਦੀ ਹੈ ਹੋਰ ਕੰਟਰੀਆਂ ਨੇ ਕਾਫੀ ਉਹ ਆਪਾਂ ਪਿਛਲੀ ਵੀਡੀਓ 'ਚ ਵੀ ਜ਼ਿਕਰ ਕੀਤਾ ਸੀਗਾ ਅਤੇ ਉਹਦੇ ਵਿੱਚ ਤੁਹਾਨੂੰ ਤਾਂ ਸਾਰਾ ਦਿਖਾਇਆ ਸੀਗਾ ਅਤੇ ਮਹਾਰਾਜ ਦੀ ਕਿਰਪਾ ਹੁਣ ਅੱਗੇ ਵੀ ਆਰਡਰ ਨੇ 3 ਮਹੀਨੇ ਦਾ ਆਰਡਰ ਮੈਂ ਫੜਿਆ ਹੋਇਆ ਉਹਨਾਂ ਦਾ ਉਹਨਾਂ ਇਸ ਤੋਂ ਲੋਹੜੀ ਤੋਂ ਬਾਅਦ ਉਹਨਾਂ ਦਾ ਹੀ ਕੰਮ ਕਰਨਾ ਵਾ ਫਿਰ ਆਪਣਾ ਇੱਧਰ ਦਾ ਕਰਨਾ ਸ਼ੁਰੂ ਕਰ ਦੇਣਾ ਅਤੇ ਮੈਨੂੰ ਦੱਸੋ ਵਿਕਰਮ ਜੀ ਤੁਹਾਡੇ ਹੱਥ ਦੀ ਬਣਾਈ ਹੋਈ ਪਤੰਗ ਹੈ ਸਭ ਤੋਂ ਵੱਡੀ ਪਤੰਗ ਕਿੰਨੇ ਤਵੀ ਦੀ ਹੈ ਅਤੇ ਸਭ ਤੋਂ ਛੋਟੀ ਪਤੰਗ ਤੁਹਾਡੇ ਹੱਥ ਦੀ ਬਣਾਈ ਹੋਈ ਕਿੰਨੇ ਚੀਜ਼ ਦੀ ਅਸੀਂ ਨਾ ਪੌਣਾ ਸਾਇਜ਼ ਤੋਂ ਸ਼ੁਰੂ ਕਰਦੇ ਹਾਂ ਜਦੋਂ ਲੋਹੜੀ ਨਿਕਲ ਜਾਂਦੀ ਹੈ ਅਤੇ 6 ਤਵੀ ਤੱਕ 10-12 ਤਵੀ ਤੱਕ ਆਪਾਂ ਬਣਾਉਂਦੇ ਹਾਂ ਗੁੱਡੀ ਜਿਹੜੀ 12 ਤਾਂ ਦੀ 12 ਫੁੱਟ ਦੀ ਕਹਿ ਦਿੰਦੇ ਹਾਂ ਆਪਾਂ ਉਹ ਓਡੇ ਸਾਈਜ਼ ਦੀ ਆਪਾਂ ਬਣਾਉਂਦੇ ਹਾਂ ਅਤੇ ਬਿਕਰਮ ਜੀ ਗੱਲ ਕਰੀਏ ਜਿਹੜਾ ਹੁਣ ਪਹਿਲੀ ਨਾਲੋਂ ਰੁਝਾਨ ਜਿਹੜਾ ਵਧੀਆ ਕਿ ਘਟਿਆ ਕਿੰਨੋ ਜਿਹੜਾ ਗੁੱਡੀਆਂ ਦਾ ਖਾਸ ਕਰਕੇ ਨਹੀਂ ਕੋਵਿਡ ਕਰਕੇ ਤਾਂ ਬਹੁਤ ਵਧੀਆ ਵਾ ਤੁਹਾਨੂੰ ਵੀ ਪਤਾ ਕੋਵਿਡ ਕਰਕੇ ਸਾਰੇ ਵਿਹਲੇ ਸੀ ਅਤੇ ਵਧੀਆ ਮਹਾਰਾਜ ਦੀ ਕਿਰਪਾ ਵਾ ਅਤੇ ਚਲੋ ਕੋਵਿਡ ਨਾ ਹੀ ਆਵੇ ਤਾਂ ਚੰਗਾ ਵਾ ਹੁਣ ਵੀ ਥੋੜ੍ਹੇ ਕਹਿੰਦੇ ਕੇਸ ਨਜ਼ਰ ਆ ਰਹੇ ਆ ਮਾਰਕੀਟ ਦੇ ਵਿੱਚ ਅਤੇ ਨਾ ਹੀ ਆਵੇ ਕੋਵਿਡ ਬੜੇ ਅੱਗੇ ਹੱਥ ਲੱਗੇ ਲੋਕਾਂ ਨੂੰ ਹੁਣ ਗਾਹ ਨਾ ਉਹ ਕੰਮ ਹੋਵੇ ਅਤੇ ਉਹਦੇ ਕਰਕੇ ਥੋੜ੍ਹਾ ਕਰੇਜ਼ ਵਧਿਆ ਸੀ ਕਿਉਂ ਕੋਵਿਡ ਕਰਕੇ
ਤੇ ਕੰਮ ਹੁਣ ਪੂਰਾ ਤੇਜ਼ ਹੈ, ਵਾਹ ਤੇਜ਼ ਹੈ ਤੇ ਨਾਲ ਹੀ ਕੰਮ ਵੀ ਤੇਜ਼ ਹੈ। ਤੇ ਗੱਲ ਕਰੀਏ ਖਾਸ ਕਰਕੇ ਜਿਹੜੀ ਅੱਜ ਕੱਲ੍ਹ ਚੱਲਦੀ ਹੈ ਚਾਈਨਾ ਡੋਰ, ਉਸ ਨੂੰ ਲੈ ਕੇ ਵੀ ਕੋਈ ਤੁਹਾਡੇ ਕੰਮ ਕਾਰ ਦਾ ਕੋਈ ਕਾਰੋਬਾਰ ਦਾ ਕੋਈ ਫਰਕ ਪਿਆ ਚੀਜ਼ ਨੂੰ ਲੈ ਕੇ? ਨਹੀਂ, ਚਾਈਨਾ ਡੋਰ ਨਾਲ ਫਰਕ ਨਹੀਂ ਪੈਂਦਾ। ਚਾਈਨਾ ਡੋਰ ਨਾਲ ਇਹ ਆ ਕਿ ਵੱਡੀ ਗੁੱਡੀ ਦਾ ਕੇਸ ਜ਼ਿਆਦਾ ਵਧਿਆ, ਐਵੇਂ ਤੁਹਾਨੂੰ ਕਹਾਂ। ਅਤੇ ਚਾਈਨਾ ਕਰਕੇ ਹੀ ਵੱਡੀ ਗੁੱਡੀ ਹੈ, ਜੇ ਚਾਈਨਾ ਨਾ ਹੋਵੇ ਤਾਂ ਵੱਡੀ ਗੁੱਡੀ ਨਹੀਂ ਹੋਊਗੀ, ਉਹ ਬਸ 3-2 ਤੱਕ ਸੀਮਤ ਰਹਿ ਜੂਗਾ ਬੰਦਾ, ਠੀਕ ਹੈ। ਅਤੇ ਚਾਈਨਾ ਦਾ ਮੈਂ ਵੀ ਕਹੂੰਗਾ ਕਿ ਚਲੋ ਪਰਹੇਜ਼ ਕਰੋ, ਅਤੇ ਸਰਕਾਰ ਨੂੰ ਇਹੀ ਬੇਨਤੀ ਕਰੂੰਗਾ ਕਿ ਇੱਥੇ ਵੇਖੋ ਕੁਛ ਨਾ ਕੁਛ ਕਰੋ, ਅਤੇ ਜਿਹੜੇ ਪੋਲੇ ਅੰਮ੍ਰਿਤਸਰ ਦੇ ਜਿੰਨੇ ਵੀ, ਉਹਨਾਂ ਸਾਰਿਆਂ ਦੇ ਵਾਇਰਿੰਗ ਕੀਤੀ ਜਾਵੇ ਕਿ ਜਿਹੜਾ ਕਿਸੇ ਦੇ ਗਲੇ 'ਚ ਡੋਰ ਨਾ ਪਵੇ। ਆਪਾਂ ਵੇਖਦੇ ਹਾਂ ਹੁਣ ਤਰਨ ਤਾਰਨ ਰੋਡ 'ਤੇ ਕੇਸ ਪਿਆ ਇੱਕ, ਜਿਹੜਾ ਉਹਦਾ ਪੂਰਾ ਗਲਾ ਹੀ ਲੱਥ ਗਿਆ ਮੁੰਡੇ ਦਾ, ਅਤੇ ਉਹਨੂੰ ਮੇਰਾ 18 ਟਾਂਕੇ ਲੱਗੇ। ਮੈਂ ਵੇਖ ਕੇ ਮੇਰਾ ਅੰਦਰੋਂ ਡੋਲ ਗਿਆ ਸੀ ਮਨ ਕਿ ਯਾਰ ਅਸੀਂ ਇਹ ਕੰਮ ਕਰਨੇ ਹਾਂ ਚਲੋ, ਪਰ ਸਰਕਾਰ ਨੂੰ ਚਾਹੀਦਾ ਕਿ ਜਿੱਥੇ ਸੇਫਟੀ ਆ ਹੈਗੀ ਹੈ ਨਾ, ਜ਼ਰੂਰੀ ਆ, ਉੱਥੇ ਸੇਫਟੀ ਦੇਣੀ ਚਾਹੀਦੀ ਹੈ। ਗੌਰਮੈਂਟ ਨੂੰ ਇਹ ਵੇਖਣਾ ਚਾਹੀਦਾ, ਅਤੇ ਨਾ ਕਿ ਕਿਸੇ ਦੀ ਜਾਨੀ ਨੁਕਸਾਨ ਹੋਵੇ। ਚਲੋ ਤਿਉਹਾਰ ਦੇ ਸਾਹਮਣੇ ਮਨਾਉਣਾ ਵਾ, ਇਹ ਸਭ ਨੂੰ ਪਤਾ, ਸਰਕਾਰ ਵੀ ਨਹੀਂ ਕੁਛ ਕਰ ਸਕਦੀ, ਅਸੀਂ ਵੀ ਨਹੀਂ ਕੁਛ ਕਰ ਸਕਦੇ। ਸਰਕਾਰ ਨੂੰ ਇਹ ਕਰ ਸਕਦੀ ਹੈ ਕਿ ਆਪਾਂ ਸੇਫਟੀ ਥੋੜ੍ਹੇ ਦਿਨ ਦੀ ਕਰ ਦਈਏ, ਭਾਵੇਂ ਵਾਇਰਿੰਗ ਕਰ ਦਈਏ, ਅਤੇ ਜਾਂ ਉੱਥੇ ਮਤਲਬ ਕੋਈ ਬੋਰਡ ਬਾਰਡ ਲਵਾ ਦੇਣ ਕਿ ਜਿਵੇਂ ਕਹਿੰਦੇ ਸਪੀਡ ਨਾ ਚੱਲੋ, ਜ਼ਿਆਦਾ ਸਪੀਡ ਨਾਲ ਨਾ ਚੱਲੋ, ਉਹ ਚੀਜ਼ ਕਹਿ ਸਕਦੇ ਆ ਕਿ ਡੋਰ ਦਾ ਵੀ ਮਤਲਬ ਵਾਇਰਿੰਗ ਕਰ ਦਿੰਦੇ, ਓਕੇ ਆ ਕੰਮ ਸਾਰਾ। ਅਤੇ ਗੱਲ ਕਰੀਏ ਵਿਕਰਮ ਜੀ ਪਤੰਗਾਂ ਦੀ, ਗੱਲ ਕਰੀਏ ਪਤੰਗਾਂ ਦੇ, ਕਹਿੰਦੇ ਵੀ ਵੱਖ ਵੱਖ ਤਰ੍ਹਾਂ ਦੇ ਨਾਂ ਹੁੰਦੇ ਨੇ, ਕਿਹੜੀ ਕਿਹੜੀ ਪਤੰਗ ਦੇ ਨਾਂ ਇੱਥੋਂ ਦਰਸ਼ਕਾਂ ਨੂੰ ਸਾਂਝੀ ਕਰਦੇ ਹੋ, ਕਿਹੜੀ ਪਤੰਗ ਜ਼ਿਆਦਾ ਵਧੀਆ ਵਿਕਦੀ ਹੈ ਮਾਰਕੀਟ 'ਚ, ਅਤੇ ਕੀ ਨਾਵਾਂ ਤੋਂ ਬੁਲਾਇਆ ਜਾਂਦਾ? ਪਤੰਗ ਜਿਹੜੀ ਇੱਕ ਪਹਿਲਾਂ ਮਝੋਲੀ ਸਹਿਜ ਆ ਜਾਂਦੀ ਛੋਟੀ ਗੁੱਡੀ, ਜਿਹਨੂੰ ਕਹਿੰਦੇ 5 ਰੁਪਏ ਸੇਲ 'ਚ, ਉਹ ਤਾਂ ਮਤਲਬ 12 ਮਹੀਨੇ ਹੀ ਉੱਡਦੀ ਹੈ, ਠੀਕ ਹੈ। ਫਿਰ ਆ ਜਾਂਦੀ ਹੈ ਪੌਣੀ ਸਹਿਜ, ਅੱਧੀ ਸਹਿਜ, ਪੌਣੀ ਸਹਿਜ, ਅਤੇ ਆਹ ਚੀਜ਼ਾਂ ਉੱਡਦੀਆਂ ਵਾ। ਫਿਰ ਉਸ ਤੋਂ ਬਾਅਦ ਪੌਣੀ ਦੀ, ਪੌਣੀ ਤੱਕ ਜ਼ਿਆਦਾ, ਹਾਂਜੀ ਪੌਣੀ ਤੱਕ, ਪੌਣੀ ਦੇ ਤੱਕ ਜ਼ਿਆਦਾ ਆ ਰੁਝਾਨ। ਫਿਰ ਤਾਵੀ, ਫਿਰ 1.5 ਤਾਵੀ, ਫਿਰ 3 ਤਾਵੀ, ਫਿਰ 6 ਤਾਵੀ, 12 ਤਾਵੀ, ਇਸ ਤਰ੍ਹਾਂ ਸਹਿਜ ਹੁੰਦੇ ਆ। ਅਤੇ ਕਹਿੰਦੇ ਪਾਕਿਸਤਾਨੀ ਪਤੰਗ, ਉਹ ਵੀ ਬੜੀ ਮਸ਼ਹੂਰ ਆ ਪੰਜਾਬ ਵਿੱਚ, ਕਿੰਨੀ ਸੱਚਾਈ ਆ, ਅਤੇ ਕੀ ਨਾਂ ਰੱਖੇ ਗਏ ਨੇ ਜਿਹੜੇ ਕਿ ਪਾਕਿਸਤਾਨੀ ਜਿਹੜੀ ਪਤੰਗ ਉੱਡਦੀ? ਮੈਂ ਇਹ 'ਚ ਨਹੀਂ ਮੈਟਰ ਕਰਦਾ ਪਾਕਿਸਤਾਨੀ, ਇਹ ਤਾਂ ਸਿਰਫ ਆਪਾਂ ਨਾਂ ਦਿੱਤੇ ਲੋਕਾਂ ਨੇ। ਦੇਖੋ ਆਪਣਾ ਲਹਿੰਦਾ ਪੰਜਾਬ 'ਤੇ ਚੜ੍ਹਦਾ ਪੰਜਾਬ ਇਕੱਠਾ ਸੀ ਸਟਾਰਟਿੰਗ 'ਚੋਂ, ਠੀਕ ਹੈ। ਹੁਣ ਗੱਲ ਇਹ ਆ ਕਿ ਆਹ ਹੁਣ ਮੈਂ ਤੁਹਾਨੂੰ ਦਿਖਾ ਦਿੰਦਾ ਗੁੱਡੀ, ਇਹਨੂੰ ਕਹਿ ਦਿੰਦੇ ਆ ਜਿਵੇਂ ਛਾਪੇ ਲੱਗੇ, ਇਹਨੂੰ ਪਾਕਿਸਤਾਨੀ ਕਹਿ ਦਿੰਦੇ ਆ, ਆਹ ਵੱਡੇ ਪੱਤੇ 'ਚ ਦੇਖ ਸਕਦੇ ਹੋ ਤੁਸੀਂ, ਠੀਕ ਹੈ, ਵੱਡੇ ਪੱਤੇ 'ਚ ਇਹਨੂੰ ਪਾਕਿਸਤਾਨੀ ਕਹਿ ਸਕਦੇ। ਦੇਖੋ ਕਾਰੀਗਰ ਤਾਂ ਸਾਰੇ ਸੇਮ ਹੀ ਹੈ, ਬਸ ਉਹਨਾਂ ਦੀ ਕੁਆਲਿਟੀ ਦਾ ਥੋੜ੍ਹਾ ਜਿਹਾ ਫਰਕ ਆ, ਆਪਣੀ ਕੁਆਲਿਟੀ ਦਾ ਥੋੜ੍ਹਾ ਫਰਕ ਆ, ਕਿਉਂਕਿ ਮੁਸਲਮਾਨ ਕਾਰੀਗਰ ਚੰਗੇ ਆ, ਵਧੀਆ ਵਾ, ਅਤੇ ਆਪਾਂ ਵੀ ਕਿਉਂ ਨਹੀਂ ਆਪਣਾ ਨਾਂ ਕਿਉਂ ਨਹੀਂ ਮਸ਼ਹੂਰ ਕਰਦੇ, ਆਪਾਂ ਪਾਕਿਸਤਾਨੀ ਕਹਿ ਕੇ ਕਿਉਂ ਕਰਦੇ ਹਾਂ, ਠੀਕ ਹੈ ਨਾ। ਅਤੇ ਗੱਲ ਕੋਈ ਨਹੀਂ ਆ, ਉਹ ਵੀ ਆਪਣੇ ਭਰਾ ਆ, ਅਸੀਂ ਵੀ ਆਪਣੇ ਅਸੀਂ ਉਹਨਾਂ ਦੇ ਭਰਾ ਆ, ਸਾਰੇ ਇਕੱਠੇ ਸੀ ਪਹਿਲਾਂ, ਵੱਖਰੇ ਹੋ ਗਏ, ਉਹ ਪਾਕਿਸਤਾਨ ਦਾ ਰੂਪ ਦੇ ਦਿੱਤਾ ਇਹਨੂੰ। ਅਤੇ ਗੱਲ ਕਰੀਏ ਸਿੱਧੂ ਮੂਸੇਵਾਲੀ ਦੀਆਂ, ਕਿੰਨੇ ਕੁ ਟ੍ਰੈਂਡ ਆ, ਕੀ ਲੋਕ ਕਿੰਨੇ ਕੁ ਨੌਜਵਾਨ ਖਾਸ ਕਰਕੇ ਜਿਹੜੇ ਉਹਨਾਂ ਦੇ ਫੈਨ ਨੇ, ਕਿੰਨੇ ਕੁ ਉਹਨਾਂ ਦੀ ਪਤੰਗ ਜਿਹੜੀ ਆ ਫਰਮਾਇਸ਼ ਕਰਦੇ ਨੇ, ਵੀ ਉਹਨਾਂ ਦੀਆਂ ਪਤੰਗ ਬਣਾਏ ਜਾਂ ਉਹਨਾਂ ਗੁੱਡੇ ਬਣਾਏ ਹੋਣ, ਕਿ ਉਸ ਤਰ੍ਹਾਂ ਦੀ ਫਰਮਾਇਸ਼ ਆਉਂਦੀ ਤੁਹਾਡੇ ਕੋਲ? ਹਾਂਜੀ ਹਾਂਜੀ ਬਿਲਕੁਲ ਆਉਂਦੀ ਹੈ। ਅਤੇ ਸਿੱਧੂ ਮੂਸੇਵਾਲਾ ਚਲੋ ਇੱਕ ਤਾਂ ਵਧੀਆ ਸੀ ਸਿੰਗਰ, ਵੀ ਵਧੀਆ ਸੀ, ਨੌਜਵਾਨਾਂ ਦਿਲਾਂ ਦੇ ਛਾਇਆ ਪਿਆ ਸੀ ਇਸ ਟਾਈਮ, ਅਤੇ ਚਲੋ ਟਾਈਮ ਮਾੜਾ ਸੀਗਾ, ਚਲੋ ਸਾਹਮਣੇ ਜਾਣਾ ਇੱਕ ਦਿਨ, ਜਿਹੜਾ ਵੀ ਆਇਆ ਉਹ ਇੱਕ ਆਪਣਾ ਅਹੁਦਾ ਬਣਾ ਗਿਆ, ਅਤੇ ਮਤਲਬ ਬੱਚੇ ਦੇ ਨਾਂ ਦੇ ਮੂੰਹ ਦੇ ਨਾਂ ਆ, ਸਿੱਧੂ ਮੂਸੇਵਾਲੇ ਦੀ ਗੁੱਡੀ ਲੈਣੀ ਹੈ, ਭਾਵੇਂ ਉਹ ਛਾਪਾ ਲਵਾ ਕੇ ਲਿਆਵੇ, ਭਾਵੇਂ ਜਿਸ ਤਰ੍ਹਾਂ ਮਰਜ਼ੀ ਲਿਆਵੇ, ਉਹਨੇ ਲਿਆ ਕੇ ਸਟੀਕਰ ਲਵਾ ਦੇਣਾ, ਇਹ ਚੀਜ਼ ਹੈ। ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ, ਜਿਹੜੇ ਦਰਸ਼ਕ ਸਾਡੇ ਦੇਸ਼ਾਂ ਦੇ ਸਾਨੂੰ ਦੇਖ ਰਹੇ ਨੇ, ਖਾਸ ਕਰਕੇ ਜਿਹੜੇ ਨੌਜਵਾਨ ਜਿਹੜੇ ਚਾਈਨਾ ਰੋਡ ਦੇ ਨਾਲ ਗੁੱਡੀ ਡਾਉਂਦੇ ਨੇ, ਪਤੰਗ ਡਾਉਂਦੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਵੱਲੋਂ? ਦੇਖੋ ਜਿਹੜੇ ਤਾਂ ਮੈਂ ਕਹਿੰਦਾ ਜਿਹੜੇ ਚੰਗੇ ਕਾਰੀਗਰ ਹੈ ਉਹ ਚਾਈਨਾ ਦੇ ਨਹੀਂ ਡਾਉਂਦੇ, ਜਿਹੜੇ ਗਰਾਊਂਡ ਦੇ ਗਰਾਊਂਡ ਬੇਸ ਦੇ ਹੈ ਨਾ, ਉਹ ਚਾਈਨਾ ਦੇ ਡਾਉਂਦੇ ਨਹੀਂ ਗੇ, ਉਹਨਾਂ ਕੋਲ ਪਤੰਗ ਉੱਡਣੀ ਨਹੀਂ ਕੋਠੇ 'ਤੇ, ਉਹ ਸਿਰਫ ਗਰਾਊਂਡ 'ਚ ਹੀ ਜਾਂਦੇ ਆ। ਮੈਂ ਵੇਖਿਆ ਤੁਸੀਂ ਅੰਮ੍ਰਿਤਸਰ 'ਚ ਕਿਤੇ ਚੱਕਰ ਲਾਓ, ਕਿਤੇ ਰਣਜੀਤ ਐਵਨਿਊ ਗਰਾਊਂਡ ਆ, ਭਲਾਈ ਕੇਂਦਰ ਗਰਾਊਂਡ ਆ,
ਕਿਲ੍ਹਾ ਗੋਬਿੰਦਗੜ੍ਹ, ਇੱਕ ਚੌਧਰੀ ਫਾਰਮ, ਇਹ ਚਾਰ ਪੰਜ ਗਰਾਊਂਡਾਂ ਮਸ਼ਹੂਰ ਹੈਗੀਆਂ ਜਿਹੜੀਆਂ ਆਮ ਤੌਰ 'ਤੇ ਪਤੰਗਬਾਜ਼ੀ ਕਰਦੀਆਂ ਨੇ, ਅਤੇ ਉਹ ਬੜਾ ਬੜਾ ਵਧੀਆ ਵਾ, ਅਤੇ ਉਹ ਸਵੇਰੇ ਮਾਹੌਲ ਐਡਾ ਵਧੀਆ ਬਣਿਆ ਹੁੰਦਾ, ਹਵਾ ਵਧੀਆ ਹੁੰਦੀ ਆ, ਅਤੇ ਇੱਕ ਤਾਂ ਸਰੀਰ ਦੀ ਥਕਾਵਟ ਲੱਥ ਜਾਂਦੀ ਸਾਰੀ ਦਿਹਾੜੀ ਦੀ, ਅਤੇ ਇੱਕ ਐਕਸਰਸਾਈਜ਼ ਹੋ ਜਾਂਦੀ ਆ ਵਧੀਆ। ਅਤੇ ਜੇ ਚਾਈਨਾ ਦੀ ਗੱਲ ਕਰੀਏ, ਚਾਈਨਾ ਵੈਸੇ ਬੰਦ ਹੋਣੀ ਚਾਹੀਦੀ ਆ ਮੇਰੇ ਹਿਸਾਬ ਨਾਲ, ਜਿੱਥੋਂ ਤੱਕ ਮੇਰਾ ਖਿਆਲ ਆ, ਕਿਉਂਕਿ ਬੜਾ ਬੜਾ ਦੁੱਖ ਹੁੰਦਾ ਜਦੋਂ ਕੋਈ ਇਤਨਾ ਕੇਸ ਹੁੰਦਾ ਨਾ, ਜਿਵੇਂ ਕੱਲ੍ਹ ਦਾ ਹੀ ਕੇਸ ਵੇਖਿਆ, ਬੜਾ ਮੈਨੂੰ ਮਹਿਸੂਸ ਹੋਇਆ, ਉਹਦਾ ਤਾਂ ਬਿਲਕੁਲ ਅੰਦਰੋਂ ਬਾਹਰ ਹੀ ਆ ਗਿਆ ਸਾਰਾ, ਅਤੇ ਬੜਾ ਦੁੱਖ ਲੱਗਾ, ਪਰ ਚਾਈਨਾ ਬੰਦ ਹੋਣੀ ਚਾਹੀਦੀ ਮੇਰੇ ਹਿਸਾਬ ਨਾਲ। ਧੰਨਵਾਦ ਜੀ। ਇਹ ਅਸੀਂ ਗੱਲਬਾਤ ਕੀਤੀ ਬਿਕਰਮ ਸਿੰਘ, ਜਿਹੜੇ ਕਿ ਪਤੰਗਾਂ ਬਣਾਉਣ ਦਾ ਕੰਮ ਕਰਦੇ ਆ ਰਹੇ ਨੇ, ਪਿਛਲੇ ਕਈ ਸਾਲਾਂ ਤੋਂ ਇਹ ਪਤੰਗ ਬਣਾਉਣ ਦਾ ਕੰਮ ਕਰਦੇ ਆ ਰਹੇ ਨੇ, ਅਤੇ ਇਹਨਾਂ ਦੀ ਹੱਥ ਦੀ ਬਣਾਈ ਹੋਈ ਪਤੰਗ ਜਿਹੜੀ ਕਿ ਦੇਸ਼ਾਂ ਵਿਦੇਸ਼ਾਂ 'ਚ ਜਾਂਦੀ ਹੈ ਅਤੇ ਬਹੁਤ ਮਸ਼ਹੂਰ ਨੇ ਸਰਦਾਰ ਜੀ। ਅਤੇ ਹੁਣ ਗੱਲਬਾਤ ਕਰਾਂਗੇ ਉਸ ਨੌਜਵਾਨ ਦੇ ਨਾਲ ਜਿਹੜੇ ਕਿ ਇਹਨਾਂ ਕੋਲ ਪਤੰਗਾਂ ਲੈਣ ਵਾਸਤੇ ਆਏ ਨੇ, ਗੱਲਬਾਤ ਕਰਾਂਗੇ ਵੀਰ ਦੇ ਨਾਲ ਵੀ। ਵੀਰ ਜੀ ਕੀ ਨਾਮ ਤੁਹਾਡਾ? ਨਰਿੰਦਰਪਾਲ ਸਿੰਘ ਜੀ। ਨਰਿੰਦਰਪਾਲ ਜੀ, ਭਾਈ ਜੀ ਕੋਲ ਪਤੰਗ ਲੈਣ ਆਏ ਹੋ, ਕਿਸ ਤਰ੍ਹਾਂ ਪਤਾ ਲੱਗਿਆ ਇਹਨਾਂ ਬਾਰੇ ਤੁਹਾਨੂੰ? ਸਰ ਅੱਜ ਤੋਂ 4 ਸਾਲ ਪਹਿਲਾਂ ਦੀ ਗੱਲ ਆ ਜੀ, ਆਪਾਂ ਪਹਿਲਾਂ ਤਾਂ ਆਮ ਨੋਰਮਲ ਦੁਕਾਨਾਂ ਤੋਂ ਪਤੰਗ ਲੈ ਲਈ ਸੀਗੀ, ਫਿਰ ਉਸ ਤੋਂ ਬਾਅਦ ਕਿਸੇ ਨੇ ਦੱਸਿਆ ਵੀ ਇਸ ਜਗ੍ਹਾ 'ਤੇ ਜਾਓ ਤਾਂ ਪਤੰਗ ਦੇਖੋ ਬਹੁਤ ਵਧੀਆ ਮਿਲਦੀ ਹੈ, ਫਿਰ ਆਪਾਂ ਇਹਨਾਂ ਦੇ ਕੋਲ ਆਏ, ਇੱਕ ਦੋ ਵਾਰੀ ਖੜੀ ਆ, ਅਤੇ ਬਹੁਤ ਮਤਲਬ ਕਿ ਦਿਲ ਨੂੰ ਬਹੁਤ ਵਧੀਆ ਲੱਗੀ, ਉਡਾਈ ਆ ਬਹੁਤ ਵਧੀਆ, ਜਿਸ ਤਰ੍ਹਾਂ ਕਮਾਣ ਜਿਸ ਤਰ੍ਹਾਂ ਛਿਲ ਕੇ ਤੀਲਾ ਬਣਾਉਂਦੇ ਨੇ ਪਤੰਗ, ਬਹੁਤ ਅੱਛੀ ਹੈ, ਮਤਲਬ ਕਿ ਕੋਈ ਖਰਾਬ ਨਹੀਂ ਕਰਦੀ ਉੱਡਦੀ ਹੋਈ। ਪਤੰਗ ਕਿਹੜੀ ਸੋਚੀ ਹੈ, ਕਿਹੜੀ ਲੈਣ ਆਏ ਜੋ ਕਈ ਅਸੀਂ ਦੇ ਵੱਖ ਵੱਖ ਦਾ ਨਾਂ ਰੱਖੇ ਨੇ, ਤੁਹਾਡੀ ਵੀ ਕੋਈ ਫਰਮਾਇਸ਼ ਹੋਊ ਵੀ ਆਹ ਪਤੰਗਾਂ ਸਾਨੂੰ ਚਾਹੀਦੀਆਂ ਵਾ, ਕੀ ਕੀ ਨਾਂ ਰੱਖੇ ਨੇ? ਜੀ ਸਰ, ਆਪਾਂ ਤਾਂ ਆਪਾਂ ਜ਼ਿਆਦਾਤਰ ਆਪਾਂ ਗੁੱਡੀ ਖੜੀ ਦੀ ਹੈ, 3 ਤਾਵਾ, 4 ਤਾਵਾ, 5 ਤਾਵਾ, 6 ਤਾਵਾ, ਇਸ ਟਾਈਮ ਮੈਂ ਉਹੀ ਲੈਣ ਆਇਆ ਜੀ, 6 ਤਾਵਾ। ਅਤੇ ਸਿੱਧੂ ਬਾਈ ਦੇ ਨਹੀਂ ਤੁਸੀਂ ਫੈਨ? ਸਿੱਧੂ ਬਾਈ ਦੇ ਕਹਿੰਦੇ ਬਹੁਤ ਪਤੰਗਾਂ ਚੱਲਦੀਆਂ ਅੱਜ ਕੱਲ੍ਹ, ਬਹੁਤ ਨੌਜਵਾਨ ਲੈ ਰਹੇ, ਤੁਸੀਂ ਨਹੀਂ ਉਹਨਾਂ ਦੇ ਫੈਨ ਦੇ? ਸਰ ਫੈਨ ਤਾਂ ਸਰ ਬਹੁਤ ਵੱਡੇ ਆ, ਲੈਜੈਂਡ ਸੀਗਾ ਉਹ ਇੱਕ ਬੰਦਾ, ਉਹ ਬਹੁਤ ਵਧੀਆ ਸਰ ਬੰਦਾ ਸੀਗਾ, ਉਹ ਜੋ ਵੀ ਹੈ ਦਿਲ 'ਤੇ ਸਰ ਸਾਡੇ ਵੀ ਦਿਲ ਵਿੱਚ ਹੈਗਾ ਇਸ ਟਾਈਮ। ਆਪਾਂ ਵੀ ਸਾਨੂੰ ਕਿਹਾ ਕਿ ਸਾਨੂੰ ਸਿੱਧੂ ਮੂਸੇਵਾਲੇ ਦੀ ਤਸਵੀਰ ਬਣਾ ਕੇ, 2-3 ਪਤੰਗਾਂ ਬਣਾ ਕੇ ਦਿਉ, ਜੋ ਪਤਾ ਲੱਗੇ ਵੀ ਸਿੱਧੂ ਮੂਸੇਵਾਲਾ ਵੀਰ ਲੋਕਾਂ ਦੇ ਦਿਲਾਂ ਵਿੱਚ ਇਸ ਟਾਈਮ ਵੀ ਹੈਗਾ ਹੈ। ਅਤੇ ਮੈਨੂੰ ਦੱਸੋ ਵੀ ਜਿਹੜੀ ਪਤੰਗ ਡਾਉਂਦੇ ਜੇ ਚਾਈਨਾ ਡੋਰ ਨਾਲ ਡਾਉਂਦੇ ਕਿ ਧਾਗੇ ਡੋਰ ਨਾਲ ਡਾਉਂਦੇ, ਸਾਰੇ ਦੱਸਿਓ। ਪਤੰਗ ਸਰ ਚਾਈਨਾ ਨਾਲ ਹੀ ਉੱਡਦੀ ਹੈ ਸਰ, ਉੱਡਦੀ ਸਰ ਚਾਈਨਾ ਨਾਲ, ਲੇਕਿਨ ਹੁਣ ਜਦੋਂ ਤੱਕ ਵੀ ਆਪਾਂ ਹੋ ਰਿਹਾ ਆਪਾਂ ਮਨ ਨੂੰ ਬੰਨਿਆ ਵਾ ਕਿ ਨਹੀਂ ਸਰ, ਜੋ ਜਦੋਂ ਜਦੋਂ ਆਪਾਂ ਕਾਰਨਾਮੇ ਸੁਣਦੇ ਪਏ ਹਾਂ ਵੀ ਇਹ ਬੱਚੇ ਨੇ ਗਲੇ ਵੱਡੇ ਜਾ ਰਹੇ ਨੇ, ਅੱਖਾਂ ਤੱਕ ਡੋਰ ਫੇਰ ਰਹੀ ਹੈ, ਉਦੋਂ ਤੋਂ ਸਰ ਆਪਾਂ ਫਿਰ ਇਹਦੇ ਨਾਲ ਸ਼ੁਰੂ ਕੀਤੀ ਹੈ ਨੋਰਮਲ ਇੰਡੀਅਨ ਡੋਰ ਨਾਲ। ਲੱਗਦਾ ਨਹੀਂ ਅਸਲ ਜਿਹੜਾ ਲੋਹੜੀ ਦਾ ਤਿਉਹਾਰ ਹੈ ਪਤੰਗਬਾਜ਼ੀ ਜਿਹੜੀ ਆ ਉਹ ਧਾਗੇ ਦੇ ਡੋਰ ਨਾਲ ਡੋਰ ਦਾ ਮਜ਼ਾ ਆਉਂਦਾ, ਨਾ ਕਿ ਚਾਈਨਾ ਡੋਰ ਦੇ ਨਾਲ? ਸਰ ਮਜ਼ਾ ਤਾਂ ਸਰ ਚਾਈਨਾ ਡੋਰ ਨਾਲ ਆਉਂਦਾ ਵਾ, ਬਾਕੀ ਸਰ ਵੇਖੋ ਹੁਣ ਜੋ ਹੋ ਰਿਹਾ ਇਹਨੂੰ ਸੁਣ ਕੇ ਫਿਰ ਦਿਲ ਕਰਦਾ ਵੀ ਨਾ ਵਰਤੀਏ, ਆਪਾਂ ਨਹੀਂ ਵਰਤਣੀ ਚਾਹੀਦੀ, ਬਾਕੀ ਤੁਹਾਨੂੰ ਪਤਾ ਵਾ ਕਈ ਲੋਕ ਆ ਜਿਹੜੇ ਉਹੀ ਵਰਤ ਰਹੇ ਆ, ਕਈਆਂ ਕੋਲ ਨਹੀਂ ਛੱਡੀ ਜਾਂਦੀ, ਫਿਰ ਡੋਰ ਕੀ ਕਰ ਸਕਦੇ ਹਾਂ। ਤੁਸੀਂ ਨੌਜਵਾਨ ਜੇ, ਤੁਸੀਂ ਕਈ ਸਾਲਾਂ ਪਤੰਗ ਉਡਾਉਣ ਦਾ ਕੰਮ ਕਰਦੇ ਆ ਰਹੇ ਹੋ, ਅਤੇ ਮੈਨੂੰ ਇਸ ਸੁਨੇਹਾ ਕੀ ਦੇਣਾ ਚਾਹੋਗੇ ਜਿਹੜੇ ਤੁਹਾਡੇ ਕੋਈ ਨੌਜਵਾਨ ਨੇ ਜਿਹੜੇ ਚਾਈਨਾ ਡੋਰ ਉਡਾਉਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਸਰ ਮੈਂ ਤਾਂ ਸੁਨੇਹਾ ਇਹ ਦੇਣਾ ਚਾਹੁੰਦਾ ਵਾਂ ਜੇ ਤਾਂ ਸਰਕਾਰ ਨੇ ਬੰਦ ਡੋਰ ਕਰਨੀ ਆ, ਫਿਰ ਤਾਂ ਸਰ ਲੋਕਾਂ ਦੇ ਘਰਾਂ ਵਿੱਚ ਜਾ ਕੇ ਕੋਈ ਫਾਇਦਾ ਨਹੀਂ ਹੈਗਾ, ਜਾਂ ਸਿੱਧਾ ਸਰ ਫੈਕਟਰੀ ਬੰਦ ਕਰਾਉਣ, ਫਿਰ ਸਰ ਇਹ ਤਾਂ ਹੋਊਗਾ ਨਾ ਵੀ ਉਹਦੇ ਕੋਲ ਨਹੀਂ ਹੈਗੀ ਅਤੇ ਸਾਡੇ ਕੋਲ ਵੀ ਨਹੀਂ ਹੈਗੀ, ਠੀਕ ਹੈ ਨਾ ਸਰ? ਫਿਰ ਕੀ ਹੋਊਗਾ ਕਿ ਜੋ ਚੀਜ਼ ਮਿਲ ਰਹੀ ਹੈ ਫਿਰ ਡੋਣੀ ਤਾਂ ਸਰ ਹਰ ਇੱਕ ਨੇ ਗੁੱਡੀ ਡੋਣੀ ਆ, ਫਿਰ ਉੱਥੋਂ ਤਾਂ ਬਚੇਗਾ ਨਾ, ਚਾਈਨਾ ਡੋਰ ਤੋਂ ਬਚਾਂਗੇ ਨਾ ਆਪਾਂ, ਫਿਰ ਸਾਨੂੰ ਇਹ ਹੋਏਗਾ ਕਿ ਕਿਤੋਂ ਨਹੀਂ ਮਿਲ ਰਹੀ ਜੀ, ਜਦੋਂ ਸਰ ਮਾਰਕੀਟ 'ਚ ਨਹੀਂ ਆਏਗੀ ਤਾਂ ਆਪਾਂ ਕਿੱਥੋਂ ਲਵਾਂਗੇ, ਮਾਰਕੀਟ 'ਚ ਆ ਰਹੀ ਹੈ ਤਾਂ ਆਪਾਂ ਲੈ ਰਹੇ ਹਾਂ ਜੀ। ਸਰ ਜੀ, ਇਹ ਅਸੀਂ ਗੱਲਬਾਤ ਕੀਤੀ ਇਸ ਨੌਜਵਾਨ ਆ ਜਿਹੜਾ ਕਿ ਪਤੰਗ ਲੈਣ ਵਾਸਤੇ ਆਇਆ ਵਾ, ਅਤੇ ਉਸਦਾ ਸੁਨੇਹਾ ਵਾ ਖਾਸ ਕਰਕੇ ਸਰਕਾਰਾਂ ਨੂੰ ਵੀ ਪ੍ਰਸ਼ਾਸਨ ਨੂੰ ਜਿਹੜਾ ਚਾਹੀਦਾ ਵੀ ਭੁਗਤਾਨ ਦੀ ਆਮ ਕਰਨੇ ਚਾਹੀਦੇ ਨੇ, ਅਤੇ ਜਿਹੜੀ ਕਿ ਪਤੰਗਬਾਜ਼ੀ ਜਿਹੜੀ ਨੌ ਲੋਕ ਡਾਉਂਦੇ ਨੇ ਉਹ ਧਾਗੇ ਡੋਰ ਨਾਲ ਡਾਉਣੀ ਚਾਹੀਦੀ ਆ, ਨਾ ਕਿ ਚਾਈਨਾ ਡੋਰ ਦੇ ਨਾਲ। ਚਾਈਨਾ ਡੋਰ ਕਿਤੇ ਕਿਤੇ ਘਾਤਕ ਹੁੰਦੀ ਆ ਸਾਡੇ ਸਰੀਰ ਜਿਹੜੇ ਉਹ ਹੱਥ ਪੈਰ ਜਿਹੜੇ ਉਹ ਵੱਢ ਦਿੰਦੀ ਆ, ਪਰ ਅਸਲ ਜਿਹੜਾ ਕਹਿੰਦੇ ਲੋਹੜੀ ਦਾ ਤਿਉਹਾਰ ਆ ਉਹ ਧਾਗੇ ਵਾਲੀ ਡੋਰ ਦੇ ਨਾਲ ਹੀ ਪਤੰਗਬਾਜ਼ੀ ਉਡਾਉਂਦਾ ਵਾ, ਨਾ ਕਿ ਚਾਈਨਾ ਡੋਰ ਦੇ ਨਾਲ। ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਧਾਗੇ ਵਾਲੀ ਡੋਰ ਦੇ ਨਾਲ ਹੀ ਪਤੰਗਾਂ ਉਡਾਓ, ਨਾ ਕਿ ਚਾਈਨਾ ਡੋਰ ਦੇ ਨਾਲ। ਅਸਲ ਜਿਹੜਾ ਲੋਹੜੀ ਦਾ ਤਿਉਹਾਰ ਜਿਹੜਾ ਇਸੇ ਨਾਲ ਮਨਾਇਆ ਜਾਂਦਾ ਵਾ,
ਮੈਨੂੰ ਦਿਓ ਇਜਾਜ਼ਤ, ਮੈਂ ਹਰਜੀਤ ਗਰੇਵਾਲ, ਪੰਜਾਬੀ ਲੋਕ ਚੈਨਲ ਅੰਮ੍ਰਿਤਸਰ। ਕਾਲਾ ਕਰਕੇ ਜਿਹੜਾ ਤੁਸੀਂ ਪਿਛਲੀ ਵਾਰੀ ਦੱਸਿਆ ਸੀ ਕਿ ਮਜ਼ਬੂਤ ਹੋ ਜਾਂਦਾ ਇਹਦੇ ਨਾਲ, ਭਾਜੀ ਕੁਆਲਿਟੀ ਵੱਧ ਜਾਂਦੀ, ਇੱਕ ਲਾਈਫ ਵੱਧ ਜਾਂਦੀ ਹੈ, ਭੋਣਾ ਵੀ ਛੇਤੀ ਲੱਗਦਾ, ਜਿਵੇਂ ਆਪਾਂ ਦੂਜਾ ਕਿਲਾ ਲੱਗਾ ਹੋਵੇ ਉਹਦੀ ਵੀ ਲਾਈਫ ਘੱਟ ਹੁੰਦੀ ਹੈ, ਜਿਵੇਂ ਮੋਮਬੱਤੀ ਨੇ ਸਿੱਧਾ ਕੀਤਾ ਆ ਨਿਸ਼ਾਨ ਦਿਖਾਓ, ਜਿਹੜਾ ਸੈਂਟਰ ਹੈ ਨਾ ਆਪਾਂ ਤਿੱਲਾ ਸਿੱਧਾ ਕਰਕੇ ਨਿਸ਼ਾਨ ਲੱਗੇ ਮੋਮਬੱਤੀ ਦੇ ਨਾਲ ਸਿੱਧੇ ਕੀਤੇ ਹੋਏ, ਉਸ ਤਰ੍ਹਾਂ ਤਿੱਲਾ ਨੀ ਸਿੱਧਾ ਹੁੰਦਾ, ਸਿਲਾਈ ਕਰਕੇ ਬਣਾਈ ਦੀ ਹੈ ਮੁੰਡੀ, ਤੇ ਉਹ ਜਿਹੜੀ ਇੱਕ ਸਾਈਡ ਨਾ ਡਿੱਗੇ, ਉਹ ਕਈ ਵਾਰੀ ਹੁੰਦਾ ਇੱਕ ਸਾਈਡ ਭਾਰੀ ਹੁੰਦੀ ਹੈ, ਇੱਕ ਸਾਈਡ ਮਤਲਬ ਹਲਕੀ ਹੁੰਦੀ ਹੈ, ਇਹਨੂੰ ਆਪਾਂ ਪ੍ਰੋਪਰ ਇੱਕੋ ਇੱਕੋ ਜਿਹੀਆਂ ਪ੍ਰੋਪਰ ਕਰਕੇ ਤੇ ਫਿਰ ਇਹਨੂੰ ਆਪਾਂ ਉਡਾਉਂਦੇ ਹਾਂ, ਇਹਦੇ ਵਿੱਚ ਕਿੰਨੇ ਛਾਪੇ ਲੱਗੇ ਆ, ਇਹਦਾ ਜਾਲ ਜਿਹੜਾ ਕੱਟਿਆ ਵਾ ਸਪੈਸ਼ਲ ਕਟਾਈ ਦਿੱਤੀ, ਜਾਲ ਕੱਟ ਕੇ ਇਹਦਾ ਦਿਲ ਵੀ ਕੱਟਿਆ, ਆਹ ਹੁਣ ਕੱਲੀਆਂ ਕੱਲੀਆਂ ਬਿੰਦੀਆਂ ਲਾਈਆਂ, ਇਹਨਾਂ ਨੂੰ ਟਾਈਮ ਲੱਗਦਾ ਜੀ, ਤਿੰਨ ਤਵੀ ਗੁੱਡਾ ਜੀ, ਔਰ ਇਹਨਾਂ ਦੀ ਇਹ ਇੱਕ ਗਰੰਟੀ ਰਹਿੰਦੀ ਹੈ, ਪਿਛਲੀ ਵਾਰੀ ਵੀ ਆਪਾਂ ਤੁਹਾਡੇ ਕੋਲ ਸੁਣਿਆ ਸੀ ਵੀ ਗੁੱਡਾ ਜਿਹੜਾ ਮੁੜਦਾ ਨਹੀਂ ਸਾਡਾ, ਸਿੱਧਾ ਜਿਹੜਾ ਅਸਮਾਨ ਚ ਖੜਾ ਰਹਿੰਦਾ ਗੁੱਡਾ, ਕਿਉਂਕਿ ਟੀਲਾ ਜਿਹੜਾ ਉਹਦੇ ਤੇ ਕੰਮ ਕੀਤਾ ਹੁੰਦਾ ਇਹਨਾਂ ਨੇ, ਟੀਲੇ ਤੇ ਪੂਰਾ ਦਿੱਲੀ ਦੇ ਆਪਣਾ ਰਾਮਪੁਰ ਯੂਪੀ ਦੇ ਵਿੱਚ ਬੈਠੇ ਨੇ ਕਾਰੀਗਰ ਤਾਜ ਮਹਿਲ ਦੇ, ਉਹਨਾਂ ਕੋਲ ਬਣ ਕੇ ਆਉਂਦੀ ਸਾਡੀ, ਇਹਨਾਂ ਦੀ ਇਹ ਲਾਗਤ ਬਹੁਤ ਜ਼ਿਆਦਾ ਹੁੰਦੀ, ਇਹ ਘੱਟੋ ਘੱਟ 1 ਲੱਖ ਗੁੱਡੀ ਸਾਨੂੰ ਚਾਹੀਦੀ ਹੁੰਦੀ ਸੀ ਇਹਦੇ ਵਿੱਚ, 1 ਲੱਖ ਗੁੱਡੀ, 1 ਲੱਖ ਗੁੱਡੀ, ਤੇ ਉਹ ਪੂਰੀ ਸਟੋਕ ਉਹਨਾਂ ਕੋਲ ਵੀ ਪੂਰਾ ਹੁੰਦਾ ਕਿਉਂਕਿ ਉਹਨਾਂ ਨੇ ਵੀ ਹੋਰ ਦੁਕਾਨਦਾਰ ਰੱਖੇ ਹੁੰਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਵੇਂ ਕਿ ਪਤਾ ਜੀ ਅੰਮ੍ਰਿਤਸਰ ਚ ਲੋਹੜੀ ਜਿਹੜੀ ਹੈ ਨਜ਼ਦੀਕ ਆ ਗਈ ਹੈ ਔਰ ਗੁੱਡੀਆਂ ਦਾ ਪੂਰਾ ਜ਼ੋਰ ਅੰਮ੍ਰਿਤਸਰ ਦੇ ਵਿੱਚ ਚੱਲ ਰਿਹਾ, ਸੋ ਅੱਜ ਤੁਹਾਨੂੰ ਇਸ ਤਰ੍ਹਾਂ ਇੱਕ ਗੁੱਡੀਆਂ ਦੀ ਦੁਕਾਨ ਬੜੀ ਮਸ਼ਹੂਰ ਅੰਮ੍ਰਿਤਸਰ ਦੀ ਸਟਾਰ ਗਾਈਡ ਮੇਕਰ ਤੋਂ ਦੁਕਾਨ ਲਿਆਏ ਆ, ਇੱਥੇ ਗੁੱਡੀਆਂ ਦੀ ਵਰਾਇਟੀ ਇਹਨਾਂ ਕੋਲ ਬਹੁਤ ਜ਼ਿਆਦਾ ਇੱਥੇ ਹੁੰਦੀ ਹੈ ਔਰ ਦੇਸ਼ ਵਿਦੇਸ਼ ਦੇ ਵਿੱਚ ਇਹਨਾਂ ਦੀ ਜਿਹੜੀ ਗੁੱਡੀ ਹੈ ਉਹ ਜਾਂਦੀ ਹੈ, ਕਈ ਕੰਟਰੀਆਂ ਦੇ ਵਿੱਚ ਇਹਨਾਂ ਦੀ ਗੁੱਡੀ ਜਿਹੜੀ ਜਾਂਦੀ ਹੈ ਤਿਆਰ ਹੋ ਕੇ, ਆਪ ਆਪਣੇ ਹੱਥੀ ਇਹ ਗੁੱਡੀ ਤਿਆਰ ਕਰਦੇ ਨੇ, ਜਿਹੜੀ ਅੱਗੇ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਵੱਡੇ ਗੁੱਡੇ ਤਿਆਰ ਹੁੰਦੇ ਨੇ, ਆਪਾਂ ਇਹਨਾਂ ਦੇ ਨਾਲ ਗੱਲ ਕਰਾਂਗੇ। ਹਾਂਜੀ ਸਤਿ ਸ਼੍ਰੀ ਅਕਾਲ ਵੀਰ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ, ਸੋ ਇਸ ਸਾਲ ਕੀ ਨਵੇਂ ਨਵੇਂ ਡਿਜ਼ਾਈਨ ਆਏ ਆ ਜੀ? ਹੋਰ ਡਿਜ਼ਾਈਨ ਬਹੁਤ ਬਣਾਏ, ਹਾਂਜੀ ਬਹੁਤ ਵੇਗੇ, ਕਰ ਵੀ ਰਹੇ ਬਣਾ ਵੀ ਰਹੇ ਆ, ਜਿੰਨਾ ਕੁ ਟਾਈਮ ਤੁਹਾਨੂੰ ਪਤਾ ਛੋਟ ਰਹਿ ਗਿਆ ਟਾਈਮ, ਹੁਣ ਬਹੁਤ ਵਧੀਆ ਵਧੀਆ ਡਿਜ਼ਾਈਨ ਤੁਹਾਨੂੰ ਦੇਖਣ ਨੂੰ ਮਿਲਣਗੇ ਐਰਗੀ ਅਸਮਾਨ ਦੇ ਵਿੱਚ। ਇਹਦੇ ਵਿੱਚ ਕਿੰਨੇ ਛਾਪੇ ਲੱਗੇ ਆ, ਬਕਾਇਦਾ ਜਾਲ ਇਹਦਾ ਕੱਟਿਆ ਵਾ ਸਪੈਸ਼ਲ ਕਟਵਾਈ ਕੀਤੀ, ਤੇ ਆਹ ਜਾਲ ਕੱਟ ਕੇ ਫਿਰ ਆਹ ਦਿਲ ਵੀ ਕੱਟੇ ਆ, ਆਹ ਹੁਣ ਕੱਲੀਆਂ ਕੱਲੀਆਂ ਬਿੰਦੀਆਂ ਲਾਈਆਂ ਵਾ, ਇਹਨਾਂ ਨੂੰ ਟਾਈਮ ਲੱਗਦਾ ਚੀਜ਼ਾਂ ਨੂੰ, ਹੁਣ ਆਹ ਵੇਖੋ ਵਿੱਚ ਤੁਸੀਂ ਖਾ ਸਕਦੇ ਆ, ਬਿੰਦੀਆਂ ਪੂਰੀਆਂ ਪ੍ਰੋਪਰ ਲਾਈਆਂ ਹੋਈਆਂ, ਆਹ ਵੇਖੋ ਵਿੱਚ ਸਾਰੇ ਹੱਥਲੇ ਜਾਲ ਚ ਵੀ ਲਾਈਆਂ। ਇਹ ਕਿੰਨੀ ਦੇਰ ਚ ਭਾਜੀ ਇਹ ਗੁੱਡਾ ਜਿਹੜਾ ਤਿਆਰ ਹੁੰਦਾ? ਭਾਜੀ ਸਵੇਰੇ ਲੱਗੇ ਜੇ 4 ਪੀਸ ਤਿਆਰ ਹੋਏ ਜੀ। ਓਕੇ, ਦੋ ਬੰਦੇ ਰਲ ਕੇ? ਦੋ ਬੰਦੇ ਰਲ ਕੇ, ਤੇ ਇਹਨੂੰ ਜਾਲ ਕੱਟਣ ਨੂੰ ਮੈਨੂੰ ਘੱਟੋ ਘੱਟ 2 ਤੋਂ 2.5 ਘੰਟੇ ਲੱਗ ਗਏ। ਤੇ ਇਹ ਸਪੈਸ਼ਲ ਆਰਡਰ ਤੇ ਤਿਆਰ ਹੁੰਦੇ ਨੇ ਇਹੋ ਜਿਹੇ ਗੁੱਡੇ ਜਾਂ? ਬਿਲਕੁਲ ਭਾਜੀ ਇਹ ਆਰਡਰ ਤੇ ਤਿਆਰ ਹੁੰਦੇ, ਉਤਰਾ ਨੀ ਆਪਾਂ ਹੱਥ ਪਾਈਦਾ ਕਿਉਂਕਿ ਸਮਾਂ ਬਹੁਤ ਲੱਗਦਾ, ਹੁਣ 2 ਬੰਦੇ ਲੱਗੇ ਆ, ਤੁਸੀਂ ਆਪ ਸੋਚੋ 2 ਬੰਦੇ ਨੂੰ ਕਿੰਨੇ ਪੈਸੇ ਚਾਹੀਦੇ ਸ਼ਾਮ ਨੂੰ। ਹੁਣ ਆਹ ਟੈਕਨੀਕ ਦੀ ਗੱਲ ਕਰੀਏ ਆਪਾਂ, ਹੁਣ ਜੇ ਆਪਣੀ ਸਪੈਸ਼ਲ ਗੁੱਡੀ ਚਲੋ ਮਹਿੰਗੀ ਹੈਗੀ ਆ, ਹੁਣ ਇਹਦੀ 6 ਆਪਣਾ ਪਾਕਿਸਤਾਨੀ ਗਾਈਡ ਹੈਗੀ ਆ ਜਿਹੜੀ ਆਪਾਂ ਅੱਜ ਕੱਲ ਬਹੁਤ ਫੇਮਸ ਆ, ਇਹਦਾ ਹੁਣ ਅਮਰੀਕੀ ਦਾ ਕੰਮ ਆ, ਦੇਖੋ ਜਿਵੇਂ ਮੀਨਾਕਾਰੀ ਆਪਾਂ ਕਰਦੇ ਆ, ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਲਾਉਣੀਆਂ ਪੈਂਦੀਆਂ ਵਾ, ਲੋਕੀ ਕਹਿ ਦਿੰਦੇ ਆ ਕਿ ਰੇਟ ਕਾਫੀ ਕੋਸਟ ਹੈਗੀ ਇਹਦੀ, ਬਟ ਅੱਜ ਮੈਂ ਨਿੱਕੇ ਨਿੱਕੇ ਫੁੱਲ ਕੱਟ ਕੇ ਉਹਦੇ ਵਿੱਚ ਫਿਰ ਲਾਉਣਾ ਪੈਂਦਾ, ਬਿੰਦੀਆਂ ਵੀ ਲਾਉਣੀਆਂ ਪੈਂਦੀਆਂ ਗੋਲਡਨ, ਇਹ ਫਿਰ ਇਹ ਚੀਜ਼ਾਂ ਟਾਈਮ ਖਾਂਦੀਆਂ, ਇਹ ਹੁਣ ਆਪਾਂ 6 ਦਾ ਵੀ ਬਣਾ ਰਹੇ ਹਾਂ ਪਾਕਿਸਤਾਨ ਦੀ ਲੱਗ ਜਾਂਦਾ ਭਾਜੀ ਇੱਕ ਗੁੱਡਾ ਬਣਾਉਣ ਨੂੰ। ਭਾਜੀ ਇਹ ਬਸ ਮਹਾ ਇਹ 10 ਤੋਂ 12 ਗੁੱਡੇ ਤਿਆਰ ਹੁੰਦੇ ਆ ਡੇਲੀ,
ਇੱਕ ਦਿਨ ਦੇ ਵਿੱਚ? ਮੀਨਾਕਾਰੀ ਬਹੁਤ ਜਿਆਦਾ ਹੋ ਜਾਂਦੀ ਹੈ, ਉਹ ਆਪਾਂ ਤੁਹਾਨੂੰ ਹੋਰ ਵੀ ਖਾਵਾਂਗੇ ਗਾਈਡ ਤਿਆਰ ਹੋ ਰਹੀਆਂ। ਕਿਉਂਕਿ ਤੁਸੀਂ ਗੁੱਡੀ ਜਿਹੜੀ ਆ ਉਹ ਕਿਸ ਤਰ੍ਹਾਂ ਉੱਪਰ ਡਿਜ਼ਾਈਨ ਜਿਹੜੇ ਨੇ ਤਿਆਰ ਕੀਤੇ ਜਾਂਦੇ ਨੇ? ਹੁਣ ਤੁਸੀਂ ਆਹ ਗੁੱਡਾ ਦੇਖ ਸਕਦੇ ਹੋ, ਇਹ ਵੀ ਦੇਖ ਲਓ, ਇਹਦੀ ਗੁਲਾਈ ਦੇਖ ਲਓ, ਆਪਾਂ ਸਾਈਡਾਂ ਰਾਊਂਡ ਕੀਤੀਆਂ ਹੁੰਦੀਆਂ, ਪੂਰੀਆਂ ਗੋਲ ਕੀਤੀਆਂ ਹੁੰਦੀਆਂ। ਤੀਲਾ ਛਿੱਲਿਆ ਸਪੈਸ਼ਲ, ਤੁਸੀਂ ਲਾਗੇ ਹੋ ਕੇ ਵਿਖਾਓ। ਹਾਂਜੀ, ਆਹ ਦੇਖੋ ਇਹ ਤੀਲਾ ਛਿੱਲਿਆ ਆ ਹੱਥ ਨਾਲ, ਇੱਥੋਂ ਇੱਥੋਂ ਪੂਰਾ ਪ੍ਰੋਪਰ ਕਾਲਾ ਕਰਕੇ ਸੇਕ ਕੇ ਇੱਥੋਂ ਪ੍ਰੋਪਰ। ਇਹਦੇ ਨਾਲ ਕੀ ਫਾਇਦਾ ਹੁੰਦਾ ਵੀ ਇਹ ਕਾਲਾ ਕਰਕੇ ਜਿਹੜਾ ਤੁਸੀਂ ਪਿਛਲੀ ਵਾਰੀ ਦੱਸਿਆ ਸੀ ਕਿ ਮਜ਼ਬੂਤ ਹੋ ਜਾਂਦਾ? ਇਹਦੇ ਨਾਲ ਭਾਜੀ ਕੁਆਲਿਟੀ ਵੱਧ ਜਾਂਦੀ, ਇੱਕ ਲਾਈਫ ਵੱਧ ਜਾਂਦੀ ਹੈ, ਘੋਣਾ ਨੀ ਛੇਤੀ ਲੱਗਦਾ। ਜਿਵੇਂ ਆਪਾਂ ਦੂਜਾ ਤੀਲਾ ਲੱਗਾ ਹੋਵੇ ਉਹਦੀ ਲਾਈਫ ਘੱਟ ਹੁੰਦੀ ਹੈ, ਜਿਵੇਂ ਦੋ ਮਹੀਨੇ ਕੱਢ ਸਕਦਾ, ਇਹ ਸਾਲ ਡੇਢ ਸਾਲ। ਛਿਲਾਈ ਕੀਤੀ ਜਾਂਦੀ ਹੈ ਪੂਰੀ ਸ਼ੇਪ ਦੇਣ ਵਾਸਤੇ? ਹਾਂਜੀ, ਪੂਰੀ ਗੁਲਾਈ, ਜਿਹੜਾ ਕਿ ਦੂਜੇ ਜਿਹੜੇ ਆਮ ਕਾਰੀਗਰ ਜਿਹੜਾ ਉਹ ਨਹੀਂ ਕਰਦਾ, ਕਿਉਂਕਿ ਇਹਦੇ ਟਾਈਮ ਲੱਗਦਾ, ਟਾਈਮ ਲੱਗਦਾ, ਕਿਉਂਕਿ ਇਹ ਤੀਲੇ ਛਿਲਣ ਨੂੰ ਘੱਟੋ ਘੱਟ ਵੀ ਤੁਹਾਨੂੰ 100 ਜੇ ਤੀਲਾ ਛਿਲਣਾ 2 ਦਿਨ ਚਾਹੀਦੇ ਘੱਟੋ ਘੱਟ, ਤੇ ਫਿਰ ਇਹਦੀ ਸੈਟਿੰਗ ਹੁੰਦੀ। ਫਿਰ ਅੱਜ ਇਹਨੂੰ ਮੋਮਬੱਤੀ ਨਾਲ ਸਿੱਧਾ ਕੀਤਾ ਹੈ, ਆਹ ਨਿਸ਼ਾਨ ਦਿਖਾਓ, ਇਹ ਜਿਹੜਾ ਸੈਂਟਰ ਹੈ ਨਾ, ਆਪਾਂ ਤੀਲਾ ਸਿੱਧਾ ਕਰਕੇ ਨਿਸ਼ਾਨ ਲੱਗੇ ਮੋਮਬੱਤੀ ਦੇ ਨਾਲ ਸਿੱਧੇ ਕੀਤੇ ਹੋਏ, ਉਹ ਤਰ੍ਹਾਂ ਤੀਲਾ ਨੀ ਸਿੱਧਾ ਹੁੰਦਾ। ਇਹ ਵਾਂਸ ਵਾਲਾ ਤੀਲਾ ਜੀ, ਇਹ ਵਾਂਸ ਜਿਹੜਾ ਆਪਣਾ ਕੱਢ ਕੇ ਜਿਹੜਾ ਤੁਸੀਂ ਆਪ ਤਿਆਰ ਕਰਦੇ ਹੋ, ਵਾਂਸ ਤਿਆਰ ਕਰਦੇ ਹੋ, ਉਹ ਪੇਪਰ ਕਿਹੜਾ ਲੱਗਾ ਹੋਇਆ? ਇਹ ਪੇਪਰ ਕਟੀਮਾ ਦਾ ਲੱਗਾ ਇਸ ਟਾਈਮ। ਅੱਛਾ, ਇਹ ਬੈਸਟ ਹੁੰਦਾ? ਇਹ 5 ਕਿਲੋ ਵਾਲਾ, ਵੈਸੇ ਹੁੰਦਾ 4.5 ਕਿਲੋ ਮਾਰਕੀਟ ਦੇ ਵਿੱਚ, ਸਾਡੇ ਕੋਲ 5 ਕਿਲੋ ਵਾਲਾ। ਇਹ ਬੈਸਟ ਹੁੰਦਾ? ਇਹ ਬੈਸਟ ਹੁੰਦਾ, ਇਹਦੇ ਵਾਸਤੇ ਲਾਈਫ ਵੱਧ ਜਾਂਦੀ ਹੈ ਇਹਦੇ ਨਾਲ, ਲਾਈਫ ਵੱਧ ਜਾਂਦੀ। ਸੋ ਇਹ ਤੁਸੀਂ ਦੇਖ ਸਕਦੇ ਹੋ ਗੁੱਡਿਆਂ ਦੇ ਡਿਜ਼ਾਈਨ, ਹੋਰ ਵੀ ਸਾਡੇ ਕੋਲ ਹੋਰ ਵੀ ਡਿਜ਼ਾਈਨ ਹੈ ਭਾਜੀ। ਗੁੱਡੇ ਬਾਰੇ ਕਿਆ ਬਾਤ ਹੈ, ਪਹਿਲਾਂ ਤੇ ਗੁੱਡੇ ਦੀ ਜਿਹੜੇ ਆ ਮਤਲਬ ਐ ਲੱਗਦਾ ਜਿਵੇਂ ਸੋਨੇ ਦਾ ਕੰਮ ਇਹਦੇ ਤੇ ਹੋਇਆ ਹੁੰਦਾ ਨਾ, ਇਹਦੀ ਖਾਸੀਅਤ ਬਾਰੇ ਦੱਸੋ ਭਾਜੀ। ਹੁਣ ਜਾਲ ਕੱਢਣਾ ਹੀ ਬੜਾ ਔਖਾ ਹੈ, ਤੇ ਉੱਪਰ ਤੁਸੀਂ ਵੇਖ ਸਕਦੇ ਹੋ ਕਿੰਨਾ ਵਰਕ ਹੋਇਆ ਵਾ, ਇਹਨੂੰ ਕਹਿੰਦੇ ਮੀਨਾਕਾਰੀ। ਮੀਨਾਕਾਰੀ, ਗੁੱਡਿਆਂ ਦੀ ਮੀਨਾਕਾਰੀ, ਇਹ ਘੱਟ ਹੀ ਸ਼ਹਿਰ ਚ ਕਿਤੇ ਹੋਰ? ਬਿਲਕੁਲ ਬਿਲਕੁਲ ਭਾਜੀ, ਇਹ ਮਤਲਬ ਆਰਡਰ ਤੇ ਤਿਆਰ ਕਰਦੇ ਆ, ਤੇ ਬਾਕੀ ਤੁਸੀਂ ਵੇਖ ਸਕਦੇ ਹੋ ਕਿੰਨੀ ਮਿਹਨਤ ਹੋਈ ਆ, ਇਕੱਲਾ ਇਕੱਲਾ ਪੀਸ ਲਾਇਆ ਆਪਾਂ, ਤੇ ਕਿੰਨੀ ਉਹਦੀ ਕਟਿੰਗ ਪ੍ਰੋਪਰ ਕੀਤੀ ਹੋਈ। ਇਹ ਉੱਡ ਜਾਂਦਾ ਭਾਜੀ, ਪਰ ਠੀਕ ਪ੍ਰੋਪਰ ਉੱਡੇਗਾ? ਲੋਕਾਂ ਦੀ ਕੰਪਲੇਂਟ ਆਉਂਦੀ ਕਈ ਵੀ ਗੁੱਡੇ ਲੈ ਜੀ ਤੇ ਉੱਡਦੇ ਨੀ, ਕਈਆਂ ਦੇਖ ਚੱਪ ਖਾ ਕੇ ਡਿੱਗ ਜਾਂਦੇ ਵੱਡੇ ਗੁੱਡੇ। ਤਾਂ ਹੀ ਆਪਾਂ ਸਿਲਾਈ ਕਰਕੇ ਬਣਾਈ ਦੀ ਹੈ ਗੁੱਡੀ, ਕਿ ਉਹ ਜਿਹੜੀ ਇੱਕ ਸਾਈਡ ਨਾ ਡਿੱਗੇ, ਉਹ ਕਈ ਵਾਰੀ ਹੁੰਦੇ ਇੱਕ ਸਾਈਡ ਭਾਰੀ ਹੁੰਦੀ ਹੈ, ਇੱਕ ਸਾਈਡ ਮਤਲਬ ਹਲਕੀ ਹੁੰਦੀ ਹੈ, ਇਹਨੂੰ ਆਪਾਂ ਪ੍ਰੋਪਰ ਇੱਕੋ ਜਿਹੀਆਂ ਪ੍ਰੋਪਰ ਕਰਕੇ ਤੇ ਫਿਰ ਇਹਨੂੰ ਆਪਾਂ ਉਡਾਉਂਦੇ ਹਾਂ, ਉਹਦੇ ਨਾਲ ਉਡਾਰ ਬੜੀ ਵਧੀਆ ਹੁੰਦੀ ਹੈ। ਔਰ ਲੋਕਾਂ ਨੇ ਅਗਰ ਜੇ ਤੁਹਾਡੇ ਕੋਲ ਬਣਵਾਉਣੀ ਹੈ ਜਿਹੜੇ ਸ਼ੌਕੀਨ ਨੇ, ਹਾਂਜੀ, ਤੇ ਉਹ ਤੁਹਾਡੇ ਕੋਲ ਆਰਡਰ ਤੇ ਬਣਵਾ ਸਕਦੇ ਹੋ? ਬਣਾ ਸਕਦੇ ਜਦੋਂ ਮਰਜ਼ੀ ਵੱਡੇ ਗੁੱਡੇ? ਹਾਂਜੀ ਵੱਡੇ ਗੁੱਡੇ, ਹੁਣ ਇਸ ਟਾਈਮ ਮੈਂ ਵੱਡੇ ਗੁੱਡੇ ਬਣਾ ਕੇ ਦੇ ਸਕਦਾ ਹਾਂ। ਠੀਕ ਹੈ, ਦੇਖੋ ਹੁਣ ਦੂਜਾ ਗੁੱਡਾ ਵੇਖ ਸਕਦੇ, ਹੁਣ ਇਹ ਵੇਖਣ ਚ ਕਾਮਨ ਲੈ ਲਦਾ ਪਰ ਅਸਲ ਦੇ ਵਿੱਚ ਹੈਗਾ ਤਿਉੜੀਆਂ ਪਾਉਣ ਵਾਲਾ ਗੁੱਡਾ, ਜਿਵੇਂ ਆਪਾਂ ਮੱਥੇ ਦੇ ਵੱਟ ਪਾਉਂਦੇ, ਇਹਦੇ ਵੀ ਮੱਥੇ ਵੱਟ ਪਏ। ਇਹ ਗੁੱਡਾ ਤੁਹਾਨੂੰ ਕਿਤੇ ਨੀ ਮਿਲਣਾ, ਇਹ ਸਪੈਸ਼ਲ ਆਰਡਰ ਤੇ ਬਣਾਇਆ, ਫਸਟ ਟਾਈਮ ਇਹ ਬਣਾਇਆ। ਆ ਦੇਖੋ ਜੀ, ਮੱਥੇ ਦੇ ਬੰਦੇ ਦੇ ਤੂੜੀਆਂ ਪਈਆਂ ਹੁੰਦੀਆਂ, ਉਸ ਤਰ੍ਹਾਂ ਇਹ ਗੁੱਡਾ ਜਿਹੜਾ ਜੀ ਰੈਡੀ ਕੀਤਾ ਗਿਆ, ਇਹਨਾਂ ਨਾਲ ਉਹ ਤਾਂ ਬਿਲਕੁਲ ਵਾਕਈ ਜਿਵੇਂ ਗੁੱਸੇ ਨਾਲ ਕੋਈ ਵੇਖ ਰਿਹਾ ਹੁੰਦਾ ਉਸ ਤਰ੍ਹਾਂ ਦਾ ਗੁੱਡਾ ਲੱਗ ਰਿਹਾ। ਬਿਲਕੁਲ ਸੇਮ ਵਾਰਡ ਜਿਹੜੇ ਇੱਥੇ ਆਪਣੇ ਮਸ਼ਹੂਰ ਨੇ ਸਾਰੇ, ਤੇ ਬਾਕੀ ਤੁਹਾਨੂੰ ਇਹੋ ਜਿਹੇ ਡਿਜ਼ਾਈਨ ਬਹੁਤ ਘੱਟ ਮਿਲਣੇ ਆ, ਤੇ ਦੇਖ ਸਕਦੇ ਹੋ ਡਿਜ਼ਾਈਨ ਜਿਵੇਂ ਹੋਣਾ। ਸੋ ਇਹ ਡਿਜ਼ਾਈਨ ਆ ਜੀ ਅਲੱਗ ਅਲੱਗ, ਜਿਵੇਂ ਸੂਟਾਂ ਦੇ ਡਿਜ਼ਾਈਨ ਉਦਾਂ ਗੁੱਡਿਆਂ ਚ ਡਿਜ਼ਾਈਨ ਆਉਂਦੇ ਨੇ, ਤੁਸੀਂ ਦੇਖ ਸਕਦੇ ਹੋ ਕਿ ਸੈਂਕੜੇ ਡਿਜ਼ਾਈਨ ਜਿਹੜੇ ਨੇ ਉਹ ਗੁੱਡਿਆਂ ਦੇ ਵਿੱਚ। ਹੁਣ ਆ ਪਾਕਿਸਤਾਨੀ ਸਟਾਈਲ ਆ ਗਿਆ, ਇਹ ਪਾਕਿਸਤਾਨੀ ਸਟਾਈਲ ਆ ਗਿਆ। ਹੁਣ ਪੇਪਰ ਆਪਾਂ ਕਿੱਡਾ ਵਧੀਆ ਲਾਇਆ, ਇਹੋ ਇਹੋ ਕੁਆਲਿਟੀ ਹੈ ਸਾਡੇ ਚ, ਇਹੀ ਪੇਪਰ ਵਧੀਆ ਤਰੀਕੇ ਨਾਲ ਲਾਉਂਦੇ ਹਾਂ ਕਿ ਜਿਹੜਾ ਤੁਹਾਨੂੰ ਵੀ ਨਾ ਪ੍ਰੋਬਲਮ ਆਵੇ, ਜੇ ਤੁਸੀਂ ਪੈਸੇ ਖਰਚਦੇ ਵੀ ਹੋ ਤੇ ਤੁਹਾਨੂੰ ਚੀਜ਼ ਚੰਗੀ ਮਿਲੇ, ਇਹੋ ਕੁਆਲਿਟੀ ਦੇਖਦੀ ਆਪਾਂ। ਪੇਪਰ ਕੋਈ ਡਿਜ਼ਾਈਨ ਵੀ ਮੰਗ ਲੈਂਦੇ ਆ, ਹੁਣ ਆਹ ਦੇਖੋ ਆਹ ਗੁੱਡੀਆਂ ਗੁੱਡੀਆਂ ਪਾਈਆਂ ਆਪਾਂ ਦੇ ਵਿੱਚ, ਆਹ ਚੀਜ਼ ਦਿਖਾਓ, ਆਹ ਦੇਖੋ ਆਹ ਡਿਜ਼ਾਈਨ, ਇਹ ਪਾਕਿਸਤਾਨੀ ਚ ਗਿਆ ਜਾਂਦਾ। ਵੱਡੇ ਗੁੱਡਿਆਂ ਚ ਬਿਲਕੁਲ ਨਹੀਂ, ਸਾਰੀ ਟੋਟਲੀ ਮਤਲਬ ਤੁਸੀਂ
ਜਿਹੜਾ ਸਟਾਰ ਗਾਈਡ ਦਾ ਨਾਂ ਲੈ ਲੈਂਦਾ ਵਾ ਉਹਨੂੰ ਪਤਾ ਕਿ ਇੱਥੋਂ ਚੀਜ਼ ਓਕੇ ਮਿਲ ਜਾਣੀ ਆ ਉੱਥੇ ਉਹਨੂੰ ਇਹ ਨੀ ਉਹਨੇ ਸਾਨੂੰ ਆਏ ਕਹਿਣਾ ਕੰਪਲੇਂਟ ਨੀ ਦੇਣੀ ਕਿ ਭਾਜੀ ਆਹ ਗੁੱਡੀ ਇਤਨਾ ਆਹ ਗੁੱਡੀ ਇਤਨਾ ਉਹਨਾਂ ਬਸ ਚੁੱਕ ਕੇ ਲੈ ਜਾਣੀ ਆ ਉਹਨਾਂ ਨੇ ਇਹ ਨੀ ਕਹਿਣਾ ਕਿ ਤੀਲਾ ਮਾੜਾ ਕੁਛ ਵੀ ਨੀ ਉਹਨਾਂ ਲੈ ਜਾਣੀ ਆ ਇਹਦਾ ਕੀ ਰੇਟ ਆ ਜੀ ਭਾਜੀ 120 ਰੁਪਏ ਪੀਸ ਤਿੰਨਤਾਲੀ ਅੱਗੋਂ ਆਇਆ ਤੁਹਾਨੂੰ ਮੈਂ ਦਿਖਾਉਣਾ ਇਹਨੂੰ ਆਪਾਂ ਨਾ ਬਾਸਤੀ ਦਾ ਲਾਇਆ ਆ ਦੇਖੋ ਇਹ ਚ ਗੰਢ ਹੁੰਦੀ ਆ ਆ ਜੀ ਹਾਂਜੀ ਇਹਨੂੰ ਆਪਾਂ ਪ੍ਰੋਪਰ ਸਿਲਾਈ ਕਰਕੇ ਸਿੱਧਾ ਕਰਕੇ ਲਾਇਆ ਆ ਦੇਖੋ ਰਾਊਂਡ ਕੀਤਾ ਆਪ ਸਿਲਾਈ ਹੋਈ ਖਾਸੀਅਤ ਇਹਦੀ ਇਹੋ ਆ ਕਿ ਇਹ ਬਜਣਾ ਹਵਾ ਚ ਪੂਰਾ ਬਜੇਗਾ ਤੀਰ ਵੀ ਬਿਲਕੁਲ ਆਪਾਂ ਸਿੱਧਾ ਕਰਕੇ ਲਾਇਆ ਹੁੰਦਾ ਤਿੰਨ ਤਵੀ ਗੁੱਡਾ ਜੀ ਔਰ ਇਹਨਾਂ ਦੀ ਇਹ ਇੱਕ ਗਰੰਟੀ ਰਹਿੰਦੀ ਹੈ ਪਿਛਲੀ ਵਾਰੀ ਵੀ ਆਪਾਂ ਤੁਹਾਡੇ ਕੋਲ ਸੁਣਿਆ ਸੀ ਵੀ ਗੁੱਡਾ ਜਿਹੜਾ ਉਹ ਮੁੜਦਾ ਨਹੀਂ ਸਾਡਾ ਸਿੱਧਾ ਜਿਹੜਾ ਅਸਮਾਨ ਚ ਖੜਾ ਰਹਿੰਦਾ ਗੁੱਡਾ ਕਿਉਂਕਿ ਤੀਲਾ ਜਿਹੜਾ ਉਹਦੇ ਤੇ ਕੰਮ ਕੀਤਾ ਹੁੰਦਾ ਇਹਨਾਂ ਨੇ ਤੀਲੇ ਤੇ ਪੂਰਾ ਕੰਮ ਹੋਇਆ ਹੁੰਦਾ ਇਹਨੂੰ ਆਪਾਂ ਮੋਮਬਤੀ ਦੇ ਬਿਲਕੁਲ ਬਰਾਬਰ ਸਿੱਧਾ ਕਰਕੇ ਮਤਲਬ ਪੂਰਾ ਵੇਖੀ ਦਾ ਨਿਸ਼ਾਨਾ ਸੈੱਟ ਆ ਤੇ ਪ੍ਰੋਪਰ ਕਮਾਲ ਦੀ ਫਾਈਨਲ ਕਰਕੇ ਤੇ ਫੇਰ ਆਪਾਂ ਚੜਾਈ ਦੀ ਹੈ ਹੁਣ ਜੇ ਪਤੰਗ ਦੀ ਗੰਗਾ ਤੁਸੀਂ ਦੇਖ ਸਕਦੇ ਹੋ ਆ ਦੇਖੋ ਆ ਕੋਪ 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 ਬਹੁਤ ਘੱਟ ਮਿਲਦੇ ਆ ਦਿਆਲ ਦੀ ਪਰੀ ਜੀ ਬੜਾ ਹੀ ਉਡਾਉਂਦਾ ਰਿਹਾ ਦਿਆਲ ਕਾਰੀਗਰ ਦੀ ਜਿਹੜੀ ਹੈ ਦਿਆਲ ਜਿਵੇਂ ਦੇਵੀ ਵਾਲੀ ਗਲੀ ਨੇ ਬਹੁਤ ਵਧੀਆ ਪੁਰਾਣੇ ਬੈਠੇ ਨੇ ਹੁਣ ਉਹਨਾਂ ਦੇ ਮੁੰਡੇ ਘਰ ਰਹੇ ਫਾਦਰ ਸਾਹਿਬ ਦੇ ਉਹਨਾਂ ਦੀ ਡੈਥ ਹੋ ਗਈ ਤੇ ਇਹ ਉਹਨਾਂ ਦੀ ਪਰੀ ਬਣੀ ਹੋਈ ਸਪੈਸ਼ਲ ਆਪਾਂ ਇਹਨਾਂ ਦੀ ਰੱਖੀ ਦੀ ਹੈ ਇੱਕ ਸਾਡੇ ਕੋਲ ਗੁੱਡੀ ਹੁੰਦੀ ਛੋਟੀ ਤਾਜ ਬ੍ਰਾਂਡ ਦੀ ਵੀ ਆਹ ਬੱਚੇ ਇੱਥੇ ਅੰਮ੍ਰਿਤਸਰ ਦੇ ਵਿੱਚ ਤਾਜ ਬ੍ਰਾਂਡ ਆ ਗਏ ਇਹਦਾ ਕੀ ਰੇਟ ਪੈਂਦਾ ਇਹਦਾ ਵਿੱਚ 60 ਰੁਪਏ ਦਰਜਨ ਮਿਲਦੀ 60 ਰੁਪਏ ਦਰਜਨ ਪੈਂਦੀ 5 ਰੁਪਏ ਉਸ ਤਰ੍ਹਾਂ ਸਾਡੇ ਕੋਲ 40 ਰੁਪਏ ਦਰਜਨ ਵਾਲੀ ਹੈਗੀ ਤਾਜ ਬ੍ਰਾਂਡ ਦੀ ਬਟ ਇਹ ਮਤਲਬ ਕਹਿਣ ਦਾ ਕਿ ਤੁਸੀਂ 10,000 ਗੁੱਡੀ ਵੀ ਸ਼ਾਮ ਨੂੰ ਲੈ ਸਕਦੇ ਹੋ ਇਹ ਤੁਹਾਡੀ ਦੁਕਾਨ ਦੇ ਵਿੱਚ ਹੈਗੀ ਹੈ ਤੇ ਬਾਕੀ ਇੱਕੋ ਗੱਲ ਕਰੀਏ ਪੌਣੀ ਦੀ ਹੁਣ ਆਹ ਪੌਣੀ ਦੀ ਗੁੱਡੀ ਹੈ ਜੋ ਕਿ 150 ਰੁਪਏ ਸੇਲ ਹੁੰਦੀ ਹੈ ਅੱਗੋਂ 150 ਦਾ ਵੀ ਤੁਸੀਂ ਡਿਜ਼ਾਇਨ ਵੀ ਦੇਖ ਸਕਦੇ ਜੀ ਦੇਖੋ ਜਿਵੇਂ ਆਹ ਚੈਸ ਹੋ ਗਈ ਸੋ ਇਹ ਡਿਜ਼ਾਈਨ ਅਲੱਗ ਅਲੱਗ ਗੁੱਡਿਆਂ ਦੇ 150 ਤਵੇ ਦੇ ਵਿੱਚ ਸੋ ਬਹੁਤ ਸਾਰੀ ਵਰਾਇਟੀ ਹੈ ਇਹਨਾਂ ਦੇ ਕੋਲ ਹਰ ਸਾਲ ਇਹ ਨਵੀਂ ਵਰਾਇਟੀ ਵੀ ਲੈ ਕੇ ਆਉਂਦੇ ਨੇ ਆਪ ਖੁਦ ਬਣਾਉਂਦੇ ਨੇ ਇਹ ਵੱਡੇ ਗੁੱਡਿਆਂ ਤੱਕ ਪਤੰਗਾਂ ਤੱਕ ਸਾਰੇ ਆਪ ਬਣਾਉਂਦੇ ਜਿਹੜੀ ਛੋਟੀ ਗੁੱਡੀ ਹੈ ਉਹ ਬਾਹਰੋਂ ਕਾਰੀਗਰ ਤੋਂ ਬਣਵਾਉਂਦੇ ਨੇ ਔਰ ਕਾਫੀ ਅੱਛਾ ਜਿਹੜਾ ਇਹਨਾਂ ਦਾ ਤੋਂ ਹੀ ਹੁੰਦੀ ਗੁੱਡੀ ਸਾਡੇ ਕੋਲ ਬਰੇਲੀ ਦੇ ਆਪਣਾ ਰਾਮਪੁਰ ਯੂਪੀ ਦੇ ਵਿੱਚ ਬੈਠੇ ਨੇ ਕਾਰੀਗਰ ਤਾਜ ਬ੍ਰਾਂਡ ਦੇ ਉਹਨਾਂ ਕੋਲ ਬਣ ਕੇ ਆਉਂਦੀ ਸਾਡੀ ਇਹਨਾਂ ਦੀ ਇਹ ਲਾਗਤ ਬਹੁਤ ਜ਼ਿਆਦਾ ਹੁੰਦੀ ਇਹ ਘੱਟੋ ਘੱਟ 1,00,000 ਗੁੱਡੀ ਸਾਨੂੰ ਚਾਹੀਦੀ ਹੁੰਦੀ ਸੀਜ਼ਨ ਦੇ ਵਿੱਚ 1,00,000 ਗੁੱਡੀ 1,00,000 ਗੁੱਡੀ ਤੇ ਉਹ ਪੂਰੀ ਸਟੋਕ ਉਹਨਾਂ ਕੋਲ ਵੀ ਪੂਰਾ ਹੁੰਦਾ ਕਿਉਂਕਿ ਉਹਨਾਂ ਨੇ ਵੀ ਹੋਰ ਦੁਕਾਨਦਾਰ ਰੱਖੇ ਹੁੰਦੇ ਆ ਤੇ ਬਾਕੀ ਜਿੰਨੇ ਹੀ ਹੋ ਸਕਦਾ ਉਹ ਵੱਧ ਤੋਂ ਵੱਧ ਸਾਨੂੰ ਦਿੰਦੇ ਨੇ ਡਿਮਾਂਡ ਪੂਰੀ ਹੈ ਜੀ ਸੋ ਇਸ ਵੇਲੇ ਮਤਲਬ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਅੱਧੇ ਨਾਲ ਜ਼ਿਆਦਾ ਸਮਾਨ ਵਿਕ ਗਿਆ ਤੁਹਾਡਾ ਆਲਰੇਡੀ ਅੱਧੇ ਤੋਂ ਮਤਲਬ 80% ਮਾਲ ਨਿਕਲ ਗਿਆ ਨਿਕਲ ਗਿਆ ਹਾਂਜੀ ਸੋ ਜਿਹੜਾ ਬਚਿਆ ਪਹਿਲਾਂ ਆਓ ਤੇ ਪਹਿਲਾਂ ਪਾਓ ਇਹ ਵੀ ਜਿਹੜਾ ਇੱਕ ਅੱਧੇ ਦਿਨ ਦੇ ਜਿਹੜਾ ਮਤਲਬ ਹੁਣ ਤੁਸੀਂ ਰਹਿ ਗਏ ਸੀਜ਼ਨ ਦੇ ਲੈ ਕੇ 6-7 ਦਿਨ ਰਹਿ ਗਏ ਆ ਤੇ 6 ਦਿਨਾਂ ਦੇ ਵਿੱਚ ਮਤਲਬ ਲਗਭਗ ਜੋ ਬਣੇਗਾ ਆਪਾਂ ਇਹ ਸਭ ਹੋ ਸਕਦਾ ਕਿ ਤੁਹਾਡੇ 6 ਤਵੇ ਤਿਆਰ ਕਰਕੇ ਦੇ ਸਕਦੇ ਆ ਜੇ ਕਿਸੇ ਨੂੰ ਆਰਡਰ ਤੇ ਬਣਵਾਉਣਾ ਵਾ ਉਹ ਵੀ ਬਣਾ ਕੇ ਦੇ ਸਕਦੇ ਆ
ਇਸ ਟਾਈਮ 6 ਦਾ ਵੀ ਗੁੱਡੀ ਬਣ ਰਹੀ, 3 ਦਾ ਵੀ ਗੁੱਡੀ ਬਣ ਰਹੀ, ਉਹ ਮਿਲ ਜਾਏਗੀ ਤੁਹਾਨੂੰ। ਮੇਰੇ ਫਾਦਰ ਸਾਹਿਬ ਬਹੁਤ ਬਿਮਾਰ ਹੋ ਗਏ ਸੀ ਇਕਦਮ ਨੋਟਬੰਦੀ ਦੇ ਟਾਈਮ ਤੇ, ਤੇ ਮੈਨੂੰ ਕੋਈ ਪੈਸਾ ਨਹੀਂ ਦਿੰਦਾ। ਇਹ ਧਾਗਾ ਇਸ ਵਾਸਤੇ ਲਾਉਂਦੇ ਹਾਂ ਕਿ ਇਹਦੀ ਪਕੜ ਰਵੇ ਹਵਾ 'ਚ ਪਾਟੇ ਨਾ, ਜਦੋਂ ਇਹ ਪ੍ਰੈਸ਼ਰ ਪੈਂਦਾ ਨਾ ਸਾਈਡਾਂ 'ਤੇ ਉਹਦੇ ਨਾਲ ਫਿਰ ਹਵਾ ਨਾ ਪਾੜ ਜਾਂਦੀ ਸਾਈਡ ਤੋਂ, ਇਹਦੇ ਨਾਲ ਪਾੜਦੀ ਨਹੀਂ ਆ, ਇਹਨਾਂ ਪੱਕੀ ਰਹਿੰਦੀ ਆ। ਵਿਦੇਸ਼ ਜਾਣ ਦਾ ਮੌਕਾ ਨਹੀਂ ਲੱਗਾ, ਅਤੇ ਬਾਕੀ ਕਹਿੰਦੇ ਆ ਕਿ ਇੱਥੇ ਆਓ ਤੁਸੀਂ, ਇੱਥੇ ਆ ਕੇ ਕੰਮ ਕਰੋ, ਪਰ ਇੱਥੋਂ ਕੰਮ ਛੱਡ ਕੇ ਨਹੀਂ ਜਾ ਸਕਦੇ ਆਪਾਂ ਇੱਕਦਮ। ਜਦੋਂ ਬਾਹਰ ਜਾਈਏ ਤਾਂ ਤੁਹਾਨੂੰ ਵੀ ਪਤਾ ਵਾ ਸੈਟਿੰਗ ਹੁੰਦੀ ਨਹੀਂ ਛੇਤੀ, ਅਤੇ ਜੇ ਆਪਣਾ ਕੰਮ ਛੱਡ ਰਿਹਾ ਮਹਾਰਾਜ ਦੀ ਕਿਰਪਾ ਨਾਲ, ਅਤੇ ਆਪਾਂ ਇਹ ਕੰਮ ਛੱਡ ਕੇ ਕੁਝ ਹੈ। ਹੁਣ ਉਹ ਦੁਨੀਆ ਦੇ ਵਿੱਚ ਇੱਕ ਜਾਣਿਆ ਜਾਣ ਵਾਲਾ ਨਾਮ ਹੈ ਬਿਕਰਮ ਸਿੰਘ ਜੀ। ਹਾਂ, ਬਿਕਰਮ ਸਿੰਘ ਜਿਸ ਦੀ ਪਤੰਗਾਂ ਅਮੈਰੀਕਾ, ਕੈਨੇਡਾ, ਫਰਾਂਸ ਅਤੇ ਹੋਰ ਦੇਸ਼ਾਂ 'ਚ ਵੀ ਜਾਂਦੀਆਂ ਨੇ, ਖਾਸ ਕਰਕੇ ਆਸਟ੍ਰੇਲੀਆ 'ਚ ਸਭ ਤੋਂ ਜ਼ਿਆਦਾ ਪਤੰਗਾਂ ਜਾਂਦੀਆਂ ਨੇ, ਔਰ ਉਹ ਇਸ ਕੰਮ ਦਾ ਆਨੰਦ ਮਾਣ ਰਹੇ ਨੇ, ਅਤੇ ਪੰਜਾਬੀਆਂ ਦੀ ਸ਼ਾਨ ਜਿਹੜੀ ਹੈ ਦੁਨੀਆ ਭਰ 'ਚ ਹੈ, ਤਾਂ ਸਟਾਰ ਕਾਈਡ ਦੇ ਨਾਮ ਨਾਲ ਬਿਕਰਮ ਸਿੰਘ ਦੀ ਪਤੰਗ ਵਿਦੇਸ਼ਾਂ 'ਚ ਉੱਡਦੀ ਨਜ਼ਰ ਆਉਂਦੀ ਹੈ। ਤਾਂ ਬਾਹਰਲੇ ਲੋਕ ਅਕਸਰ ਜੋ ਹੈ ਬੀਚ 'ਤੇ ਜਾ ਕੇ ਪਤੰਗ ਉਡਾਉਂਦੇ ਨੇ, ਤਾਂ ਉਸ ਦੇ ਵਿੱਚ ਸਭ ਤੋਂ ਵੱਡਾ ਨਾਮ ਇਸ ਬਿਕਰਮ ਸਿੰਘ ਨਾਮ ਦੇ ਵਿਅਕਤੀ ਦਾ ਹੈ। ਕੈਮਰਾਮੈਨ ਅਕਸ਼ੇ ਦੇ ਨਾਲ ਸੁਮਿਤ ਖੰਨਾ, ਜਗਬਾਣੀ ਟੀਵੀ, ਅੰਮ੍ਰਿਤਸਰ।